एंड असिस्टेंट डायरेक्टर डॉक्टर दिलवर सिंह जी, माई क्लीग्स एंड डियर स्टूडेंट्स, आई एम प्लीज टू वेलकम यू ऑल. आई ऑल्सो वेलकम आर एमिनेंट स्पीकर डॉक्टर गुरप्रीत सिंह ब्रार, असिस्टेंट प्रोफेसर, पंजाबी यूनिवर्सिटी पटियाला. द यूनिवर्सिटी वॉज सेटअप इन 2011 इन द रिमेंबरेंस ऑफ हिस्टोरिक इवेंट ऑफ 400th एनिवर्सरी of compilation and installation of Shri Guru Granth Sahib Ji. In addition to this, the Department of Political Science was set up in 2015. The department offers Masters in Political Science. Now I would like to call up Dr. R.K. Sharma Ji, Head of the Department of Political Science, to welcome our esteemed resource person, Dr. Gurpreet Singh Ji Bra. डॉक्टर हमीद बुलेन, माय एजुकेशन and members of various other departments are participating in it. So the speaker of the day, Dr. Gurpreet Singh, is a renowned scholar from Punjab University Patiala and is associated with the Department of Political Science and NSS. So it is my privilege to welcome you all to this webinar, and I hope the participant will certainly gain from this webinar. So in fact, when we talk of society, politics and women, so society and women, I think they are the same thing. We can't disassociate society from women. Actually, half of the population everywhere in the world consists of women. Women in fact not play important role in bringing up the children and also giving them the first lessons which a mother gives. So the importance of women in Indian society has always been since immemorial. So the invent of a society, the importance of a woman has been realized. So it has been contributing in very well manner. So in fact, it is said that a learned mother can teach the whole generation. So this importance of, in fact, women, not only in bringing up the children, but also giving them proper, actually, values in for their own life is also very important. So we have a very learned speaker, Professor Gurpreet Singh Brar, who will in fact speak on the very important topic. Politics, in fact, actually is the talked about thing of today. Everybody talks about politics. So, because India is a democracy and we have elections periodically, so naturally politics plays an important role.
and politics also determine the fate of the people of the country. So the type of government we have, that determines the way people live, the way people earn, and the way the people behave in the society. So politics, in fact, is also a very important factor in every country. So India being a democracy, so politics is in fact felt a little more as compared to other things. So in fact, these three aspects, society, politics, and women, I hope our learned speakers will associate these things properly, so that we are awakened about these things and the contribution to be made by these, by the society, the politics, and the women. So certainly we will gain out of this discussion. I welcome you all to this webinar, and I hope you will definitely learn much more than in fact we feel that we know about it. Because when we interact, then definitely we gain and we learn more. So I welcome you all, and now I will request the learned speaker, Dr. Gurpreet Singh Brad, to initiate his discussion. Thank you, Dr. Sharma, Dean Research, Shri Guru Granth Sahib University. ਮੈਂ ਪੋਲੀਟੀਕਲ ਸਾਇੰਸ ਡਿਪਾਰਟਮੈਂਟ ਤੋਂ ਡਾਕਟਰ ਰਮਨ ਔਰ ਸਾਰੀ ਫੈਕਲਟੀ ਔਰ NSS ਦੇ ਜੋ ਵੀ ਆਪਣਾ ਡਾਇਰੈਕਟਰ SS NSS ਅਸਿਸਟੈਂਟ ਡਾਇਰੈਕਟਰ NSS ਸਾਰਿਆਂ ਦਾ ਧੰਨਵਾਦ ਕਰਦਾ ਕਿ ਮੈਨੂੰ ਉਹਨਾਂ ਨੇ ਆਪਣਾ ਗੱਲਬਾਤ ਕਰਨ ਦਾ ਜਿਹੜਾ ਇੱਕ ਪਲੇਟਫਾਰਮ ਦਿੱਤਾ ਹੈਗਾ। ਇਸ ਪਲੇਟਫਾਰਮ ਦੀਆਂ ਕੁਛ ਲਿਮੀਟੇਸ਼ਨਸ ਨੇ, ਮੈਨੂੰ ਨਹੀਂ ਪਤਾ ਲੱਗ ਰਿਹਾ ਕਿ ਆਡੀਅੰਸ ਦੇ ਵਿੱਚ ਕਿੰਨੇ ਕੁ ਸਟੂਡੈਂਟਸ ਨੇ ਔਰ ਕਿੰਨੇ ਟੀਚਰਸ ਨੇ, ਪਰ ਫਿਰ ਵੀ ਜੋ ਮੈਨੂੰ ਮੇਰੇ ਨਾਲ ਜਦੋਂ ਕਮਿਊਨੀਕੇਟ ਕੀਤਾ ਗਿਆ ਸੀਗਾ ਡਿਪਾਰਟਮੈਂਟ ਆਫ ਪੋਲੀਟੀਕਲ ਸਾਇੰਸ ਵੱਲੋਂ, ਤਾਂ ਮੈਨੂੰ ਇੱਕ ਕਿਹਾ ਗਿਆ ਸੀ ਵੀ NSS ਦੇ ਵਲੰਟੀਅਰਸ ਹੋਣਗੇ, ਪੋਲੀਟੀਕਲ ਸਾਇੰਸ ਦੇ ਵਿਦਿਆਰਥੀ ਹੋਣਗੇ। ਤਾਂ ਮੈਂ ਆਪਣੀ ਜਿਹੜੀ ਗੱਲਬਾਤ ਨੂੰ ਇਸ ਤਰੀਕੇ ਨਾਲ ਹੀ ਕਰਾਂਗਾ ਕਿ ਮੈਂ NSS ਦੇ ਵਲੰਟੀਅਰਸ ਔਰ ਪੋਲੀਟੀਕਲ ਸਾਇੰਸ ਦੇ ਸਟੂਡੈਂਟਸ ਨਾਲ ਹੀ ਕਰ ਰਿਹਾ। ਮੈਂ ਇਹ ਮੇਰੇ ਲਈ ਸੌਖਾ ਵੀ ਹੈ ਕਿਉਂਕਿ ਮੈਂ ਆਪਣੇ ਸਕੂਲ ਡੇਜ਼, ਕਾਲਜ ਡੇਜ਼ ਦੇ ਵਿੱਚ NSS ਵਲੰਟੀਅਰ ਰਿਹਾ, ਪੋਲੀਟੀਕਲ ਸਾਇੰਸ ਦਾ ਮੈਂ ਵਿਦਿਆਰਥੀ ਹਾਂ। ਤਾਂ ਜੋ ਚੀਜ਼ਾਂ ਬੀਇੰਗ ਆ ਸਟੂਡੈਂਟ ਮੈਂ ਮਹਿਸੂਸ ਕਰਦਾ ਸੀਗਾ, ਤਾਂ ਉਹਨਾਂ ਦੇ ਕੁਛ ਸਵਾਲਾਂ ਦੇ ਜਿਹੜੇ ਜਵਾਬ ਸੀ, ਜਿਹੜੇ ਬਾਅਦ ਦੇ ਵਿੱਚ ਕੁਛ ਰਿਸਰਚ ਰਾਹੀਂ, ਆਬਜ਼ਰਵੇਸ਼ਨ ਰਾਹੀਂ ਜੋ ਮਿਲੇ ਨੇ, ਮੈਂ ਉਹਨਾਂ ਦੇ ਉੱਤੇ ਇਹ ਸਾਰਾ ਫੋਕਸ ਕਰਨ ਦੀ ਕੋਸ਼ਿਸ਼ ਕਰਾਂਗਾ। ਜਿੱਥੋਂ ਤੱਕ ਲੈਕਚਰ ਦਾ ਹੈ ਜਾਂ ਸਪੈਸ਼ਲ ਲੈਕਚਰ ਦਾ ਹੈਗਾ, ਮੈਨੂੰ ਲੈਕਚਰ ਨਾਲੋਂ ਗੱਲਬਾਤ ਦੇ ਵਿੱਚ ਜ਼ਿਆਦਾ ਵਿਸ਼ਵਾਸ ਸੀ, ਬਟ ਹੁਣ ਥੋੜ੍ਹੇ ਜਿਹਾ ਜੋ ਵੀ ਸਰਕਮਸਟਾਂਸਿਸ ਬਣ ਗਏ ਨੇ ਕਿ ਹੁਣ ਮੈਨੂੰ ਵਨ ਵੇ ਕਮਿਊਨੀਕੇਸ਼ਨ ਨਾਲ ਹੀ ਚਲਾਉਣਾ ਪਏਗਾ ਕੰਮ, ਅਤੇ ਇਸ ਕਰਕੇ ਮੈਂ ਸਾਰੀ ਸਵਾਲਾਂ ਦੇ ਨਜ਼ਰੀਏ ਤੋਂ ਹੀ ਕਰੂੰਗਾ। ਜਿਹੜਾ ਪਹਿਲਾ ਬੇਸਿਕ ਸਵਾਲ ਹੈ, ਜਦੋਂ ਅਸੀਂ ਸੋਸਾਇਟੀ, ਪੋਲੀਟਿਕਸ ਐਂਡ ਵਿਮੈਨ ਦੇ ਵਿੱਚ ਕਰਾਂਗੇ, ਤਾਂ ਜਿਹੜਾ ਮੇਰੀ ਗੱਲਬਾਤ ਦਾ ਜਿਹੜਾ ਪਹਿਲਾ ਪੋਰਸ਼ਨ ਹੋਊਗਾ, ਉਹ ਸਾਰਾ ਕੰਸਨਟ੍ਰੇਟ ਕਰੇਗਾ ਸੋਸਾਇਟੀ ਅਤੇ ਪੋਲੀਟਿਕਸ ਦੇ ਉੱਤੇ, ਅਤੇ ਉਸ ਤੋਂ ਅਗਲੇ ਪੜਾਅ ਦੇ ਵਿੱਚ ਇਹਦੇ ਵਿੱਚ ਵਿਮੈਨ ਦੇ ਰੋਲ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਸੋ ਪਹਿਲੇ ਪੜਾਅ ਦੇ ਵਿੱਚ ਜਦੋਂ ਸੋਸਾਇਟੀ ਅਤੇ ਪੋਲੀਟਿਕਸ ਦੀ ਗੱਲ ਕਰਦੇ ਹਾਂ, ਤਾਂ ਸੋਸਾਇਟੀ ਦੇ ਵਿੱਚ ਪੋਲੀਟਿਕਸ ਨੂੰ ਲੈ ਕੇ ਕੀ ਪਰਸੈਪਸ਼ਨਸ ਨੇ,
ਔਰ ਜਦੋਂ ਮੈਂ ਸੁਸਾਇਟੀ ਦੀ ਗੱਲ ਕਰਾਂਗਾ ਤਾਂ ਜਿਹੜਾ ਸੁਸਾਇਟੀ ਲਈ ਜਿਹੜਾ ਮੇਰਾ ਪ੍ਰਾਇਮਰਲੀ ਹੋਏਗਾ ਉਹ ਰਹੇਗਾ ਪੰਜਾਬ ਦੀ ਸੁਸਾਇਟੀ। ਵੈਸੇ ਤਾਂ ਸਿਰਫ ਪੰਜਾਬ ਦੀ ਸੁਸਾਇਟੀ ਨਹੀਂ, ਆਲ ਓਵਰ ਵਰਲਡ ਹੀ ਜਿਹੜੀ ਪਰਸੈਪਸ਼ਨਸ ਹੁਣ ਸਮਾਜ ਦੇ ਵਿੱਚ ਸਿਆਸਤ ਨੂੰ ਲੈ ਕੇ ਚੱਲ ਰਹੀ ਹੈਗੀ ਆ ਉਹ ਇਹ ਆ ਕਿ ਅਸੀਂ ਕਿਸੇ ਵੀ ਬੁਰੀ ਗੱਲ ਲਈ, ਕਿਸੇ ਵੀ ਬੁਰੀ ਗੱਲ ਲਈ ਅਸੀਂ ਪੋਲੀਟਿਕਸ ਕਹਿ ਕੇ ਕਿ ਪੋਲੀਟਿਕਸ ਹੈ, ਕੋਈ ਵੀ ਬੁਰੀ ਗੱਲ ਹੋਵੇ ਅਸੀਂ ਕਹਿੰਦੇ ਹਾਂ ਪੋਲੀਟਿਕਸ ਹੈ, ਕੋਈ ਵੀ ਅੱਛੀ ਗੱਲ ਨਹੀਂ ਹੋ ਰਹੀ ਹੋਵੇ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਪੋਲੀਟੀਸ਼ੀਅਨਸ ਨੇ ਜਿਹੜੇ ਉਹ ਇਸ ਤਰ੍ਹਾਂ ਕਰ ਰਹੇ ਨੇ। ਸੁਸਾਇਟੀ ਦੇ ਵਿੱਚ ਜਿਹੜਾ ਡਿਸਕੋਰਸ ਚੱਲ ਰਿਹਾ ਹੈਗਾ ਉਹਦੇ ਵਿੱਚ ਸਿਆਸਤ ਦੀ ਪਰਸੈਪਸ਼ਨ ਕੀ ਲਈ ਜਾਂਦੀ ਹੈਗੀ, ਸਿਆਸਤ ਦੀ ਪਰਸੈਪਸ਼ਨ ਨੈਗੇਟਿਵ ਲਈ ਜਾਂਦੀ ਹੈਗੀ ਹੈ। ਅਸੀਂ ਕਿਸੇ ਵੀ ਮਾੜੀ ਗੱਲ ਨੂੰ ਆਮ ਤੌਰ ਦੇ ਉੱਤੇ ਅਸੀਂ ਜਦੋਂ ਮਾਸਟਰਸ ਦੇ ਬੱਚਿਆਂ ਨਾਲ ਅਸੀਂ ਡੀਲ ਕਰਦੇ ਹਾਂ ਤਾਂ ਅਸੀਂ ਹਰ ਗੱਲ ਦੇ ਉੱਤੇ ਅਸੀਂ ਪੋਲੀਟਿਕਸ ਸ਼ਬਦ ਯੂਜ਼ ਕਰਨ ਤੋਂ ਉਹਨਾਂ ਨੂੰ ਗੁਰੇਜ਼ ਕਰਦੇ ਹੈਗੇ ਹਾਂ ਕਿ ਪੋਲੀਟਿਕਸ ਸ਼ਬਦ ਦੇ ਇੱਕ ਮਾਇਨੇ ਨੇ ਔਰ ਉਹਦੀ ਇੱਕ ਯੋਗ ਥਾਂ ਹੈ ਜਿੱਥੇ ਉਹ ਵਰਤਿਆ ਜਾ ਸਕਦਾ। ਬਟ ਸੁਸਾਇਟੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਹਰ ਜਗ੍ਹਾ ਦੇ ਉੱਤੇ ਪੋਲੀਟਿਕਸ ਜਿਹੜਾ ਸ਼ਬਦ ਹੈ, ਹਰ ਮਾੜੀ ਗੱਲ ਲਈ ਪੋਲੀਟਿਕਸ ਜਿਹੜਾ ਸ਼ਬਦ ਹੈ ਉਹ ਯੂਜ਼ ਕਰ ਲਿਆ ਜਾਂਦਾ ਹੈਗਾ। ਜਾਂ ਇਹ ਕਹਿ ਲਿਆ ਜਾਵੇ ਵੀ ਸੁਸਾਇਟੀ ਹੈ ਜਿਹੜੀ ਉਹ ਪੋਲੀਟਿਕਸ ਨੂੰ ਇੱਕ ਬੈਡ ਗੇਮ ਦੇ ਨਾਂ ਨਾਲ ਜਾਣਦੀ ਹੈਗੀ ਹੈ। ਪਰ ਹੁਣ ਆਪਾਂ ਇਹਦੇ ਵਿੱਚ ਇਹ ਦੇਖਦੇ ਹਾਂ, ਸਵਾਲ ਇਹ ਹੈ ਕਿ ਕੀ ਪੋਲੀਟਿਕਸ ਸੱਚੀ ਮੁੱਚੀ ਹੀ ਇੰਨੀ ਬੁਰੀ ਹੈ ਜਾਂ ਇੰਨੀ ਬੈਡ ਗੇਮ ਹੈ? ਅਤੇ ਕਿਉਂਕਿ ਸੁਸਾਇਟੀ ਦੇ ਵਿੱਚ ਅਸੀਂ ਜੋ ਬੰਦਾ ਸਿਆਸਤ ਨੂੰ ਜਾਂ ਸਿਆਸਤਦਾਨਾਂ ਨੂੰ ਜ਼ਿਆਦਾ ਬੁਰਾ ਬੋਲਦਾ ਹੈਗਾ ਉਹਦਾ ਇੰਪ੍ਰੈਸ਼ਨ ਵੀ ਸੁਸਾਇਟੀ ਇਸ ਤਰ੍ਹਾਂ ਲੈ ਲੈਂਦੀ ਹੈਗੀ ਹੈ ਕਿ ਇਹ ਬੰਦਾ ਬਹੁਤ ਜ਼ਿਆਦਾ ਕੌਨਸ਼ੀਅਸ ਹੈ ਔਰ ਇਹ ਕਈ ਵਾਰ ਉਸਨੂੰ ਗਿਆਨਵਾਨ ਹੋਣ ਦਾ ਵੀ ਸੁਸਾਇਟੀ ਇੰਪ੍ਰੈਸ਼ਨ ਲੈ ਲੈਂਦੀ ਹੈ ਜੋ ਜ਼ਿਆਦਾ ਕ੍ਰਿਟੀਸਿਜ਼ਮ ਕਰਦਾ ਹੋਵੇ। ਪਰ ਅਸੀਂ ਇਹ ਪ੍ਰੋਸੈਸ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਕੀ ਅਸੀਂ ਜਦੋਂ ਆਪਣੀ ਸੁਸਾਇਟੀ ਵਿੱਚ ਵਾਪਰ ਰਹੀਆਂ ਮਾੜੀਆਂ ਗੱਲਾਂ ਲਈ ਅਸੀਂ ਸਿਆਸਤ ਨੂੰ ਦੋਸ਼ੀ ਠਹਿਰਾ ਦਿੰਦੇ ਹਾਂ, ਤਾਂ ਕੀ ਸਾਡਾ ਉਹ ਦੋਸ਼ੀ ਠਹਿਰਾ ਕੇ ਸੁਰਖਰੂ ਹੋ ਜਾਣਾ ਠੀਕ ਹੈ? ਸੁਸਾਇਟੀ ਦਾ ਉਹਦੇ ਵਿੱਚ ਕੀ ਰੋਲ ਰਹਿੰਦਾ ਹੈਗਾ ਅਤੇ ਸੁਸਾਇਟੀ ਅਤੇ ਸਿਆਸਤ ਦੀ ਆਪਸ 'ਚ ਇੰਟਰੈਕਸ਼ਨ ਕੀ ਰਹਿੰਦੀ ਹੈਗੀ ਹੈ? ਜਦੋਂ ਅਸੀਂ ਸੁਸਾਇਟੀ ਅਤੇ ਸਿਆਸਤ ਦੀ ਇੰਟਰੈਕਸ਼ਨ ਦੀ ਗੱਲ ਕਰਦੇ ਹੈਗੇ ਹਾਂ ਤਾਂ ਜਦੋਂ ਅਸੀਂ ਥਰੈਟੀਕਲ ਦੇਖੀਏ ਤਾਂ ਸਮਾਜ ਇੱਕ ਵੱਡਾ ਦਾਇਰਾ, ਸੋਸ਼ਲ ਸੈਟਅਪ ਹੈ, ਸੋਸ਼ਲ ਸਿਸਟਮ ਹੈ ਜਿਹਦੇ ਵਿੱਚ ਬਹੁਤ ਸਾਰੇ ਸਿਸਟਮ ਕੰਮ ਕਰਦੇ ਨੇ। ਉਹਦੇ 'ਚ ਇਕਨੋਮਿਕ ਸਿਸਟਮ ਵੀ ਕੰਮ ਕਰਦਾ, ਉਹਦੇ ਵਿੱਚ ਰਿਲੀਜੀਅਸ ਸਿਸਟਮ ਵੀ ਕੰਮ ਕਰ ਰਿਹਾ ਹੈਗਾ, ਉਹਦੇ ਵਿੱਚ ਪੋਲੀਟੀਕਲ ਸਿਸਟਮ ਵੀ ਕੰਮ ਕਰ ਰਿਹਾ ਹੈਗਾ, ਉਹਦੇ ਵਿੱਚ ਸੋਸ਼ਲ ਸਿਸਟਮ ਵੀ ਕੰਮ ਕਰ ਰਿਹਾ ਹੈਗਾ। ਪੋਲੀਟੀਕਲ ਸਿਸਟਮ ਹੈ ਜਿਹੜਾ, ਇਹ ਸੁਸਾਇਟੀ ਤੋਂ ਬਿਨਾਂ ਅਸੀਂ ਇਹਦੀ ਕਲਪਨਾ ਵੀ ਨਹੀਂ ਕਰ ਸਕਦੇ। ਪੋਲੀਟੀਕਲ ਸਿਸਟਮ ਦੇ ਹੋਣ ਦੀ ਜਿਹੜੀ ਪਹਿਲੀ ਕੰਡੀਸ਼ਨ ਆ ਉਹ ਇਹੀ ਹੈ ਕਿ ਉੱਥੇ ਲਾਜ਼ਮੀ ਤੌਰ ਦੇ ਉੱਤੇ ਸੁਸਾਇਟੀ ਦਾ ਹੋਣਾ ਬਹੁਤ ਜ਼ਰੂਰੀ ਆ। ਜਦੋਂ ਤੁਸੀਂ ਗ੍ਰੈਜੂਏਸ਼ਨ ਦੇ ਵਿੱਚ ਪੜ੍ਹਿਆ ਹੋਊਗਾ ਕਿ ਸਟੇਟ ਦੇ ਲਾਜ਼ਮੀ ਤੱਤ ਕਿਹੜੇ ਨੇ, ਤਾਂ ਉਹਦੇ ਵਿੱਚ ਇੱਕ ਪਾਪੂਲੇਸ਼ਨ ਦਾ ਫੀਚਰ ਆਉਂਦਾ ਹੈਗਾ ਕਿ ਕਿਸੇ ਵੀ ਸਟੇਟ ਦੇ ਬਣਨ ਲਈ ਉੱਥੇ ਜਨਸੰਖਿਆ ਦਾ ਹੋਣਾ, ਵਸੋਂ ਦਾ ਹੋਣਾ ਜ਼ਰੂਰੀ ਹੈ। ਜੇਕਰ ਵਸੋਂ ਨਹੀਂ ਹੋਏਗੀ ਤਾਂ ਸਟੇਟ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਇਸੇ ਤਰ੍ਹਾਂ ਹੀ ਸੁਸਾਇਟੀ ਤੋਂ ਬਿਨਾਂ ਪੋਲੀਟੀਕਲ ਸੈਟਅਪ ਦੀ ਕਲਪਨਾ ਨਹੀਂ। ਔਰ ਪੋਲੀਟੀਕਲ ਸਿਸਟਮ ਹੈ ਜਿਹੜਾ ਇਹਦੇ ਜਦੋਂ ਅਸੀਂ ਫੰਕਸ਼ਨ ਦੇਖਦੇ ਹਾਂ ਤਾਂ ਇਹਦੇ ਫੰਕਸ਼ਨ ਕੀ ਹੈ, ਤਾਂ ਇਹ ਫੰਕਸ਼ਨ ਹੈ ਜਿਹੜੇ ਉਹ ਸੈਲਫ ਜਨਰੇਟਡ ਫੰਕਸ਼ਨ 'ਤੇ ਕੰਮ ਨਹੀਂ ਕਰਦਾ ਹੈਗਾ। ਪੋਲੀਟੀਕਲ ਸੈਟਅਪ ਨੇ ਹਮੇਸ਼ਾ ਹੀ ਸੁਸਾਇਟੀ ਦੇ ਮੂਵ ਵੱਲ ਦੇਖਣਾ ਹੁੰਦਾ ਹੈਗਾ। ਈਵਨ ਥਿਊਰਿਸਟ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਜਿਹੜਾ ਕਿਸੇ ਵੀ ਸੁਸਾਇਟੀ ਦਾ ਪੋਲੀਟੀਕਲ ਸੈਟਅਪ ਹੁੰਦਾ ਹੈਗਾ ਉਹ ਉਸ ਸੁਸਾਇਟੀ ਦੀ ਰਿਫਲੈਕਸ਼ਨ ਹੁੰਦੀ ਹੈਗੀ ਹੈ, ਉਸ ਸੁਸਾਇਟੀ ਦਾ ਆਈਨਾ ਹੁੰਦਾ, ਉਸ ਸੁਸਾਇਟੀ ਦਾ ਸ਼ੀਸ਼ਾ ਹੁੰਦਾ ਹੈਗਾ। ਤਾਂ ਜਦੋਂ ਅਸੀਂ ਦੇਖਦੇ ਹਾਂ ਕਿ ਪੋਲੀਟੀਕਲ ਸਿਸਟਮ ਹੁਣ ਵਰਕ ਕਿਵੇਂ ਕਰਦਾ ਹੈਗਾ, ਤਾਂ ਪੋਲੀਟੀਕਲ ਸਿਸਟਮ ਕਦੇ ਵੀ ਜਿਵੇਂ ਹੁਣ ਕਰੋਨਾ ਦੇ ਦਿਨਾਂ ਦੇ ਵਿੱਚ ਬਹਿਸ ਚੱਲ ਰਹੀ ਹੈਗੀ ਹੈ ਕਿ ਹਸਪਤਾਲ ਸਾਡੇ ਕੋਲ ਓਨੇ ਨਹੀਂ ਹੈਗੇ, ਸਾਡੇ ਕੋਲ ਓਨੇ ਜਿਹੜੇ ਹੈਗੇ ਨੇ ਇਕਿਊਪਮੈਂਟਸ ਨਹੀਂ ਹੈਗੇ, ਸਾਡੇ ਕੋਲ ਉਸ ਤਰ੍ਹਾਂ ਦਾ ਸਟਾਫ ਨਹੀਂ ਹੈ, ਸਟਾਫ ਕੋਲ ਉਸ ਤਰ੍ਹਾਂ ਦੀਆਂ
ਸਹੂਲਤਾਂ ਨਹੀਂ ਹੈਗੀਆਂ ਜਿਸ ਤਰ੍ਹਾਂ ਦੀਆਂ ਇਸ ਬਿਮਾਰੀ ਨਾਲ ਨਜਿੱਠਣ ਲਈ ਚਾਹੀਦੀਆਂ ਨੇ। ਤਾਂ ਉਹਦੇ ਵਿੱਚ ਆ ਜਾਂਦਾ ਹੈਗਾ ਕਿ ਸਿਸਟਮ ਦਾ ਕੰਮ ਸੀ, ਸਿਆਸਤ ਨੇ ਕਰਨਾ ਸੀ, ਸਿਆਸਤ ਨੇ ਇਸ ਤਰ੍ਹਾਂ ਨਹੀਂ ਕੀਤਾ, ਸਿਆਸਤ ਨੇ ਉਸ ਤਰ੍ਹਾਂ ਨਹੀਂ ਕੀਤਾ। ਅਤੇ ਜਦੋਂ ਇਹਦੇ ਸੰਬੰਧੀ ਸਿਆਸਤ ਨਾਲ, ਸਿਆਸਤ ਧਿਆਨਾਂ ਨਾਲ ਜਿਹੜੇ ਪ੍ਰੈਕਟੀਕਲੀ ਪੋਲੀਟਿਕਸ 'ਚ ਇਨਵੋਲਵ ਨੇ ਉਹਨਾਂ ਨਾਲ ਇਸ ਦੇ ਸੰਬੰਧੀ ਗੱਲ ਕਰਦੇ ਹਾਂ, ਤਾਂ ਉਹ ਜਵਾਬ ਆਉਂਦਾ ਹੈਗਾ ਕਿ ਸੁਸਾਇਟੀ ਦੀ ਇਸ ਦਾ ਡਿਮਾਂਡ ਮੁਤਾਬਕ ਚੱਲਣਾ ਹੈਗਾ। ਇਹ ਐਮਰਜੈਂਸੀ ਡਿਮਾਂਡ ਪੈਦਾ ਹੋਈ ਹੈ, ਅਸੀਂ ਇਹਦੇ ਵਿੱਚ ਗੈਪ ਹੈ ਜਿਹੜਾ ਉਹਨੂੰ ਇਮੀਡੀਏਟਲੀ ਨਹੀਂ ਫਿਲ ਕਰ ਸਕਦੇ ਹੈਗੇ। ਹੁਣ ਜਦੋਂ ਡਿਮਾਂਡ ਸੁਸਾਇਟੀ ਦੀ ਡਿਮਾਂਡ ਦੇ ਮੁਤਾਬਕ ਚੱਲਣਾ, ਤਾਂ ਇਹ ਬੜਾ ਮਤਲਬ ਵੈਲ ਐਸਟੈਬਲਿਸ਼ਡ ਫੈਕਟ ਹੈ ਕਿ ਪੋਲੀਟੀਕਲ ਸਿਸਟਮ ਦੇ ਜਦੋਂ ਅਸੀਂ ਕੰਮਾਂ ਦੀ ਗੱਲ ਕਰਦੇ ਹਾਂ ਤਾਂ ਉਸਨੇ ਸੁਸਾਇਟੀ ਨੂੰ ਅਬਜ਼ਰਵ ਕਰਨਾ ਹੈਗਾ, ਸੁਸਾਇਟੀ ਦੇ ਵਿੱਚ ਕਿਵੇਂ ਬਦਲਾਵ ਆ ਰਿਹਾ ਹੈਗਾ, ਸੁਸਾਇਟੀ ਦੇ ਵਿੱਚ ਕਿਵੇਂ ਨਵੇਂ ਖਿਆਲ ਬਣ ਰਹੇ ਨੇ, ਸੁਸਾਇਟੀ ਦੀਆਂ ਕਿਵੇਂ ਡਿਮਾਂਡਸ ਨਵੀਆਂ ਬਣ ਰਹੀਆਂ ਨੇ, ਉਹਨਾਂ ਡਿਮਾਂਡਸ ਨੂੰ ਉਹਨਾਂ ਨੇ ਇਕੱਠਿਆਂ ਕਰਕੇ ਵਿਚਾਰਨਾ ਹੁੰਦਾ, ਵਿਚਾਰ ਕੇ ਉਹਦੇ ਉੱਤੇ ਪੋਲਿਸੀਜ਼ ਜਿਹੜੀਆਂ ਫਾਰਮੂਲੇਸ਼ਨ ਉਹ ਕਰਨੀਆਂ ਹੁੰਦੀਆਂ ਨੇ। ਪੋਲਿਸੀ ਫਾਰਮੂਲੇਸ਼ਨ ਦੇ ਵਿੱਚ ਹਰ ਪੋਲੀਟੀਕਲ ਸਿਸਟਮ ਦੀ ਜਿਹੜੀ ਕਪੈਸਿਟੀ ਆ ਉਹ ਵੱਖਰੀ ਵੱਖਰੀ ਹੁੰਦੀ ਹੈ। ਜਿਵੇਂ ਹੁਣ ਸਪੋਜ਼ ਕਰੋ ਵੀ ਹੁਣ ਸੁਸਾਇਟੀ ਦੇ ਵਿੱਚ ਡਿਮਾਂਡ ਆ ਰਹੀ ਹੈ ਕਿ ਰੋਜ਼ਗਾਰ ਨਹੀਂ ਹੈ, ਹੁਣ ਰੋਜ਼ਗਾਰ ਪੈਦਾ ਕਰਨਾ ਹੈਗਾ, ਹੁਣ ਇਸ ਗੱਲ ਦਾ ਪੋਲੀਟੀਕਲ ਸਿਸਟਮ ਦੇ ਉੱਤੇ ਵੀ ਪੂਰਾ ਪ੍ਰੈਸ਼ਰ ਹੈ ਕਿ ਰੋਜ਼ਗਾਰ ਪੈਦਾ ਕਰਨਾ ਹੈਗਾ। ਤਾਂ ਜਿਵੇਂ ਤੁਸੀਂ ਕੱਲ੍ਹ ਪਰਸੋਂ ਹੀ ਸੁਣਿਆ ਹੋਏਗਾ ਕਿ ਸਾਡੇ ਵੀ ਮੁੱਖ ਮੰਤਰੀ ਹੋਰਾਂ ਨੇ ਕਿਹਾ ਵੀ ਅਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ 2 ਲੱਖ ਨੌਕਰੀਆਂ ਅਸੀਂ ਪੈਦਾ ਕਰਨੀਆਂ, ਉਹਦੇ ਵਿੱਚੋਂ 50,000 ਸਰਕਾਰੀ ਹੋਣਗੀਆਂ, 1.5 ਲੱਖ ਪ੍ਰਾਈਵੇਟ ਨੌਕਰੀਆਂ ਪੈਦਾ ਕਰਨੀਆਂ ਹੋਣਗੀਆਂ। ਤਾਂ ਹੁਣ ਜਦਕਿ ਸੁਸਾਇਟੀ ਕਹਿ ਰਹੀ ਹੈ ਕਿ ਸਾਨੂੰ ਸਾਰਿਆਂ ਨੂੰ ਹੀ ਸਰਕਾਰੀ ਨੌਕਰੀ ਚਾਹੀਦੀ ਹੈ, ਬਟ ਸਿਸਟਮ ਦੀ ਇੰਨੀ ਕਪੈਸਿਟੀ ਨਹੀਂ ਹੈਗੀ ਕਿ ਉਹ ਸਾਰਿਆਂ ਨੂੰ, ਜਿਸ ਤਰ੍ਹਾਂ ਮੈਨੀਫੈਸਟੋ ਦੇ ਵਿੱਚ ਆਇਆ ਸੀ ਵੀ ਘਰ ਘਰ ਨੌਕਰੀ ਆਏਗੀ, ਤਾਂ ਸਿਸਟਮ ਦੀ ਇਹ ਕਪੈਸਿਟੀ ਨਹੀਂ ਹੈਗੀ ਹੈ ਕਿ ਹਰ ਘਰ ਦੇ ਵਿੱਚ ਸਰਕਾਰੀ ਨੌਕਰੀ ਦੇ ਦਿੱਤੀ ਜਾਵੇ। ਮਨਸ਼ਾ ਹੋ ਸਕਦੀ ਹੈ, ਇੱਛਾ ਹੋ ਸਕਦੀ ਹੈ, ਨੀਅਤ ਹੋ ਸਕਦੀ ਹੈ ਕਿ ਹਰ ਘਰ ਨੂੰ ਸਰਕਾਰੀ ਨੌਕਰੀ ਦੇ ਦਿੱਤੀ ਜਾਵੇ, ਹਰ ਘਰ ਦੇ ਵਿੱਚ ਘੱਟੋ ਘੱਟ 1 ਬੰਦੇ ਨੂੰ ਸਰਕਾਰੀ ਨੌਕਰੀ ਦੇ ਦਿੱਤੀ ਜਾਵੇ। ਪਰ ਜਦੋਂ ਅਸੀਂ ਕਪੈਸਿਟੀ ਦੀ ਗੱਲ ਕਰਾਂਗੇ ਸਿਸਟਮ ਦੀ ਕਿ ਸਾਡਾ ਸਟੇਟ ਹਰ ਘਰ ਦੇ ਵਿੱਚ ਸਰਕਾਰੀ ਨੌਕਰੀ ਦੇਣ ਦੇ ਯੋਗ ਹੈ, ਤਾਂ ਉਦੋਂ ਸਿਸਟਮ ਦੀ ਜਿਹੜੀ ਕਪੈਸਿਟੀ ਹੈ ਉਹ ਇੰਨੀ ਨਹੀਂ ਹੈਗੀ ਕਿ ਉਹ ਇੰਨੀ ਨੌਕਰੀ ਫੁਲਫਿਲ ਕਰ ਸਕੇ। ਸਗੋਂ ਜੋ ਫਾਈਨਾਂਸ ਮਿਨਿਸਟਰ ਦੀ ਗੱਲ ਸੁਣਦੇ ਹਾਂ, ਫਾਈਨਾਂਸ ਮਿਨਿਸਟਰ ਦੀ ਗੱਲ 'ਚ ਤਾਂ ਇਹ ਨਿਕਲ ਕੇ ਆ ਰਿਹਾ ਹੈਗਾ ਕਿ ਜਿਹੜੇ ਐਗਜ਼ਿਸਟਿੰਗ ਜਿਹੜਾ ਲੋਡ ਹੈਗਾ ਸਿਸਟਮ ਦੇ ਉੱਤੇ ਸੈਲਰੀਜ਼ ਦਾ, ਉਹ ਵੀ ਸਿਸਟਮ ਪੂਰਾ ਨਹੀਂ ਕਰ ਪਾ ਰਿਹਾ ਹੈਗਾ। ਸੋ ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਸੁਸਾਇਟੀ ਵੱਲੋਂ ਨਿਰੰਤਰ ਡਿਮਾਂਡਸ ਬਣਦੀਆਂ ਰਹਿੰਦੀਆਂ ਨੇ, ਸਿਸਟਮ ਉਹਨਾਂ ਨੂੰ ਅਬਜ਼ਰਵ ਕਰਦਾ ਅਤੇ ਆਪਦੀ ਕਪੈਸਿਟੀ ਦੇ ਮੁਤਾਬਕ ਉਹਨਾਂ 'ਤੇ ਪੋਲਿਸੀ ਬਣਾਉਂਦਾ ਰਹਿੰਦਾ ਹੈਗਾ। ਜਦੋਂ ਵੀ ਸਿਸਟਮ ਦੇ ਵਿੱਚ ਕੋਈ ਗਲਤ ਗੱਲ ਹੁੰਦੀ ਹੈਗੀ ਹੈ, ਤਾਂ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈਗਾ ਕਿ ਸੁਸਾਇਟੀ ਨੇ ਕਿਤੇ ਨਾ ਕਿਤੇ ਗਲਤੀ ਕੀਤੀ। ਜੇ ਅਸੀਂ ਅੱਜ ਅਸੀਂ ਦੇਖਦੇ ਹਾਂ ਕਿ ਸਾਡੇ ਕੋਲ ਬੈਡਸ ਦੀ ਕਮੀ ਹੈ, ਸਰਕਾਰੀ ਹਸਪਤਾਲਾਂ ਦੇ ਵਿੱਚ ਸਟਾਫ ਦੀ ਕਮੀ ਹੈ, ਸਰਕਾਰੀ ਹਸਪਤਾਲਾਂ ਦੇ ਵਿੱਚ ਇਕਿਊਪਮੈਂਟ ਦੀ ਕਮੀ ਹੈ, ਤਾਂ ਸਾਨੂੰ ਇਹ ਦੇਖਣਾ ਪਊਗਾ ਕਿ ਅਸੀਂ ਪਿਛਲੇ ਇਲੈਕਸ਼ਨ ਕਿੰਨਾ ਕਿੰਨਾ ਦੇ ਸਿਰ 'ਤੇ ਲੜੇ ਨੇ। ਅਸੀਂ 2017 ਦੇ ਇਲੈਕਸ਼ਨ 'ਚ ਅਸੀਂ ਵੋਟ ਕਰਜ਼ਾ ਮਾਫੀ ਦੇ ਉੱਤੇ ਦਿੱਤੀ ਹੈ ਅਤੇ ਰੋਜ਼ਗਾਰ ਦੇ ਉੱਤੇ ਦਿੱਤੀ ਹੈ ਅਤੇ ਨਸ਼ਾ ਰੋਕਣ ਦੇ ਉੱਤੇ ਰੋਕੀ, 3 ਚਿੱਲਾਂ ਦੇ ਉੱਤੇ, ਉਹਦੇ ਵਿੱਚ ਹਸਪਤਾਲ ਕਿਤੇ ਹੈ ਹੀ ਨਹੀਂ ਸੀਗੇ। ਇਸੇ ਤਰ੍ਹਾਂ ਹੀ ਜਦੋਂ 2012 ਦੀ ਅਸੀਂ ਗੱਲ ਕਰਾਂਗੇ, 2012 ਦੇ ਵਿੱਚ ਵਿਕਾਸ ਕੰਮ ਦੀ ਗੱਲ ਕੀਤੀ ਗਈ ਸੀ, ਸੜਕਾਂ ਦੇ ਨੈੱਟਵਰਕ ਦੀ ਗੱਲ ਕੀਤੀ ਗਈ ਸੀਗੀ, ਰੋਜ਼ਗਾਰ ਦੀ ਗੱਲ ਕੀਤੀ ਗਈ ਸੀਗੀ। ਜਦੋਂ 2007 ਦੀ ਗੱਲ ਕਰਾਂਗੇ ਤਾਂ 2007 ਦੇ ਵਿੱਚ ਆਟਾ ਦਾਲ ਸਕੀਮ ਦੇ ਤਹਿਤ ਜਿਹੜਾ ਸੀਗਾ ਉਹ ਕੀਤਾ। ਜਦੋਂ 2002 ਦੀ ਗੱਲ ਕਰਾਂਗੇ ਤਾਂ 2002 ਦੇ ਵਿੱਚ ਵੋਟ ਪਾਈ ਗਈ ਸੀਗੀ ਕਰਪਸ਼ਨ ਦੇ ਖਿਲਾਫ। ਜਦੋਂ 1997 ਦੀ ਗੱਲ ਕਰਾਂਗੇ ਤਾਂ 1997 ਦੇ ਵਿੱਚ ਵੋਟ ਪਾਈ ਗਈ ਸੀ ਸ਼ਾਂਤੀ, ਸਹਿਯੋਗ ਅਤੇ ਹਿੰਦੂ ਸਿੱਖ ਭਾਈਚਾਰੇ ਦੇ ਲਈ। ਤਾਂ ਅਸੀਂ ਜਦੋਂ ਪਿਛਲੇ 20 ਵਰ੍ਹਿਆਂ ਦਾ ਇਹ ਐਨਾਲਿਸਿਸ ਕੀਤਾ ਤਾਂ ਪਿਛਲੇ 20 ਵਰ੍ਹਿਆਂ ਦੇ ਵਿੱਚ ਹਸਪਤਾਲ ਸਾਡਾ ਕਦੇ ਮੁੱਦਾ ਹੀ ਨਹੀਂ ਬਣ ਸਕਿਆ ਸੀ। ਕਹਿਣ ਦਾ ਮਤਲਬ ਇਹ ਹੈ ਕਿ ਪੋਲੀਟੀਕਲ ਸਿਸਟਮ ਹੈ ਜਿਹੜਾ ਉਹਨੇ ਸੁਸਾਇਟੀ ਨੂੰ ਫੋਲੋ ਕਰਕੇ ਚੱਲਦਾ ਹੈਗਾ, ਔਰ ਕੋਈ ਵੀ ਪੋਲੀਟੀਕਲ ਐਕਟਰ ਇੰਨਾ ਰਿਸਕ ਨਹੀਂ ਲੈਣਾ ਚਾਹੁੰਦਾ ਹੁੰਦਾ ਕਿ ਉਹ
ਸੁਸਾਇਟੀ ਨੂੰ ਗੁੱਸੇ ਕਰਕੇ ਜਾਂ ਜੋ ਸੁਸਾਇਟੀ ਡਿਮਾਂਡ ਕਹਿ ਰਹੀ ਹੈਗੀ ਆ ਉਸ ਨੂੰ ਇਗਨੋਰ ਕਰਕੇ ਹੋਰ ਡਿਮਾਂਡਸ ਦੇ ਉੱਤੇ ਕੰਸਲਟ੍ਰੇਟ ਕਰੇ, ਜਿਹਨੂੰ ਅਸੀਂ ਪਬਲਿਕ ਓਪੀਨੀਅਨ ਕਹਿੰਦੇ ਹਾਂ ਕਿ ਪਬਲਿਕ ਓਪੀਨੀਅਨ ਨੂੰ ਇਗਨੋਰ ਕਰਨਾ ਪੋਲੀਟੀਕਲ ਐਕਟਰਸ ਦੇ ਰਿਸਕ ਲੈਣ ਦੀ ਸਮਰੱਥਾ ਦੇ ਅੰਦਰ ਨਹੀਂ ਆਉਂਦਾ ਹੈਗਾ। ਉਹ ਹਮੇਸ਼ਾ ਹੀ ਪਬਲਿਕ ਓਪੀਨੀਅਨ ਨੂੰ ਅਬਜ਼ਰਵ ਕਰਨ ਅਤੇ ਉਹਨੂੰ ਫੋਲੋ ਕਰਨ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਨੇ, ਕਿਉਂਕਿ ਪੋਲੀਟੀਕਲ ਪਾਰਟੀਜ਼ ਦਾ ਪਿੰਨ ਪੁਆਇੰਟ ਫੰਡਾ ਹੁੰਦਾ ਕਿ ਕਿਵੇਂ ਪਾਵਰ ਦੇ ਵਿੱਚ ਰਹਿਣਾ ਅਤੇ ਕਿਵੇਂ ਪਾਵਰ ਲੈਣੀ ਹੈਗੀ ਹੈ। ਤਾਂ ਉਹਦੇ ਲਈ ਪਬਲਿਕ ਓਪੀਨੀਅਨ ਹੈ ਜਿਹੜਾ ਉਹ ਫਿਊਲ ਦਾ ਕੰਮ ਕਰਦਾ ਹੈਗਾ ਅਤੇ ਉਹ ਪਬਲਿਕ ਓਪੀਨੀਅਨ ਨੂੰ ਫੋਲੋ ਕਰਦੇ ਨੇ। ਤਾਂ ਇਸ ਕਰਕੇ ਜਦੋਂ ਵੀ ਅਸੀਂ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ ਜਾਂ ਇਸ ਤਰ੍ਹਾਂ ਦੀ ਗੱਲ ਕਰਦੇ ਹਾਂ ਤਾਂ ਉਦੋਂ ਸਾਡੀ ਸੁਸਾਇਟੀ ਦੇ ਵਿੱਚ ਕੀ ਵਾਪਰ ਰਿਹਾ, ਸਾਡੀ ਸੁਸਾਇਟੀ ਕਿਵੇਂ ਸੋਚ ਰਹੀ ਹੈਗੀ ਹੈ, ਤਾਂ ਉਹਨਾਂ ਗੱਲਾਂ ਦਾ ਸਾਨੂੰ ਧਿਆਨ ਜ਼ਰੂਰ ਰੱਖਣਾ ਪੈਂਦਾ ਹੈਗਾ। ਅਤੇ ਇਹਦੇ ਵਿੱਚ ਸੁਸਾਇਟੀ ਦੇ ਵਿੱਚ ਜਿਵੇਂ ਜਿਵੇਂ ਬਦਲਾਅ ਆਏਗਾ, ਸੁਸਾਇਟੀ ਦੇ ਵਿੱਚ ਜਿਵੇਂ ਜਿਵੇਂ ਚੇਂਜ ਆਏਗਾ, ਉਵੇਂ ਉਵੇਂ ਪੋਲੀਟੀਕਲ ਸਿਸਟਮ ਦੇ ਵਿੱਚ ਆਪਣੇ ਆਪ ਹੀ ਚੇਂਜ ਆਉਂਦਾ ਜਾਏਗਾ, ਆਪਣੇ ਆਪ ਹੀ ਚੇਂਜ ਆਉਂਦਾ ਜਾਏਗਾ। ਜਿਵੇਂ ਜਿਵੇਂ ਸੁਸਾਇਟੀ ਦੀ ਕੌਨਸ਼ੀਅਸਨੈਸ ਵਧੇਗੀ, ਜਿਵੇਂ ਜਿਵੇਂ ਸੁਸਾਇਟੀ ਜ਼ਿਆਦਾ ਜਾਗਰੂਕ ਹੋਏਗੀ, ਜਿਸ ਤਰ੍ਹਾਂ ਇਸ ਸੁਸਾਇਟੀ ਚੇਂਜ ਅਤੇ ਜਾਗਰੂਕਤਾ ਦਾ ਇੱਕ ਬੜੀ ਸੋਹਣੀ ਐਗਜ਼ਾਮਪਲ ਹੈ ਰਾਈਟ ਟੂ ਇਨਫੋਰਮੇਸ਼ਨ। 15 ਵਰੇ ਹੋ ਗਏ ਨੇ ਅਤੇ ਅਸੀਂ ਰਾਈਟ ਟੂ ਇਨਫੋਰਮੇਸ਼ਨ ਦੇ ਤਹਿਤ ਸੁਸਾਇਟੀ ਦੀ ਚੇਂਜ ਅਤੇ ਉਹਦੇ ਵਿੱਚ ਜਿਹੜੇ ਗੈਪ ਸੀਗੇ ਉਹਨਾਂ ਨੂੰ ਅਸੀਂ ਸਮੇਂ ਸਮੇਂ ਸਿਰ ਵਿਖਾਉਂਦੇ ਰਹੇ ਹਾਂ ਕਿ ਸੁਸਾਇਟੀ ਦੇ ਵਿੱਚ ਆਹ ਆਹ ਡਿਮਾਂਡਸ ਆ ਰਹੀਆਂ ਨੇ ਅਤੇ ਸਿਸਟਮ ਨੇ ਇੱਥੇ ਇੱਥੇ ਗਲਤੀਆਂ ਕੀਤੀਆਂ ਨੇ, ਜਿੱਥੇ ਜਿੱਥੇ ਸਿਸਟਮ ਨੇ ਗਲਤੀਆਂ ਕੀਤੀਆਂ ਨੇ ਸਿਸਟਮ ਨੇ ਉਹਨਾਂ ਥਾਵਾਂ ਨੂੰ ਰੀਕੁਰੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਖਾਸ ਕਰਕੇ ਰਿਕਰੂਟਮੈਂਟਸ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਪਿਛਲੇ ਸਮੇਂ ਦੇ ਵਿੱਚ ਕਿ ਜਦੋਂ 1990 ਤੋਂ ਪਹਿਲਾਂ ਜਿਹੜੇ ਰਿਕਰੂਟਮੈਂਟ ਦੇ ਮਾਪਦੰਡ ਸੀ ਅਤੇ ਹੁਣ ਜਿਹੜੇ ਰਿਕਰੂਟਮੈਂਟ ਦੇ ਭਰਤੀਆਂ ਦੇ ਮਾਪਦੰਡ ਨੇ ਉਹਦੇ ਵਿੱਚ ਕਾਫ਼ੀ ਟਰਾਂਸਪੇਰੈਂਸੀ ਅਤੇ ਵਖਰੇਵਾਂ ਆਇਆ ਹੈਗਾ। ਔਰ ਬਟ ਜਿਹੜੀ ਚੇਂਜ ਸ਼ੁਰੂ ਹੋਈ ਹੈ ਇਹ ਸੁਸਾਇਟੀ ਤੋਂ ਚੇਂਜ ਸ਼ੁਰੂ ਹੁੰਦੀ ਹੈ, ਪੋਲੀਟੀਕਲ ਸੈਟਅਪ ਹੈ ਜਿਹੜਾ ਉਸਨੂੰ ਫੋਲੋ ਕਰਦਾ ਹੈਗਾ, ਉਸਨੂੰ ਫੋਲੋ ਕਰਦਾ ਹੈਗਾ। ਔਰ ਸੁਸਾਇਟੀ ਦੀ ਚੇਂਜ ਦੇ ਵਿੱਚ ਜਿਹੜੇ ਬੰਦੇ ਲੀਡ ਲੈਂਦੇ ਨੇ, ਜਿਹੜੇ ਅੱਗੇ ਆ ਕੇ ਝੰਡਾ ਬਰਦਾਰ ਹੁੰਦੇ ਨੇ, ਉਹੀ ਫਿਊਚਰ ਦੇ ਵਿੱਚ ਸੁਸਾਇਟੀ ਨੂੰ ਪੋਲੀਟੀਕਲੀ ਲੀਡ ਕਰਨ ਲਈ ਵੀ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਤੁਸੀਂ ਦੇਖਿਆ ਅਰਵਿੰਦ ਕੇਜਰੀਵਾਲ, ਤਾਂ ਅਰਵਿੰਦ ਕੇਜਰੀਵਾਲ ਇੱਕ ਸੋਸ਼ਲ ਚੇਂਜ ਨੂੰ ਲੈ ਕੇ ਆਉਣ ਵਾਲਾ ਲੀਡਰ ਸੀ, ਔਰ ਉਸ ਤੋਂ ਬਾਅਦ ਉਹ ਪੋਲੀਟੀਕਲ ਸਿਸਟਮ ਦੇ ਵਿੱਚ ਪੋਲੀਟੀਕਲ ਸਿਸਟਮ ਨੇ ਉਹਨੂੰ ਆਪਦੇ ਵਿੱਚ ਅਬਜ਼ਰਵ ਕਰ ਲਿਆ ਹੈਗਾ। ਇਹਦੇ ਨਾਲ ਹੀ ਜਦੋਂ ਅਸੀਂ ਸੁਸਾਇਟੀ ਪੋਲੀਟਿਕਸ ਅਤੇ ਫਿਰ ਵਿਮੈਨ ਦੀ ਗੱਲ ਕਰਦੇ ਹਾਂ ਤਾਂ ਵਿਮੈਨ ਨੂੰ ਲੈ ਕੇ ਜਿਸ ਤਰ੍ਹਾਂ ਸ਼ਰਮਾ ਸਰ ਨੇ ਵੀ ਕਿਹਾ ਹੈਗਾ ਕਿ ਵਿਮੈਨ ਕਿਸੇ ਵੀ ਸੁਸਾਇਟੀ ਦਾ, ਦੁਨੀਆਂ ਦੇ ਵਿੱਚ ਕੋਈ ਵੀ ਸੁਸਾਇਟੀ ਹੈ ਉਹਦਾ ਅੱਧਾ ਹਿੱਸਾ ਔਰਤਾਂ ਹੁੰਦੀਆਂ ਨੇ, ਬਲਕਿ ਸੁਸਾਇਟੀ ਦੀ ਕਲਪਨਾ ਹੀ ਨਹੀਂ ਕੀਤੀ। ਸੁਸਾਇਟੀ ਦਾ ਜਿਹੜਾ ਸਭ ਤੋਂ ਪਹਿਲੀ ਇਕਾਈ ਆ ਉਹ ਪਰਿਵਾਰ ਆ, ਅਤੇ sorry to interrupt, maybe Raman, are we listening to sir's talk? Is it going on? We will wait, ma'am. Okay. So probably we have some yes, we have connected with sir. Sorry, sir. Haan ji. Hello. Haan ji. Haan ji, sir, which connection tut gaya si? Thoda ja hum theek hai, chalo you join. Haan ji, main continue rakhan ji? Haan ji, sir, haan ji, haan ji. ਹਾਂਜੀ ਠੀਕ ਹੈ ਜੀ। ਆਪਾਂ ਸੀਗੇ ਕਿ ਜੋ ਔਰਤਾਂ ਨੇ ਉਹਨਾਂ ਨੂੰ ਉਹਨਾਂ ਦੀ ਬਣਦੀ ਜਿਹੜੀ ਸਪੇਸ ਹੈਗੀ ਹੈ ਪੋਲੀਟੀਕਲ ਸਿਸਟਮ ਦੇ ਵਿੱਚ ਉਹ ਨਹੀਂ ਮਿਲੀ ਹੈਗੀ।
ਹੁਣ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਔਰਤਾਂ ਨੂੰ ਸਿਆਸਤ ਦੇ ਵਿੱਚ ਉਹਨਾਂ ਦੀ ਬਣਦੀ ਸਪੇਸ ਨਹੀਂ ਮਿਲੀ ਤਾਂ ਇਹਦੇ ਕਾਰਨ ਕਿੱਥੇ ਪਏ ਨੇ ਹੈਗੇ ਨੇ? ਕੀ ਇਹਦੇ ਕਾਰਨ ਕੋਈ ਲੀਗਲ ਹੈਚ ਹੈ ਜਾਂ ਕੋਈ ਪੋਲੀਟੀਕਲ ਹੈ ਜਾਂ ਇਹਦੇ ਕਾਰਨ ਸੋਸਾਇਟੀ ਦੇ ਵਿੱਚ ਪਏ ਨੇ? ਜਦੋਂ ਅਸੀਂ ਇਹਨਾਂ ਨੂੰ ਵੱਖਰੇ ਵੱਖਰੇ ਕਰਕੇ ਦੇਖਦੇ ਹਾਂ ਕਿ ਕਿੱਥੇ ਕਾਰਨ ਪਏ ਨੇ ਤਾਂ ਉਹਦੇ ਵਿੱਚ ਪਿਕਚਰ ਕਾਫੀ ਹੱਦ ਤੱਕ ਕਲੀਅਰ ਹੁੰਦੀ ਹੈਗੀ ਹੈ ਕਿ ਔਰਤਾਂ ਦਾ ਸਿਆਸਤ ਵਿੱਚ ਨਾ ਆਉਣ ਦਾ ਕਾਰਨ ਕੀ ਹੈ। ਇਸ ਨੂੰ ਆਪਾਂ ਜਦੋਂ ਵੰਡਦੇ ਹਾਂ ਤਾਂ ਪਹਿਲਾਂ ਸੁਸਾਇਟੀ ਦਾ ਰੋਲ ਦੇਖਦੇ ਹਾਂ ਤਾਂ ਇੱਕ ਜਿਹੜੀ ਕੰਪੇਨ ਜਿਹੜੀ ਚੱਲੀ ਸੀਗੀ ਪਿਛਲੇ 15 ਸਾਲ ਪਹਿਲਾਂ, 15-20 ਵਰੇ ਪਹਿਲਾਂ ਚੱਲੀ ਸੀਗੀ ਕਿ ਸਵਾਲ ਇਹ ਸੀਗਾ ਕਿ ਕੀ ਔਰਤ ਨੂੰ ਪੋਲੀਟੀਕਲ ਪਾਰਟੀਸਪੇਸ਼ਨ ਤਾਂ ਦੂਰ ਕੇ ਕੀ ਔਰਤ ਨੂੰ ਜਨਮ ਲੈਣ ਦਾ ਵੀ ਅਧਿਕਾਰ ਹੈ ਜਾਂ ਨਹੀਂ ਹੈ। ਤਾਂ ਉਹ ਕੰਪੇਨ ਜਿਹੜੀ ਸੀਗੀ ਉਹ ਸੈਕਸ ਰੇਸ਼ੋ ਦੇ ਨਾਲ ਸੰਬੰਧਿਤ ਸੀਗੀ ਪੰਜਾਬ ਦੇ ਵਿੱਚ। ਤਾਂ ਉਦੋਂ ਬੜਾ ਨਰੇਟਿਵ ਵੀ ਕ੍ਰੀਏਟ ਕੀਤੇ ਗਏ ਕਿ ਔਰਤ ਹੈ ਜਿਹੜੀ ਉਹ ਧੀ ਦਾ ਪਰਿਵਾਰ ਦੇ ਵਿੱਚ ਕੀ ਰੋਲ ਹੈ, ਕਿਸ ਤਰ੍ਹਾਂ ਧੀ ਹੈ ਜਿਹੜੀ ਉਹ। ਤਾਂ ਪੰਜਾਬ ਦੇ ਲੋਕਾਂ ਨੂੰ ਇਹ ਮਹਿਸੂਸ ਹੋਣ ਲੱਗ ਗਿਆ ਸੀਗਾ ਕਿ ਅਸੀਂ ਕੁੜੀਆਂ ਨੂੰ ਜਨਮ ਨਹੀਂ ਲੈਣ ਦੇ ਰਹੇ, ਕੁੜੀਆਂ ਜਿਹੜੀਆਂ ਨੇ ਉਹ ਜਨਮ ਤੋਂ ਪਹਿਲਾਂ ਅਬੋਰਸ਼ਨ ਰਾਹੀਂ ਜਾਂ ਉਸ ਤਰ੍ਹਾਂ ਮਾਰ ਦਿੱਤਾ ਜਾਂਦਾ ਹੈਗਾ। ਤਾਂ ਇਸ ਚੀਜ਼ ਨੂੰ ਜਦੋਂ ਅਸੀਂ ਕਲਚਰਲੀ ਦੇਖਿਆ ਦੇ ਦੋ ਐਂਗਲ ਸੀ ਦੇਖਣ ਦੇ, ਇੱਕ ਤਾਂ ਅਸੀਂ ਸਟੈਟ ਨੂੰ ਦੇਖੋ ਕਿ ਡੇਟਾ ਦੇਖੋ ਡੇਟਾ ਕੀ ਕਹਿ ਰਿਹਾ ਹੈਗਾ। ਤਾਂ ਡੇਟਾ ਜਦੋਂ ਦੇਖਿਆ ਗਿਆ ਤਾਂ ਵਾਕਿਆ ਹੀ ਜਿਹੜੀਆਂ ਕੁੜੀਆਂ ਸੀ, ਈਵਨ ਟੂਡੇ ਵੀ ਜਿਹੜੀਆਂ ਕੁੜੀਆਂ ਨੇ ਉਹ 1000 ਮੁੰਡਿਆਂ ਮਗਰ 1000 ਕੁੜੀਆਂ ਨਹੀਂ ਹੈਗੀਆਂ। ਜਦੋਂ ਇਹਦੇ ਕਾਰਨ ਦੇਖੇ ਗਏ ਵੀ ਇਹਦੇ ਕਾਰਨ ਕੀ ਹੋ ਸਕਦੇ ਨੇ, ਕਾਰਨ ਇਹਦੇ ਇਕਨੋਮਿਕ ਹੋ ਸਕਦੇ ਨੇ, ਇਹਦੇ ਕਾਰਨ ਕੀ ਪੋਲੀਟੀਕਲ ਨੇ, ਕੀ ਇਹਦੇ ਕਾਰਨ ਸੋਸ਼ਲ ਨੇ, ਤਾਂ ਜਦੋਂ ਇਹਦੇ ਸੋਸ਼ਲ ਕਾਰਨ ਦੇਖੇ ਗਏ ਤਾਂ ਉਦੋਂ ਜਦੋਂ ਪਰਿਵਾਰਾਂ ਦੇ ਵਿੱਚ ਕੁੜੀ ਦੀ ਕੁੜੀ ਦੇ ਜਿਹੜੇ ਪਰਿਵਾਰ ਦੇ ਵਿਦਇਨ ਫੈਮਿਲੀ ਜਿਹੜੇ ਕੁੜੀ ਦੇ ਰਾਈਟਸ ਹੁੰਦੇ ਨੇ, ਵਿਦਇਨ ਫੈਮਿਲੀ ਕੁੜੀ ਤੋਂ ਜਿਹੜੀਆਂ ਚੀਜ਼ਾਂ ਦੀ ਆਸ ਕੀਤੀ ਜਾਂਦੀ ਹੈ, ਜਦੋਂ ਅਸੀਂ ਉਹਨੂੰ ਦੇਖਿਆ ਗਿਆ ਤਾਂ ਕੁੜੀ ਕੋਈ ਇੰਨੀ ਦਰਕਾਰੀ ਹੋਈ ਚੀਜ਼ ਨਹੀਂ ਹੈਗੀ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਜਦੋਂ ਫਲਸਫੇ ਦੀ ਗੱਲ ਕਰੀਏ ਤਾਂ ਜੋ ਇੱਥੇ ਜਿਹੜਾ ਮੇਨ ਫਲਸਫਾ ਹੈਗਾ ਉਹ ਦੋ ਫਲਸਫਿਆਂ ਦਾ ਪ੍ਰਭਾਵ ਇੱਥੇ ਬਹੁਤ ਜ਼ਿਆਦਾ ਹੈ। ਇੱਕ ਤਾਂ ਸਿੱਖੀਜ਼ਮ ਦਾ ਤਾਂ ਵਿਜ਼ੀਬਲ ਹੈ, ਸਿੱਖੀਜ਼ਮ ਦਾ ਤਾਂ ਵਿਜ਼ੀਬਲ ਹੈ ਕਿ ਸਿੱਖੀ ਦਾ ਪ੍ਰਭਾਵ ਤਾਂ ਹੈ ਹੀ ਹੈ। ਸਿੱਖੀ ਤੋਂ ਇਲਾਵਾ ਜਿਹੜਾ ਇੱਥੇ ਫਲਸਫੇ ਦਾ ਪ੍ਰਭਾਵ ਉਹ ਸੂਫੀ ਦਿੰਦਾ। ਤਾਂ ਸੂਫੀਜ਼ਮ ਅਤੇ ਸਿੱਖੀਜ਼ਮ ਦੋਨਾਂ ਦੇ ਵਿੱਚ ਹੀ ਔਰਤ ਹੈ ਜਿਹੜੀ ਉਹਨੂੰ ਦਰਕਾਰਿਆ ਨਹੀਂ ਜਾਂਦਾ ਹੈਗਾ। ਔਰਤ ਈਵਨ ਸਿੱਖੀਜ਼ਮ ਦੇ ਵਿੱਚ ਤਾਂ ਉਹਨੂੰ ਬਹੁਤ ਹਾਇਰ ਸਟੇਜ ਦਿੱਤੀ ਗਈ ਹੈਗੀ ਹੈ ਗੁਰੂ ਨਾਨਕ ਸਾਹਿਬ ਤੋਂ ਹੀ ਲੈ ਕੇ। ਤਾਂ ਜਿਹੜੇ ਸੁਸਾਇਟੀ ਨੇ ਜਿਹੜੇ ਨਰੇਟਿਵ ਕ੍ਰੀਏਟ ਕੀਤੇ ਜਿਹੜੇ ਕਲਚਰ ਦੇ ਵਿੱਚ ਔਰਤ ਦਾ ਰੋਲ ਬਣ ਕੇ ਸਾਹਮਣੇ ਆਇਆ, ਉਹ ਚਾਹੇ ਭੈਣ ਦੇ ਰੂਪ 'ਚ ਹੈ ਚਾਹੇ ਮਾਂ ਦੇ ਰੂਪ ਦੇ ਵਿੱਚ ਹੈ, ਤਾਂ ਉਹ ਰੋਲ ਦੇ ਵਿੱਚ ਵੀ ਜਿਹੜੇ ਬੜੇ ਅਹਿਮ ਰੋਲ ਨੇ ਜਿਹੜੇ ਉਹ ਔਰਤ ਦੇ ਹਿੱਸੇ ਆਏ ਹੈਗੇ ਨੇ। ਅਤੇ ਜਦੋਂ ਅਸੀਂ ਹਿਸਟਰੀ ਦੇਖਦੇ ਹਾਂ ਤਾਂ ਹਿਸਟਰੀ ਦੇ ਵਿੱਚ ਜਦੋਂ ਜਦੋਂ ਲੋੜ ਪਈ ਹੈ ਤਾਂ ਚਾਹੇ ਉਹ ਆਜ਼ਾਦੀ ਦੀ ਲੜਾਈ ਹੋਵੇ ਅਤੇ ਚਾਹੇ ਉਹ ਜਦੋਂ ਸਿੱਖ ਹਿਸਟਰੀ ਵੱਲ ਸਿੱਖ ਸਟੇਟ ਵੱਲ ਨੂੰ ਵੱਧ ਰਹੇ ਸੀਗੇ, ਸਿੱਖ ਸਟੇਟ ਬਣਾਉਣ ਦੇ ਪ੍ਰੋਸੈਸ ਦੇ ਵਿੱਚ ਸੀਗੇ, ਤਾਂ ਉਹਨਾਂ ਸਮਿਆਂ ਦੇ ਵਿੱਚ ਵੀ ਜਿਹੜੀ ਔਰਤ ਦਾ ਰੋਲ ਸੀਗਾ ਉਹ ਜਿੱਥੇ ਜਿੱਥੇ ਲੋੜ ਪਈ ਹੈਗੀ ਆ ਸੋਸਾਇਟੀ ਨੇ ਵੀ ਸਪੇਸ ਦਿੱਤੀ ਅਤੇ ਔਰਤ ਵੀ ਪਿੱਛੇ ਨਹੀਂ ਹਟੀ ਅਤੇ ਔਰਤ ਨੇ ਵੀ ਆਪਣਾ ਜਿਹੜਾ ਰੋਲ ਉੱਥੇ ਬਾਖੂਬੀ ਨਿਭਾਇਆ ਹੈਗਾ। ਪਰ ਫਿਰ ਵੀ ਇੱਕ ਇਹ ਬਣ ਗਿਆ ਕਿ ਔਰਤ ਜਿਹੜੀ ਹੈਗੀ ਆ ਉਹ ਉਹਨੂੰ ਜਨਮ ਲੈਣ ਦਾ ਸ਼ੱਕ ਰਹਿੰਦਾ ਹੈਗਾ, ਘੇਰਾ ਸ਼ੱਕੀ ਰਹਿੰਦਾ ਹੈਗਾ ਕਿ ਪੰਜਾਬ 'ਚ ਔਰਤ ਜਨਮ ਲੈ ਪਾਊਗੀ ਜਾਂ ਨਹੀਂ ਲੈ ਪਾਊਗੀ। ਇਹਦੇ ਬਾਰੇ ਜਿਹੜਾ ਅਸੀਂ ਦੇਖਿਆ, ਮੈਂ ਪਿਛਲੇ 100 ਸਾਲਾਂ ਦਾ ਸਟੱਡੀ ਕੀਤਾ ਕਿ ਕੀ ਅਸੀਂ ਵਾਕਿਆ ਹੀ ਔਰਤਾਂ ਨੂੰ ਲਗਾ ਛੋਟੇ ਬੱਚਿਆਂ ਨੂੰ ਅਸੀਂ ਕੁੜੀਆਂ ਨੂੰ ਅਸੀਂ ਪੰਜਾਬ ਦੀ ਸੁਸਾਇਟੀ ਕੀ ਵਾਕਿਆ ਹੀ ਮਾਰ ਰਹੀ ਹੈ, ਤਾਂ ਉਹ ਅੰਕੜੇ ਹੈਰਾਨ ਕਰਨ ਵਾਲੇ ਸੀਗੇ ਕਿ ਅਸੀਂ ਪਿਛਲੇ 100 ਸਾਲਾਂ ਤੋਂ 1911 ਤੋਂ ਲੈ ਕੇ 2011 ਤੱਕ ਦੇ ਜੇ ਅਸੀਂ ਅੰਕੜੇ ਦੇਖੀਏ
ਤਾਂ 1911 ਦੇ ਵਿੱਚ 1000 ਕੁੜੀਆਂ ਪਿੱਛੇ 780 ਕੁੜੀਆਂ ਸੀਗੀਆਂ, ਔਰ 2011 ਦੇ ਵਿੱਚ 1000 ਕੁੜੀਆਂ ਪਿੱਛੇ 895 ਕੁੜੀਆਂ ਨੇ। ਇਹ ਅੰਕੜਾ ਜਿਹੜਾ ਲਗਾਤਾਰ ਕੁੜੀਆਂ ਦੀ ਗਿਣਤੀ ਜਿਹੜੀ ਵੱਧ ਰਹੀ ਹੈਗੀ ਹੈ। 1911 ਦੇ ਵਿੱਚ 780 ਸੀ, 1921 'ਚ 799 ਹੋਈ, 1931 'ਚ 815 ਹੋ ਗਈ, 1941 ਦੇ ਵਿੱਚ 836 ਹੋ ਗਈ। ਇਸ ਤਰ੍ਹਾਂ ਇਹ ਲਗਾਤਾਰ ਵੱਧਦੀ ਜਾ ਰਹੀ ਹੈ। ਇਹਦੇ ਵਿੱਚ ਸਿਰਫ ਇੱਕ ਵਾਰ 2001 ਦੇ ਵਿੱਚ 1991 ਦੇ ਮੁਕਾਬਲੇ ਜਿਹੜੀ ਕੁੜੀਆਂ ਦੀ ਗਿਣਤੀ ਆ ਉਹ 8 ਕੁੜੀਆਂ ਘਟੀਆਂ ਸੀਗੀਆਂ, ਪਰ ਉਸ ਤੋਂ ਅਗਲੇ ਵਾਰੀ ਫਿਰ ਜਿਹੜੀਆਂ ਸੀ 24 ਕੁੜੀਆਂ, ਉਹ 2011 ਅਗਲੇ ਦਹਾਕੇ ਦੇ ਵਿੱਚ 24 ਕੁੜੀਆਂ ਦੀ ਗਿਣਤੀ ਵੱਧ ਗਈ ਹੈ। ਸੋ ਜਦੋਂ ਅਸੀਂ ਡੇਟੇ ਨੂੰ ਦੇਖਦੇ ਹਾਂ ਤਾਂ ਡੇਟਾ ਸਾਨੂੰ ਇਹ ਦੱਸ ਰਿਹਾ ਹੈਗਾ ਕਿ ਪਿਛਲੇ 100 ਵਰਿਆਂ ਦੇ ਵਿੱਚ ਜਿਹੜੀ 1000 ਮੁੰਡਿਆਂ ਮਗਰ ਕੁੜੀਆਂ ਦੀ ਗਿਣਤੀ ਹੈ ਇਹ ਨਿਰੰਤਰ ਵੱਧ ਰਹੀ ਹੈ, ਐਕਸੈਪਟ 2001 ਉਹਦੇ ਵਿੱਚ 8 ਕੁੜੀਆਂ ਜਿਹੜੀਆਂ ਸੀਗੀਆਂ ਉਹਦੇ ਵਿੱਚ ਘਟੀਆਂ ਸੀਗੀਆਂ, ਤਾਂ 6 ਕੁੜੀਆਂ 1000 ਮੁੰਡਿਆਂ ਪਿੱਛੇ ਘਟੀਆਂ ਸੀਗੀਆਂ। ਅਦਰਵਾਈਜ਼ ਪਿਛਲੇ 100 ਸਾਲਾਂ ਦਾ ਜਿਹੜਾ ਰਿਕਾਰਡ ਹੈ ਉਹਦੇ ਮੁਤਾਬਕ ਕੁੜੀਆਂ ਦੀ ਗਿਣਤੀ ਵੱਧ ਰਹੀ ਹੈ, ਪਰ ਕੁੜੀਆਂ ਦੀ ਗਿਣਤੀ ਹੈ ਘੱਟ ਹੈ। ਜਦੋਂ ਕੁੜੀਆਂ ਦੀ ਗਿਣਤੀ ਹੈ ਘੱਟ ਹੈ ਤਾਂ ਇਹਦੇ ਕੀ ਕਾਰਨ ਨੇ? ਤਾਂ ਇਹਦੇ ਵਿੱਚ ਜਦੋਂ ਅਸੀਂ ਕਾਰਨ ਟਟੋਲਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਵਿੱਚ ਇਹਦੇ ਕਾਰਨ ਹੈ ਜਿਹੜੇ ਉਹ ਜ਼ਿਆਦਾਤਰ ਜੋਗ੍ਰਾਫੀਕਲ ਕਾਰਨ ਮੈਂ ਇਸ ਕਰਕੇ ਕਹਿ ਰਿਹਾ ਕਿ ਸਾਡੀ ਜਿਹੜੀ ਜੋਗ੍ਰਾਫੀਕਲ ਪੋਜੀਸ਼ਨ ਆ ਉਹ ਇਸ ਤਰ੍ਹਾਂ ਦੀ ਹੈ ਕਿ ਇੱਥੇ ਸਾਨੂੰ ਯੁੱਧ ਜ਼ਿਆਦਾ ਦੇਖਣੇ ਪਏ। ਜਦੋਂ ਯੁੱਧ ਜ਼ਿਆਦਾ ਦੇਖਣੇ ਪਏ ਕਿਉਂਕਿ ਕੋਈ ਵੀ ਆਉਂਦਾ ਸੀਗਾ ਤਾਂ ਉਹ ਜਾਂ ਤਾਂ ਪੰਜਾਬ ਨਾਲ ਲੜ ਕੇ ਜਾਂ ਪੰਜਾਬ ਤੋਂ ਹਰ ਕੇ ਵਾਪਸ ਜਾਂਦਾ ਸੀ ਜਾਂ ਪੰਜਾਬ ਨੂੰ ਜਿੱਤ ਕੇ ਜਾਂ ਪੰਜਾਬ ਨੂੰ ਮਦੋਲ ਕੇ ਪੰਜਾਬ ਦੇ ਉੱਤੋਂ ਦੀ ਟੱਪ ਕੇ ਅੱਗੇ ਭਾਰਤ ਦੇ ਵਿੱਚ ਦਾਖਲ ਹੁੰਦਾ ਸੀਗਾ। ਸੋ ਇਹਨਾਂ ਕਾਰਨਾਂ ਕਰਕੇ ਇੱਕ ਤਾਂ ਪੰਜਾਬ ਦੇ ਜਦੋਂ ਤੁਸੀਂ ਲੋਕਧਾਰਾ ਨੂੰ ਦੇਖੋਗੇ ਤਾਂ ਪੰਜਾਬ ਦੇ ਜੰਮਿਆਂ ਨੂੰ ਨਿਤ ਨਵੀਆਂ ਮੁਹਿੰਮਾਂ, ਤਾਂ ਉਹਦੇ ਵਿੱਚ ਇਹ ਦੇਖਣ ਨੂੰ ਆਉਂਦਾ ਸੀਗਾ ਕਿ 7 ਪੁੱਤਰਾਂ ਦੀ ਮਾਂ ਨੂੰ ਕਰਮਵਾਲੀ ਕਿਹਾ ਜਾਂਦਾ ਸੀ। ਉਹਦਾ ਕਾਰਨ ਇਹ ਸੀਗਾ ਕਿ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਸੀਗੇ, ਪੰਜਾਬ ਦੀ ਮਜਬੂਰੀ ਇਸ ਤਰ੍ਹਾਂ ਦੀ ਸੀ ਕਿ ਪੰਜਾਬ ਦੇ ਵਿੱਚ ਪੁੱਤਰ ਦੀ ਜਿਹੜੀ ਸੀਗੀ ਉਹ ਮੰਗ ਜ਼ਿਆਦਾ ਵੱਧ ਗਈ। ਪੁੱਤਰ ਦੁਆਵਾਂ ਦੇ ਵਿੱਚ ਵੀ, ਮੰਤਾਂ ਦੇ ਵਿੱਚ ਵੀ ਪੁੱਤਰ ਦੀ ਜਿਹੜੀ ਡਿਮਾਂਡ ਸੀ ਜ਼ਿਆਦਾ ਵੱਧ ਗਈ ਸੀ। ਉਹਦਾ ਕਾਰਨ ਇਹ ਸੀਗੀ ਕਿ ਸਾਡੀ ਜਿਹੜੀ ਆਰਮੀ ਨੂੰ ਲੋੜ ਸੀਗੀ, ਸਾਡੀ ਜਿਹੜੀ ਸਿਕਿਉਰਿਟੀ ਲਈ ਸਾਡੀ ਮਜਬੂਰੀ ਸੀਗੀ। ਪਰ ਉਹਦੇ ਵਿੱਚ ਜਿਹੜੀ ਔਰਤ ਸੀਗੀ, ਔਰਤ ਨੂੰ ਮਤਲਬ ਕਿਉਂਕਿ ਔਰਤ ਦਾ ਕੰਸੈਪਟ ਇੱਜ਼ਤ ਨਾਲ ਜੋੜਿਆ ਗਿਆ ਹੈਗਾ ਕਿਉਂਕਿ ਯੁੱਧ ਕਲਾ ਦੇ ਵਿੱਚ ਕਿਸੇ ਦੂਸਰੀ ਫੌਜ ਨੂੰ ਲਤਾੜਨ ਦਾ, ਨਪੀੜਨ ਦਾ ਅਤੇ ਉਹਨੂੰ ਜਮ੍ਹਾਂ ਹੀ ਉਹਨੂੰ ਨਸਤੇ ਨਬੂਤ ਕਰਨ ਦਾ ਜਿਹੜਾ ਇੱਕ ਹੀਲਾ ਸੀ ਉਹ ਇਹ ਸੀਗਾ ਕਿ ਬੰਦਿਆਂ ਦੀਆਂ ਭੈਣਾਂ ਨੂੰ, ਪਤਨੀਆਂ ਨੂੰ ਚੱਕ ਕੇ ਉਹਨਾਂ ਨੂੰ ਲੈ ਜਾਂਦੇ ਸੀਗੇ ਨਾਲ, ਅਤੇ ਜਿਹਦੇ ਕਰਕੇ ਉਹਨਾਂ ਦੇ ਹੌਂਸਲੇ, ਉਹਨਾਂ ਦੇ ਮੋਰਾਲ ਟੁੱਟ ਜਾਣ ਔਰ ਉਹਨਾਂ ਨੂੰ ਮਤਲਬ ਵੀ ਇੱਕ ਪੂਰੀ ਤਰ੍ਹਾਂ ਨਾਲ ਬੇਇੱਜ਼ਤ ਕੀਤਾ ਜਾਂਦਾ ਸੀਗਾ। ਇਹ ਬੇਇੱਜ਼ਤ ਕਰਨ ਦਾ ਜਿਹੜਾ ਇਹ ਵਿਧਾ ਸੀਗੀ ਇੱਕ ਔਰਤ ਦੇ ਰਾਹੀਂ ਜਿਹੜਾ ਕੀਤਾ ਜਾਂਦਾ ਸੀ, ਤਾਂ ਉਹਦੇ ਕਰਕੇ ਇਹ ਵੀ ਪ੍ਰੋਸੈਸ ਸ਼ੁਰੂ ਹੋਇਆ ਕਿ ਜਦੋਂ ਕਿਤੇ ਯੁੱਧ ਹਾਰਨ ਦੀ ਗੱਲ ਆ ਜਾਂਦੀ ਸੀ ਤਾਂ ਉਦੋਂ ਜਿਸ ਤਰ੍ਹਾਂ ਅਸੀਂ ਰੀਸੈਂਟ ਹਿਸਟਰੀ ਦੇ ਵਿੱਚ ਹੀ ਅਸੀਂ ਦੇਖਦੇ ਹਾਂ ਜਦੋਂ ਬਟਵਾਰੇ ਵੇਲੇ ਹੀ ਜਦੋਂ ਇਹ ਪਤਾ ਲੱਗਦਾ ਸੀਗਾ ਕਿ ਔਰਤਾਂ ਸਾਡੀਆਂ ਧਾੜਵੀਆਂ ਦੇ ਹੱਥ 'ਚ ਆ ਸਕਦੀਆਂ ਨੇ, ਤਾਂ ਪਿਓਾਂ ਨੇ, ਭਰਾਵਾਂ ਨੇ, ਪਤੀਆਂ ਨੇ, ਪੁੱਤਾਂ ਨੇ ਆਪਣੇ ਆਪ ਹੀ ਆਪਣੀਆਂ ਮਾਵਾਂ, ਭੈਣਾਂ, ਪਤਨੀਆਂ ਨੂੰ ਖੂਹ ਦੇ ਵਿੱਚ ਧੱਕੇ ਦੇ ਦਿੱਤੇ ਜਾਂ ਕਿਰਪਾਨਾਂ ਨਾਲ ਮਾਰ ਦਿੱਤਾ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਵਿਧਾਵਾਂ ਸੀਗੀਆਂ ਉਹ ਚੱਲਦੀਆਂ, ਔਰ ਇਹ ਇਕੱਲੇ ਪੰਜਾਬ ਨਾਲ ਨਹੀਂ ਵਾਪਰ ਰਿਹਾ, ਇਹ ਜਿਹੜੇ ਜਿਹੜੇ ਵੀ ਦਰਿਆ ਦੇ ਉੱਤੇ ਵਸੇ ਹੋਏ ਇਲਾਕੇ ਨੇ, ਚਾਹੇ ਅਸੀਂ ਸੀਰੀਆ ਦੀ ਗੱਲ ਕਰੀਏ, ਜਿਹੜੇ ਜਿਹੜੇ ਵੀ ਇਲਾਕੇ ਦਰਿਆ ਦੇ ਉੱਤੇ ਦਰੇ ਨੇ, ਜਿਹੜੇ ਗੇਟਵੇ ਨੇ
ਗੇਟ ਜਿਹੜੇ ਗੇਟਵੇ ਨੇ ਕਿਸੇ ਧਰਤੀ ਦੇ, ਤਾਂ ਉੱਥੋਂ ਦੇ ਲੋਕਾਂ ਦੇ ਕਲਚਰ ਦੇ ਵਿੱਚ ਇਹ ਚੀਜ਼ਾਂ ਪਾਈਆਂ ਜਾਂਦੀਆਂ ਹੈਗੀਆਂ ਨੇ। ਸੋ ਇਹਦੇ ਵਿੱਚ ਜਿਹੜੇ ਕਲਚਰਲ ਕਿਵੇਂ ਪੈਦਾ ਹੋਏ ਕਿਵੇਂ ਹੋਏ, ਪਰ ਜਦੋਂ ਜਦੋਂ ਵੀ ਇੱਥੇ ਅਮਨ ਅਮਾਨ ਸਥਾਪਿਤ ਹੋਏ ਨੇ, ਕਿਉਂਕਿ ਦਰਿਆ 'ਤੇ ਰਹਿਣ ਵਾਲੇ ਲੋਕ ਜਿਹੜੇ ਚੇਂਜ ਓਰੀਨੇਟਡ ਹੁੰਦੇ ਨੇ, ਉਹ ਬਹੁਤ ਛੇਤੀ ਬਦਲਾਵਾਂ ਨੂੰ, ਕਿਉਂਕਿ ਉਹਨਾਂ ਦੀ ਲਾਈਫ ਮੁੱਢੋਂ ਇਸ ਤਰ੍ਹਾਂ ਦੀ ਰਹੀ ਹੁੰਦੀ ਹੈਗੀ ਆ ਕਿ ਉਹਨਾਂ ਨੂੰ ਬਦਲਾਵਾਂ ਦੇ ਵਿੱਚ ਔਰ ਉਹਨਾਂ ਨੂੰ ਨਵੇਂ ਕਲਚਰ ਨੂੰ ਅਡੋਪਟ ਕਰਨ, ਐਡਜਸਟ ਕਰਨ ਦੇ ਵਿੱਚ ਉਹਨਾਂ ਨੂੰ ਸੌਖ ਰਹਿੰਦੀ ਹੈਗੀ ਹੈ, ਕਿਉਂਕਿ ਉਹਨਾਂ ਨੇ ਮੁੱਢ ਕਦੀਮੋਂ ਦੇਖ ਹੀ ਇਹ ਰਹੇ ਹੁੰਦੇ ਨੇ। ਤਾਂ ਜਦੋਂ ਜਦੋਂ ਵੀ ਕਦੇ ਅਮਨ ਸ਼ਾਂਤੀ ਰਹਿੰਦੀ ਹੈ ਤਾਂ ਇਹ ਲੋਕ ਬੜੀ ਛੇਤੀ ਐਡਜਸਟ ਕਰਨ ਲੱਗ ਜਾਂਦੇ ਨੇ। ਜਿਵੇਂ ਅਸੀਂ, ਮੈਂ ਪੰਜਾਬ ਦਾ ਕੇਸ ਹੀ ਲਵਾਂ, ਤਾਂ ਪੰਜਾਬ ਦੇ ਵਿੱਚ ਕਾਲਜ ਦੇ ਵਿੱਚ ਵੀ ਕੁੜੀ ਨੂੰ ਇਕੱਲੇ ਨਹੀਂ ਭੇਜਿਆ ਜਾਂਦਾ ਸੀਗਾ ਅੱਜ ਤੋਂ 30 ਕੁ ਵਰੇ ਪਹਿਲਾਂ, 30-35 ਵਰੇ ਪਹਿਲਾਂ ਕਾਲਜ 'ਚ ਪਹਿਲੀ ਗੱਲ ਤਾਂ ਭੇਜਿਆ ਨਹੀਂ ਜਾਂਦਾ ਸੀਗਾ। ਕਾਰਨ ਇਹ ਸੀਗਾ ਕਿ ਉਹਦੀ ਸੇਫਟੀ ਸਿਕਿਉਰਿਟੀ ਨੂੰ ਲੈ ਕੇ, ਜੇਕਰ ਭੇਜਿਆ ਵੀ ਜਾਂਦਾ ਸੀਗਾ ਤਾਂ ਕਿਸੇ ਘਰ ਦੇ ਮੇਲ ਮੈਂਬਰ ਦੀ ਡਿਊਟੀ ਲੱਗਦੀ ਸੀਗੀ ਕਿ ਉਹਨੂੰ ਕਾਲਜ ਛੱਡ ਕੇ ਆਉਣ। ਜਦੋਂ ਅਸੀਂ ਅੱਜ ਦੇਖਦੇ ਹਾਂ ਕਿ ਅੱਜ ਕੀ ਚੇਂਜ ਆਈ ਹੈਗੀ ਹੈ, ਤਾਂ ਅੱਜ ਜਿਹੜੀਆਂ ਪੰਜਾਬ ਦੀਆਂ ਕੁੜੀਆਂ ਨੇ ਇਹ ਇਕੱਲੀਆਂ ਆਸਟ੍ਰੇਲੀਆ ਕੈਨੇਡਾ ਜਾ ਰਹੀਆਂ ਨੇ। ਇਹ ਚੇਂਜ ਹੈ, ਇਹ ਚੇਂਜ ਜਦੋਂ ਸੁਸਾਇਟੀ ਦੇ ਵਿੱਚ ਚੇਂਜ ਆਉਂਦੀ ਹੈਗੀ ਹੈ, ਤਾਂ ਉਦੋਂ ਜਿਵੇਂ ਮੈਂ ਪਹਿਲਾਂ ਕਿਹਾ ਸੀ, ਪੋਲੀਟੀਕਲ ਸੈਟਅਪ ਵੀ ਇਸ ਚੇਂਜ ਨੂੰ ਅਡੋਪਟ ਕਰਨਾ ਸ਼ੁਰੂ ਕਰ ਦਿੰਦਾ ਹੈਗਾ। ਜਿਵੇਂ ਹੁਣ ਪੋਲੀਟੀਕਲ ਸਿਸਟਮ ਨੇ ਅਡੋਪਟ ਕੀਤਾ, ਜਿਵੇਂ ਹੁਣ ਆਰਮੀ ਲਈ ਟ੍ਰੇਨਿੰਗ, ਇੱਕ ਮਹਾਰਾਜਾ ਰਣਜੀਤ ਅਕੈਡਮੀ ਹੈ ਆਪਣਾ ਮੋਹਾਲੀ ਦੇ ਵਿੱਚ ਸਰਕਾਰੀ, ਤਾਂ ਉਹਦੇ ਵਿੱਚ ਹੁਣ ਕੁੜੀਆਂ ਨੂੰ ਮਿਲਟਰੀ 'ਚ ਭੇਜਣ ਲਈ ਫ੍ਰੀ ਆਫ ਕੋਸਟ ਸਕੀਮ ਹੈ। ਅਤੇ ਉਹ ਚੇਂਜ ਹੈ ਕਿ ਕੁੜੀਆਂ ਹੁਣ ਆ ਰਹੀਆਂ ਨੇ ਅੱਗੇ, ਕੁੜੀਆਂ ਹੁਣ ਅੱਗੇ ਆ ਰਹੀਆਂ ਨੇ, ਅੱਗੇ ਜਾ ਰਹੀਆਂ ਨੇ, ਤਾਂ ਉਹ ਸਪੇਸ ਜਿਹੜੀ ਸੀਗੀ ਫੇਰ ਬਣਨੀ ਸ਼ੁਰੂ ਹੋ ਜਾਂਦੀ ਹੈਗੀ ਹੈ। ਪੋਲੀਟੀਕਲ ਸੈਟਅਪ ਸਿਸਟਮ ਹੈ ਜਿਹੜਾ, ਉਵੇਂ ਉਵੇਂ ਸਪੇਸ ਦੇਣੀ ਸ਼ੁਰੂ ਕਰ ਦਿੰਦਾ ਹੈਗਾ। ਸੋ ਮੇਰਾ ਇਹ ਸਾਰੇ ਦਾ ਜਿਹੜਾ ਗੱਲ ਕਰਨ ਦਾ ਪਰਪਸ ਸੀਗਾ, ਉਹ ਇਹ ਸੀਗਾ ਕਿ ਬੇਸ਼ੱਕ ਕੁੜੀਆਂ ਦੀ ਰੇਸ਼ੋ ਘੱਟ ਹੈ, ਬਟ ਸੋਸਾਇਟੀ ਜਿਹੜੀ ਸਪੇਸ ਹੈ ਉਹ ਜਦੋਂ ਜਦੋਂ ਵੀ ਉਹ ਸਪੇਸ ਕ੍ਰੀਏਟ ਕਰਨ ਦਾ ਇਨਵਾਇਰਮੈਂਟ ਬਣਦਾ ਹੈ, ਤਾਂ ਸੋਸਾਇਟੀ ਸਪੇਸ ਕ੍ਰੀਏਟ ਕਰ ਰਹੀ ਹੈਗੀ ਹੈ ਕੁੜੀਆਂ ਵਾਸਤੇ। ਅਤੇ ਜਿਹੜੀ ਕੁੜੀਆਂ ਦੀ ਗਿਣਤੀ ਹੈ, ਰੇਸ਼ੋ ਹੈ, ਉਹ ਵੀ ਜ਼ਿਆਦਾ ਵੱਧ ਰਹੀ ਹੈਗੀ ਹੈ। ਔਰ ਦੂਸਰਾ ਜਿਹੜਾ ਸੀਗਾ ਡੋਰੀ ਵਾਲਾ ਸੀਗਾ ਸਿਸਟਮ, ਕਿ ਜਦੋਂ ਕੁੜੀਆਂ ਨੂੰ ਮਾਰਨ ਦਾ, ਇਹ ਵੀ ਇੱਕ ਕਾਰਨ ਬਣਿਆ ਕਿ ਉਹਨਾਂ ਦੇ ਵਿਆਹ 'ਤੇ ਬਹੁਤ ਪੈਸੇ ਲੱਗਦੇ ਨੇ, ਤਾਂ ਉਹ ਵੀ ਸੁਸਾਇਟੀ ਨੇ ਆਪਣੇ ਆਪ ਹੀ, ਜਿਵੇਂ ਇਕਨੋਮਿਕ ਸਿਸਟਮ ਨੇ, ਉਹਦੇ ਵਿੱਚ ਇਸ ਤਰ੍ਹਾਂ ਦੀ ਚੇਂਜ ਲੈ ਕੇ ਆਉਂਦੀ ਕਿ ਉਹਦੇ ਵਿੱਚ ਜਿਹੜੀਆਂ ਕੁੜੀਆਂ ਨੇ ਹੁਣ ਉਹ ਸ਼ੁਰੂ ਹੋ ਗਿਆ ਡੋਰੀ ਲੈ ਵੀ ਰਹੀਆਂ ਨੇ। ਹੁਣ ਤੁਸੀਂ ਜੇ ਤੁਸੀਂ ਪੰਜਾਬੀ ਵਰਨਾਕੂਲਰ ਨਿਊਜ਼ਪੇਪਰ ਦੇਖੋਗੇ, ਅਜੀਤ ਹੈ, ਪੰਜਾਬੀ ਟ੍ਰਿਬਿਊਨ ਹੈ, ਜਗ ਬਾਣੀ ਹੈ, ਤਾਂ ਉਹਦੇ ਵਿੱਚ ਲਿਖਿਆ ਹੁੰਦਾ ਜਿਹੜੀ ਕੁੜੀ ਨੇ 6 ਬੈਂਡ ਲਏ ਆ, 7 ਬੈਂਡ ਲਏ ਆ, ਤਾਂ ਉੱਥੇ ਜਿਹੜਾ ਵਿਆਹ ਦਾ ਸਾਰਾ ਖਰਚਾ ਉਹ ਲੜਕੇ ਵਾਲੇ ਨੂੰ ਕਰਨਾ ਹੁੰਦਾ, ਅਤੇ ਲੜਕੇ ਵੀ ਜਿਹੜੇ ਹੁੰਦੇ ਨੇ ਉਹ ਲਾਈਨਾਂ ਬਣਾ ਕੇ ਖੜੇ ਹੁੰਦੇ ਨੇ ਕਿ ਅਸੀਂ ਕਰਾਂਗੇ ਖਰਚਾ। ਤਾਂ ਉਹਦੇ 'ਚ ਕੀ ਹੈ ਕਿ ਜਦੋਂ ਸੁਸਾਇਟੀ ਦੇ ਇਕਨੋਮਿਕ ਸਿਸਟਮ ਨੇ ਸਪੇਸ ਦਿੱਤੀ, ਲੜਕੀ ਨੇ ਆਪਣੀ ਕਪੈਸਿਟੀ ਮੁਤਾਬਕ ਪਰਫੋਰਮ ਕੀਤਾ, ਤਾਂ ਉਹ ਸਪੇਸ ਬਣ ਜਾਂਦੀ ਹੈ ਜਿਹਦੇ ਵਿੱਚ ਲੜਕੀ ਨੂੰ ਨਵੇਂ ਰੋਲ ਮਿਲ ਜਾਂਦੇ ਨੇ। ਜਦੋਂ ਲੜਕੀ ਨੂੰ ਨਵੇਂ ਰੋਲ ਮਿਲ ਜਾਂਦੇ ਨੇ ਤਾਂ ਉਹ ਚੇਂਜ ਆਉਂਦੀ ਹੈਗੀ। ਚੇਂਜ ਇਕੱਲੇ ਲੜਕੀ ਦੀ ਜ਼ਿੰਦਗੀ 'ਚ ਨਹੀਂ ਆਉਂਦੀ ਹੈਗੀ, ਉਹ ਫਿਰ ਸਾਰੇ ਸੋਸ਼ਲ ਸੈਟਅਪ ਦੇ ਵਿੱਚ, ਕਲਚਰ ਦੇ ਵਿੱਚ ਚੇਂਜ ਆਉਂਦੀ ਹੈਗੀ ਹੈ। ਇਸੇ ਤਰ੍ਹਾਂ ਹੀ ਜਦੋਂ ਅਸੀਂ ਦੇਖਦੇ ਹਾਂ ਕਿ ਪੋਲੀਟਿਕਸ ਦੇ ਵਿੱਚ ਫਿਰ ਵੀ ਕੁੜੀਆਂ ਘੱਟ ਨੇ, ਇਸਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਪੋਲੀਟਿਕਸ ਦੇ ਵਿੱਚ ਫਿਰ ਵੀ ਕੁੜੀਆਂ ਘੱਟ ਨੇ, ਪਰ ਫਿਰ ਵੀ ਪੰਜਾਬ ਦੇ ਵਿੱਚ ਮੈਂ ਕਹਿੰਦਾ ਕਿ ਸਾਡੇ ਕੋਲ ਇੱਕ ਫੀਮੇਲ ਮੁੱਖ ਮੰਤਰੀ ਵੀ ਹੈ, ਸਾਡੇ ਕੋਲ SGPC ਦੀ ਪ੍ਰਧਾਨ ਵੀ ਔਰਤ ਰਹਿ ਚੁੱਕੀ ਹੈ, ਅਤੇ ਪਰ ਫਿਰ ਵੀ ਉਨੀ ਪਾਰਟੀਸਪੇਸ਼ਨ ਨਹੀਂ ਹੈ ਜਿੰਨੀ ਪਾਰਟੀਸਪੇਸ਼ਨ ਔਰਤ ਦੀ ਬਣਦੀ ਸੀਗੀ। ਤਾਂ ਇਹਦੇ ਬਾਰੇ ਜਦੋਂ ਆਪਾਂ ਅਨੈਲਿਸਿਸ ਕਰਦੇ ਹੈਗੇ ਹਾਂ ਕਿ ਔਰਤ ਦੀ ਪਾਰਟੀਸਪੇਸ਼ਨ ਕਿਉਂ ਨਹੀਂ ਹੈ ਜ਼ਿਆਦਾ, ਤਾਂ ਜਦੋਂ ਅਸੀਂ ਵਰਲਡ ਓਵਰ ਦੇਖਦੇ ਹਾਂ, ਤਾਂ ਵਰਲਡ ਓਵਰ ਜਦੋਂ ਦੇਖਦੇ ਹਾਂ ਤਾਂ ਇੰਡੀਆ ਦਾ ਜਿਹੜਾ ਰੈਂਕ ਹੈ ਉਹ 143 ਰੈਂਕ ਹੈ ਦੁਨੀਆ ਦੇ ਵਿੱਚ। ਜਦੋਂ ਅਸੀਂ ਪਾਰਲੀਮੈਂਟਰੀ ਸਟੱਡੀਜ਼ ਦੇਖਦੇ ਹਾਂ ਕਿ ਦੁਨੀਆ ਦੇ ਵਿੱਚ ਜਿੰਨੇ
ਦੇਸ਼ਾਂ ਦੇ ਵਿੱਚ ਔਰਤਾਂ ਦੀ ਪਾਰਟੀਸਪੇਸ਼ਨ ਹੈ ਔਰਤਾਂ ਦੇ ਪਾਰਲੀਮੈਂਟ ਦੇ ਵਿੱਚ, ਤਾਂ ਜਿਹੜਾ ਇੰਡੀਆ ਹੈਗਾ ਉਹਦਾ ਰੈਂਕ ਹੈ ਜਿਹੜਾ 143, ਜਿਹੜਾ ਕਿ ਰੈਂਕ ਕੋਈ ਬਹੁਤਾ ਵਧੀਆ ਰੈਂਕ ਨਹੀਂ ਹੈਗਾ, ਬਹੁਤ ਪਿੱਛੇ ਹੋਇਆ ਰੈਂਕ ਹੈ। ਅਤੇ ਉਦੋਂ ਸਾਡੀ ਇਹ ਬਣਦੀ ਹੈ ਸਮਝ ਕੇ ਸ਼ਾਇਦ ਮਾਡਰਨਿਟੀ ਆਉਣ ਦੇ ਨਾਲ, ਸ਼ਾਇਦ ਐਜੂਕੇਸ਼ਨ ਆਉਣ ਦੇ ਨਾਲ ਇਹ ਰੈਂਕ ਹੈ ਜਿਹੜਾ ਅਪ ਹੋ ਜਾਏਗਾ, ਇਹ ਰੈਂਕ ਜਿਹੜਾ ਹੈਗਾ ਉੱਪਰ ਜਾਏਗਾ ਜਿਵੇਂ ਜਿਵੇਂ ਲੋਕ ਪੜ੍ਹ ਲਿਖ ਵੱਧ ਜਾਣਗੇ, ਜਿਵੇਂ ਜਿਵੇਂ ਲੋਕ ਮਾਡਰਨ ਹੋ ਜਾਣਗੇ। ਤਾਂ ਇਹ ਇੱਕ ਬਣਿਆ ਹੋਇਆ ਸੀਗਾ ਹਾਈਪੋਥੀਸਿਸ ਸੀਗਾ ਕਿ ਮਾਡਰਨਿਟੀ ਆਉਣ ਦੇ ਨਾਲ ਔਰਤ ਨੂੰ ਜ਼ਿਆਦਾ ਰੋਲ ਮਿਲੇਗਾ। ਬਟ ਜਿਹੜਾ ਮਾਡਰਨਿਟੀ ਦਾ ਕਨਸੈਪਟ ਹੈ ਇਹ ਕਮਰਸ਼ੀਅਲਾਈਜੇਸ਼ਨ ਅਤੇ ਮਾਰਕੀਟ ਯੂਐਸਏ ਦਿਖਣਾ ਚਾਹੀਦਾ ਸੀਗਾ ਪਹਿਲੇ ਨੰਬਰ 'ਤੇ, ਸਾਨੂੰ ਯੂਕੇ ਦਿਖਣਾ ਚਾਹੀਦਾ ਸੀ, ਜਰਮਨੀ ਦਿਖਣਾ ਚਾਹੀਦਾ ਸੀ, ਜਾਂ ਕੋਈ ਯੂਰੋਪੀਅਨ ਕੰਟਰੀ ਦਿਖਣਾ, ਪਰ ਪਹਿਲੇ ਨੰਬਰ 'ਤੇ ਰਵਾਂਡਾ, ਰਵਾਂਡਾ ਕੰਟਰੀ ਪਹਿਲੇ ਨੰਬਰ 'ਤੇ। ਹੁਣ ਕਾਰਨ ਕੀ ਬਣਦਾ ਹੈਗਾ ਕਿ ਉੱਥੇ ਔਰਤਾਂ ਦੀ ਪਾਰਟੀਸਪੇਸ਼ਨ ਵੱਧਦੀ ਹੈਗੀ ਹੈ ਜਿੱਥੇ ਸੋਸ਼ਲ ਕਲਚਰ ਦੇ ਵਿੱਚ ਔਰਤਾਂ ਨੂੰ ਜ਼ਿਆਦਾ ਸਪੇਸ ਮਿਲਦਾ ਹੈਗਾ। ਹੁਣ ਰਵਾਂਡਾ ਦੇ ਵਿੱਚ ਜਿਹੜੇ ਪਾਰਲੀਮੈਂਟ ਹੈ ਉਹਦਾ 61% ਜਿਹੜੀਆਂ ਮੈਂਬਰਸ ਨੇ ਉਹ 61% ਜਿਹੜੀਆਂ ਮੈਂਬਰਸ ਨੇ ਉਹ ਔਰਤਾਂ ਨੇ। ਜਿਹੜਾ ਯੂਐਸਏ ਦੇ ਵਿੱਚ ਸਿਰਫ 23% ਜਿਹੜੀਆਂ ਉਹਨਾਂ ਦੇ ਕਾਂਗਰਸ ਦੀਆਂ ਮੈਂਬਰ ਨੇ 23% ਯੂਐਸਏ ਦੇ ਵਿੱਚ, ਔਰ ਯੂਐਸਏ ਦਾ ਰੈਂਕ ਹੈ 83ਵਾਂ ਰੈਂਕ ਹੈ। ਹੁਣ ਮਾਡਰਨਿਟੀ ਦੇ ਵਿੱਚ ਯੂਐਸਏ ਜਿਹੜਾ ਉਹ ਝੰਡਾ ਬਰਦਾਰ ਹੈ ਪੂਰੀ ਦੁਨੀਆ ਤੋਂ, ਅਸੀਂ ਉਹਨੂੰ ਮੋਡਰੇਟ ਸੁਸਾਇਟੀ ਮੰਨਦੇ ਹਾਂ, ਐਡਵਾਂਸ ਸੁਸਾਇਟੀ ਮੰਨਦੇ ਹਾਂ। ਬਟ ਜਦੋਂ ਔਰਤਾਂ ਦੀ ਗੱਲ ਆਉਂਦੀ ਹੈ ਤਾਂ ਹਜੇ ਤੱਕ ਯੂਐਸਏ ਦੇ ਵਿੱਚ ਕੋਈ ਔਰਤ ਪ੍ਰੈਜੀਡੈਂਟ ਨਹੀਂ ਬਣ ਸਕੀ ਹੈਗੀ। ਤਾਂ ਇਹ ਜਿਹੜੇ ਕਾਰਨ ਨੇ ਇਹਦੇ ਵਿੱਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਸੁਸਾਇਟੀ ਜਦੋਂ ਸਪੇਸ ਕ੍ਰੀਏਟ ਕਰਦੀ ਹੈਗੀ ਹੈ ਤਾਂ ਉਦੋਂ ਹੀ ਪੋਲੀਟੀਕਲ ਸਪੇਸ ਕ੍ਰੀਏਟ ਹੁੰਦੀ ਹੈਗੀ ਹੈ। ਹੁਣ ਕਲਚਰ ਦੇ ਵਿੱਚ ਜਦੋਂ ਅਸੀਂ ਐਂਗਲ ਦੇਖਦੇ ਹਾਂ ਤਾਂ ਰਵਾਂਡਾ ਦੀ ਸੁਸਾਇਟੀ ਹੈ ਜਿਹੜੀ ਇਹਦੇ ਵਿੱਚ ਔਰਤ ਨੂੰ ਜ਼ਿਆਦਾ ਵੱਡੇ ਰੋਲ ਦਿੱਤੇ ਗਏ ਨੇ ਮੁੱਢੋਂ ਹੀ। ਪਰ ਜਦੋਂ ਅਸੀਂ ਦੂਸਰੀਆਂ ਖਾਸ ਕਰਕੇ ਜਿਹੜੀਆਂ ਪੁਰਾਣੀਆਂ ਸਿਵਿਲਾਈਜੇਸ਼ਨਸ ਨੇ ਉਹਦੇ ਵਿੱਚ ਔਰਤ ਦੇ ਰੋਲ, ਖਾਸ ਕਰਕੇ ਚਾਈਨਾ ਦੀ ਸੁਸਾਇਟੀ ਹੈ ਜਿਵੇਂ, ਜਾਂ ਇੰਡੀਆ ਦੀ ਸੁਸਾਇਟੀ ਹੈ, ਇਹਦੇ ਵਿੱਚ ਜਿਹੜੇ ਔਰਤਾਂ ਦੇ ਹਿੱਸੇ ਜਿਹੜਾ ਰੋਲ ਆਇਆ ਸੀ ਉਹਦੇ 'ਚ ਸਿਆਸਤ ਨਹੀਂ ਸੀਗੀ ਉਨੀ, ਔਰ ਉਹਦੇ ਕਰਕੇ ਉਹ ਚੇਂਜ ਨਹੀਂ ਆ ਰਿਹਾ ਹੈਗਾ ਹਜੇ ਤੱਕ। ਈਵਨ ਹਜੇ ਤੱਕ ਵੀ ਜਦੋਂ ਅਸੀਂ ਔਰਤ ਦੀ ਗੱਲ ਕਰਦੇ ਹੈਗੇ ਹਾਂ ਤਾਂ ਉਹਦੇ ਵਿੱਚ ਜਦੋਂ ਔਰਤ ਕੋਈ ਪੋਲੀਟਿਕਸ ਦੇ ਵਿੱਚ ਆਉਂਦੀ ਹੈਗੀ ਹੈ ਤਾਂ ਉਹ ਉਹਦੇ ਕਰੈਕਟਰ ਦੇ ਉੱਤੇ ਵੀ ਕਾਫੀ ਤਰ੍ਹਾਂ ਦੇ ਜਿਹੜੇ ਹੈਗੇ ਨੇ ਉਹ ਅਨਸ਼ਨ ਲਗਾਏ ਜਾਂਦੇ ਨੇ। ਅਤੇ ਜਿਹੜਾ ਇੱਥੋਂ ਦੀ ਇੱਕ ਸਟੱਡੀ ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੁੰਦਾ ਵੀ ਜਦੋਂ ਅਸੀਂ ਕਹਿੰਦੇ ਹਾਂ ਵੀ ਜਦੋਂ ਅਸੀਂ ਔਰਤ ਪੋਲੀਟਿਕਸ ਦੇ ਵਿੱਚ ਆਉਂਦੀ ਹੈ ਅਤੇ ਅਸੀਂ ਉਹਦੇ ਕਰੈਕਟਰ ਬਾਰੇ, ਸੁਸਾਇਟੀ ਹੈ ਜਿਹੜੀ ਉਹ ਬੁਰਾ ਭਲਾ ਬੋਲਦੀ ਹੈ ਕਿ ਜੇ ਕੋਈ ਲੀਡਰ ਬਣ ਰਹੀ ਹੈਗੀ ਹੈ ਤਾਂ ਇਹ ਜ਼ਰੂਰ ਹੀ ਇਹਦਾ ਕਰੈਕਟਰ ਉਹੋ ਜਿਹਾ ਨਹੀਂ ਹੋਏਗਾ ਜਿਹੋ ਜਿਹਾ ਸੁਸਾਇਟੀ ਇੱਕ ਔਰਤ ਤੋਂ ਉਮੀਦ ਕਰਦੀ ਹੈਗੀ ਹੈ। ਤਾਂ ਸਾਨੂੰ ਇਹ ਲੱਗਦਾ ਹੈਗਾ ਕਿ ਸ਼ਾਇਦ ਸਾਡੀ ਇੰਡੀਅਨ ਸੁਸਾਇਟੀ ਇੱਕ ਕਲੋਜ਼ ਸੁਸਾਇਟੀ ਜਾਂ ਟ੍ਰੈਡੀਸ਼ਨਲ ਕੰਜ਼ਰਵੇਟਿਵ ਸੁਸਾਇਟੀ, ਪਰ ਇਹਦੇ ਵਿੱਚ ਨਾ ਇੱਕ ਬੜੀ 2018 ਦੇ ਵਿੱਚ ਨਾ ਇੱਕ ਯੂਰਪੀਅਨ ਪਾਰਲੀਮੈਂਟ ਦੇ ਉੱਤੇ ਸਟੱਡੀ ਹੋਈ ਹੈਗੀ ਹੈ। ਯੂਰਪ ਦੇ ਜਿੰਨੇ ਦੇਸ਼ਾਂ ਦੇ ਪਾਰਲੀਮੈਂਟ ਸੀ ਉਹਨਾਂ ਦੇ ਜਿਹੜੇ ਵਿਮੈਨ ਮੈਂਬਰ ਸੀਗੇ ਉਹਨਾਂ ਦਾ ਇੱਕ ਸਰਵੇ ਕੀਤਾ ਗਿਆ ਸੀ, ਮੈਂ ਤੁਹਾਨੂੰ ਸਰਵੇ ਦੇ ਥੋੜ੍ਹੇ ਜਿਹੇ ਡਾਟੇ ਦੱਸਦਾ ਹੈਗਾ, ਤਾਂ ਉਹਦੇ ਨਾਲ ਇੱਕ ਪਿਕਚਰ ਕਲੀਅਰ ਹੋਏਗੀ ਕਿ ਜਿਹੜੀ ਅਸੀਂ ਐਡਵਾਂਸ ਕੰਟਰੀ ਕਹਿੰਦੇ ਹਾਂ ਉਹਦੇ ਵਿੱਚ ਜਿਹੜਾ ਸੋਸ਼ਲ ਸਿਸਟਮ ਹੈ ਅਤੇ ਸੋਸ਼ਲ ਰਿਚੁਅਲਸ ਨੇ ਉਹ ਕਿਵੇਂ ਕੰਜ਼ਰਵੇਟਿਵ ਰਹਿੰਦੀਆਂ ਨੇ। ਉਹਦੇ ਵਿੱਚ ਹੈਗਾ ਜਿਹੜਾ 85% ਜਿਹੜੀਆਂ ਵਿਮੈਨ ਪਾਰਲੀਮੈਂਟ ਸੀਗੀਆਂ ਉਹਨਾਂ ਨੇ ਸਾਈਕੋਲੋਜੀਕਲ ਵਾਇਲੈਂਸ ਮੰਨੀ ਹੈ ਕਿ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ
ਪਰੇਸ਼ਾਨ ਕੀਤਾ ਜਾਂਦਾ ਹੈਗਾ। ਔਰ 47% ਔਰਤਾਂ ਨੇ ਮੰਨਿਆ ਹੈਗਾ ਪਾਰਲੀਮੈਂਟਰੀ ਕਿ ਉਹਨਾਂ ਨੂੰ ਜਿਹੜੀਆਂ ਡੈਥ ਥਰੈਟ ਨੇ, ਜਿਹੜੀਆਂ ਧਮਕੀਆਂ ਨੇ ਡੈਥ ਦੀਆਂ ਔਰ ਕੁੱਟਮਾਰ ਕਰਨ ਦੀਆਂ ਔਰ ਈਵਨ ਰੇਪ ਦੀਆਂ ਜਿਹੜੀਆਂ 47% ਔਰਤਾਂ ਨੂੰ ਇਹ ਮਿਲੀਆਂ ਨੇ। ਔਰ 1/4 ਜਿਹੜੀਆਂ ਉਹਨਾਂ ਨੇ ਇਹ ਮੰਨਿਆ ਹੈਗਾ ਕਿ ਇਸ ਕੋਰਸ ਦੇ ਦੌਰਾਨ ਉਹਨਾਂ ਦੀ ਸੈਕਸੁਅਲ ਵਾਇਲੈਂਸ ਹੋਈ ਹੈਗੀ ਹੈ। 1/4, 25%। ਔਰ ਇਹ ਯੂਰਪੀਅਨ ਕੰਟਰੀਜ਼ ਦੀ ਸਟੱਡੀ ਹੈ, ਇਹ ਕੋਈ ਏਸ਼ੀਅਨ ਜਾਂ ਕੰਜ਼ਰਵੇਟਿਵ ਸੋਸਾਇਟੀ ਦੀ ਸਟੱਡੀ ਨਹੀਂ ਹੈ, ਯੂਰਪੀਅਨ ਕੰਟਰੀਜ਼ ਦੀ ਸਟੱਡੀ ਹੈਗੀ ਹੈ। ਔਰ ਉਹਦੇ ਵਿੱਚ 2018 ਦੀ ਲੇਟੈਸਟ ਜਿਹੜੀ 2018 ਦੀ ਲੇਟੈਸਟ ਸਟੱਡੀ ਹੈ ਜਿਹਦੇ ਵਿੱਚ ਇਹ ਗੱਲਾਂ ਦਾ ਸਾਹਮਣੇ ਆਇਆ ਹੈਗਾ। ਜਦੋਂ ਅਸੀਂ ਹੁਣ ਪੰਜਾਬ ਦੇ ਵਰਡ ਦਾ ਦੇਖ ਲਿਆ ਤਾਂ ਪੰਜਾਬ ਦੀ ਸੋਸਾਇਟੀ ਦੇ ਉੱਤੇ ਵੀ ਜਿਹੜਾ ਪਿਛਲੇ 70 ਸਾਲਾਂ ਤੋਂ ਜਿਹੜਾ ਪ੍ਰਭਾਵ ਪੈ ਰਿਹਾ ਹੈਗਾ ਉਹ ਇੰਡੀਅਨ ਸੋਸਾਇਟੀ ਦਾ ਜ਼ਿਆਦਾ ਪੈ ਰਿਹਾ। ਮੈਂ ਇੰਡੀਅਨ ਸੋਸਾਇਟੀ ਦਾ ਤਾਂ ਕਹਿ ਰਿਹਾ ਕਿਉਂਕਿ ਪੰਜਾਬ ਜਿਹੜਾ ਹੈਗਾ ਇਹ ਕਲਚਰਲੀ ਇੰਡੀਅਨ ਸੋਸਾਇਟੀ ਤੋਂ ਵੱਖਰਾ ਔਰ ਪਾਕਿਸਤਾਨ ਦੀ ਸੋਸਾਇਟੀ ਦੇ ਜ਼ਿਆਦਾ ਨੇੜੇ ਹੈਗਾ। ਸਾਡਾ ਭਾਸ਼ਾ, ਸਾਡੀ ਹਿਸਟਰੀ, ਸਾਡਾ ਖਾਣ ਪੀਣ, ਸਾਡਾ ਪਹਿਰਾਵਾ, ਅਸੀਂ ਅੰਬਾਲੇ ਤੋਂ ਗਾਂਹ ਚਲੇ ਜਾਵਾਂਗੇ ਤਾਂ ਹੋਰ ਭਾਸ਼ਾ ਸ਼ੁਰੂ ਹੋ ਜਾਂਦੀ ਹੈ, ਪਰ ਅਸੀਂ ਪਾਕਿਸਤਾਨ ਵੱਲ ਨੂੰ 200-300 ਕਿਲੋਮੀਟਰ ਤੱਕ ਜਾ ਸਕਦੇ ਹਾਂ ਜਿੱਥੇ ਸਾਨੂੰ ਸਾਡੇ ਵਰਗੇ ਲੋਕ, ਸਾਡੇ ਵਰਗਾ ਖਾਣ ਪੀਣ ਦਿਸੇਗਾ, ਸਾਡਾ ਸਾਡੀ ਭਾਸ਼ਾ ਬੋਲਣ ਵਾਲੇ ਲੋਕ ਦਿਸਣਗੇ। ਅਤੇ ਬਟ ਹੁਣ ਆਜ਼ਾਦੀ ਤੋਂ ਬਾਅਦ, 47 ਤੋਂ ਬਾਅਦ ਸਾਡੇ 'ਤੇ ਜਿਹੜਾ ਸਾਡੀ ਭਾਸ਼ਾ ਦੇ ਵਿੱਚ ਵੀ ਜਿਹੜੇ ਅੱਖਰ ਹੁਣ ਆ ਰਹੇ ਨੇ ਉਹ ਸੰਸਕ੍ਰਿਤ ਵਰਜ਼ਨ ਦੇ ਅੱਖਰ ਜ਼ਿਆਦਾ ਆ ਰਹੇ ਨੇ, ਤਾਂ ਸਾਡੇ ਖਾਣ ਪੀਣ ਦੇ ਵਿੱਚ, ਸਾਡੇ ਸੋਚਣ ਦੇ ਵਿੱਚ ਜੋ ਅਸਰ ਜਿਹੜਾ ਜ਼ਿਆਦਾ ਪ੍ਰਭਾਵ ਪੈ ਰਿਹਾ ਹੈਗਾ ਉਹ ਇੰਡੀਅਨ ਕਲਚਰ ਦਾ ਪੈ ਰਿਹਾ ਹੈਗਾ। ਤਾਂ ਜਦੋਂ ਅਸੀਂ ਇੰਡੀਅਨ ਸੋਸਾਇਟੀ ਦੇ ਵਿੱਚ ਦੇਖਦੇ ਹਾਂ ਕਿ ਇੰਡੀਅਨ ਸੋਸਾਇਟੀ ਦੇ ਵਿੱਚ ਔਰਤ ਦਾ ਜਿਹੜਾ ਪਾਰਟੀਸਪੇਸ਼ਨ ਉਹ ਕਿਸ ਤਰ੍ਹਾਂ ਦੀ ਰਹੀ ਹੈਗੀ ਹੈ, ਤਾਂ ਜਿਹੜੀ ਇੰਡੀਅਨ ਸੋਸਾਇਟੀ ਆ ਉਹਦੇ ਵਿੱਚ ਜਿਹੜੀ ਔਰਤ ਦੀ ਪਾਰਟੀਸਪੇਸ਼ਨ ਆ ਜਿਹੜੀ ਉਹ ਪਹਿਲੀ ਵਾਰ ਜਦੋਂ ਡਿਮਾਂਡ ਕੀਤੀ ਗਈ ਕਿ ਔਰਤਾਂ ਨੂੰ ਜ਼ਿਆਦਾ ਰੋਲ ਚਾਹੀਦੀਆਂ, ਤਾਂ ਇਹ ਇੱਕ ਸਵਦੇਸ਼ੀ ਮੂਵਮੈਂਟ ਚੱਲੀ ਸੀਗੀ ਬੰਗਾਲ ਦੇ ਵਿੱਚ 1905 ਤੋਂ ਲੈ ਕੇ 1908 ਤੱਕ ਜ਼ਿਆਦਾ ਐਕਟਿਵ ਰਹੀ ਹੈ। ਤਾਂ ਉਹਦੇ ਵਿੱਚ ਔਰਤਾਂ ਦਾ ਜਿਹੜਾ ਦੀ ਪਾਰਟੀਸਪੇਸ਼ਨ ਦੇ ਉੱਤੇ ਕਾਫੀ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਅਸੀਂ ਇੰਡੀਪੈਂਡੈਂਟ ਮੂਵਮੈਂਟ ਜੇਕਰ ਅਸੀਂ ਇਹਦੇ ਵਿੱਚ ਆਉਣਾ ਹੈਗਾ, ਸਵਦੇਸ਼ੀ ਅਪਣਾਉਣਾ ਹੈਗਾ, ਤਾਂ ਸਵਦੇਸ਼ੀ ਦੇ ਵਿੱਚ ਔਰਤ ਤੋਂ ਬਿਨਾਂ ਸਵਦੇਸ਼ੀ ਕਰਨ ਦਾ ਜਿਹੜਾ ਸੁਪਨਾ ਉਹ ਅਸੀਂ ਸੋਚ ਵੀ ਨਹੀਂ ਸਕਦੇ ਹੈਗੇ। ਉਸ ਤੋਂ ਬਾਅਦ ਫਿਰ ਕਿਉਂਕਿ ਇੰਗਲੈਂਡ ਦੇ ਵਿੱਚ ਉਸੇ ਵਕਤ 20ਵੀਂ ਸਦੀ ਦੇ ਵਿੱਚ ਔਰਤਾਂ ਦਾ ਸੰਘਰਸ਼ ਚੱਲ ਰਿਹਾ ਸੀ ਵੋਟ ਲੈਣ ਲਈ, ਅਤੇ ਇੰਗਲੈਂਡ ਦੀਆਂ ਔਰਤਾਂ ਲਗਾਤਾਰ ਇੰਡੀਆ ਦੇ ਵਿੱਚ ਵੀ ਆਉਂਦੀਆਂ ਸੀ, ਇੰਡੀਆ ਦੇ ਵਿੱਚ ਬਕਾਇਦਾ ਰੈਲੀਆਂ ਵੀ ਕਰਦੀਆਂ ਸੀ। ਔਰ ਉਹਦੇ ਤਹਿਤ ਹੀ ਉਸੇ ਪ੍ਰੋਸੈਸ ਦੇ ਥਰੂ ਹੀ ਮਦਰਾਸ ਦੇ ਵਿੱਚ ਇੱਕ ਐਸੋਸੀਏਸ਼ਨ ਬਣੀ ਸੀ, ਵਿਮੈਨਸ ਇੰਡੀਅਨ ਐਸੋਸੀਏਸ਼ਨ, ਇਹ ਬਣੀ ਸੀਗੀ 1917 ਦੇ ਵਿੱਚ ਮਦਰਾਸ ਦੇ ਵਿੱਚ। ਔਰ ਇਸ ਐਸੋਸੀਏਸ਼ਨ ਨੇ ਜਿਹੜਾ ਕੰਮ ਸ਼ੁਰੂ ਕੀਤਾ ਉਹ ਇਹ ਕੀਤਾ ਸੀਗਾ ਕਿ ਔਰਤਾਂ ਨੂੰ ਵੋਟਿੰਗ ਰਾਈਟ ਆ ਜਿਹੜੇ ਉਹ ਹੋਣੇ ਚਾਹੀਦੇ ਨੇ, ਔਰਤ ਨੂੰ ਵੋਟਿੰਗ ਰਾਈਟ ਨਹੀਂ ਸੀਗੇ, ਔਰਤ ਨੂੰ ਜਿਹੜੇ ਵੋਟਿੰਗ ਰਾਈਟਸ ਨੇ ਉਹ ਹੋਣੇ ਚਾਹੀਦੇ ਨੇ। ਇਹ ਲਗਾਤਾਰ ਕਾਂਗਰਸ ਦੇ ਲੀਡਰਸ ਦੇ ਲਈ ਅੱਗੇ ਵੀ ਔਰ ਸਾਰੇ ਥਾਵਾਂ ਦੇ ਉੱਤੇ ਔਰਤਾਂ ਦੇ ਵੋਟਿੰਗ ਰਾਈਟਸ ਦੀ ਜਿਹੜੀ ਗੁਹਾਰ ਸੀ ਲੱਗਦੀ ਰਹੀ ਸੀਗੀ। ਤਾਂ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਜਿਹੜਾ ਔਰਤਾਂ ਨੂੰ ਲਿਮਿਟਡ ਵੋਟਿੰਗ ਰਾਈਟਸ ਮਿਲੇ, ਲਿਮਿਟਡ ਮਤਲਬ ਸਿਰਫ ਉਹ ਔਰਤਾਂ ਨੂੰ ਵੋਟਿੰਗ ਰਾਈਟਸ ਸੀਗੀਆਂ, ਇੱਕ ਤਾਂ ਦੋ ਪੈਮਾਨੇ ਸੀਗੇ, ਇੱਕ ਤਾਂ ਜਿਹੜੀਆਂ ਪੜ੍ਹੀਆਂ ਲਿਖੀਆਂ ਸੀਗੀਆਂ, ਅਤੇ ਦੂਸਰਾ ਜਿਹੜਾ ਸੀਗਾ ਕਿ ਜਿਹਨਾਂ ਕੋਲ ਪ੍ਰੋਪਰਟੀ ਜ਼ਿਆਦਾ ਸੀਗੀ, ਪ੍ਰੋਪਰਟੀ ਜ਼ਿਆਦਾ ਸੀ, ਜਾਂ ਤਾਂ ਉਹਨਾਂ ਕੋਲ ਨਿੱਜੀ ਤੌਰ 'ਤੇ ਪ੍ਰੋਪਰਟੀ ਜ਼ਿਆਦਾ ਸੀ, ਜਾਂ ਫਿਰ ਉਹ ਅਜਿਹੇ ਵਿਅਕਤੀ ਦੀਆਂ ਵਾਈਫ ਹੋਣ, ਵਾਈਫ ਹੋਵੇ ਜਿਹਦੇ ਕੋਲ ਜ਼ਿਆਦਾ ਪ੍ਰੋਪਰਟੀ ਹੋਵੇ, ਤਾਂ ਉਹਨਾਂ ਨੂੰ ਫਿਰ ਵੋਟਿੰਗ ਰਾਈਟ
ਦਿੱਤੇ ਗਏ, ਬਟ ਜਦੋਂ 1935 ਦਾ ਐਕਟ ਆਇਆ ਹੈਗਾ ਤਾਂ 1935 ਦੇ ਐਕਟ ਦੇ ਵਿੱਚ ਵਿਮਨਸ ਦੀਆਂ ਕੁਛ ਸੀਟਾਂ ਰਿਜ਼ਰਵ ਕਰ ਦਿੱਤੀਆਂ ਗਈਆਂ, ਔਰ ਉਹਦੇ ਨਤੀਜੇ ਵਜੋਂ ਜਿਹੜਾ ਸੀਗਾ ਪੂਰੇ ਜਿਹੜੇ ਲੈਜੀਸਲੇਚਰ ਸੀਗੇ, ਜਿਹੜੀਆਂ ਅਸੈਂਬਲੀ ਸੀਗੀਆਂ, ਉਹਦੇ ਵਿੱਚ 80 ਔਰਤਾਂ ਜਿਹੜੀਆਂ ਚੁਣ ਕੇ ਆਈਆਂ ਸੀ, ਔਰ 80 ਔਰਤਾਂ ਉਸ ਵਕਤ ਵੱਡਾ ਨੰਬਰ ਸੀ। ਜਿਹੜਾ ਮੈਂ ਤੁਹਾਨੂੰ ਦੱਸਿਆ ਪਹਿਲਾਂ ਗੱਲ ਕੀਤੀ ਸੀ ਕਿ ਪਾਰਲੀਮੈਂਟ ਦੇ ਵਿੱਚ ਅੱਜ ਔਰਤਾਂ ਦੀ ਪਾਰਟੀਸਪੇਸ਼ਨ ਕੀ ਹੈ, ਤਾਂ ਅੱਜ ਅਸੀਂ 143ਵੇਂ ਨੰਬਰ 'ਤੇ ਹਾਂ, ਬਟ 1937 ਦੇ ਇਲੈਕਸ਼ਨ ਸਮੇਂ ਅਸੀਂ ਦੁਨੀਆ ਦੇ ਵਿੱਚ ਤੀਜੇ ਨੰਬਰ 'ਤੇ ਸੀ। ਸਾਡੀਆਂ ਜਿਹੜੀਆਂ ਅਸੈਂਬਲੀ ਸੀਗੀਆਂ ਉਹਦੇ ਵਿੱਚ ਔਰਤਾਂ ਦੀ ਜਿਹੜੀ ਸ਼ਮੂਲੀਅਤ ਸੀਗੀ ਉਹਦੇ ਨੰਬਰ 80 ਸੀ ਜਿਹੜਾ, ਔਰ ਉਹਦੀ ਪਰਸੈਂਟੇਜ ਦੇ ਹਿਸਾਬ ਨਾਲ ਅਸੀਂ ਤੀਸਰੇ ਨੰਬਰ 'ਤੇ ਸੀਗੇ। ਪਹਿਲੇ ਨੰਬਰ 'ਤੇ ਉਸ ਵਕਤ ਯੂਨਾਈਟਡ ਸਟੇਟ ਸੀ, ਔਰ ਦੂਸਰੇ ਨੰਬਰ 'ਤੇ ਸੋਵੀਅਤ ਯੂਨੀਅਨ ਸੀ। ਔਰ ਅਸੀਂ ਜਦੋਂ ਅੱਜ 2020 ਦੇ ਵਿੱਚ ਗੱਲ ਕਰ ਰਹੇ ਹਾਂ ਔਰਤਾਂ ਦੀ ਭਾਗੀਦਾਰੀ ਬਾਰੇ, ਤਾਂ ਉਹਦੇ ਵਿੱਚ ਇੱਕ ਇੰਪੋਰਟੈਂਟ ਆਸਪੈਕਟ ਹੈ ਕਿ ਜਿਹੜੀ 2019 ਦੇ ਇਲੈਕਸ਼ਨ ਹੋਏ ਸੀ ਉਹਦੇ ਵਿੱਚ ਹਜੇ ਤੱਕ ਦੀਆਂ ਸਭ ਤੋਂ ਵੱਧ ਔਰਤਾਂ ਜਿਹੜੀਆਂ ਚੁਣ ਕੇ ਆਈਆਂ ਨੇ ਲੋਕ ਸਭਾ ਦੇ ਵਿੱਚ 78, ਇਹ 14.4% ਔਰਤਾਂ ਨੇ ਜਿਹੜੀਆਂ ਕਿ ਹਜੇ ਤੱਕ ਇੰਡੀਆ ਦੇ ਵਿੱਚ ਕਦੇ ਵੀ ਨਹੀਂ ਹੋਇਆ ਸੀ ਕਿ ਉਹ 78 ਜਿਹੜੀਆਂ ਔਰਤਾਂ ਨੇ ਉਹ ਚੁਣ ਕੇ ਆਈਆਂ। ਵੈਸੇ ਤਾਂ ਇਹ ਜਿਹੜੀ ਚੇਂਜ ਹੈਗੀ ਹੈ ਬੜੀ ਵਿਜੀਬਲ ਹੈ, 1989 ਤੋਂ ਜਿਹੜੀ ਚੇਂਜ ਸ਼ੁਰੂ ਹੋਈ ਹੈ, 1989 ਤੋਂ ਲਗਭਗ ਹਰ ਇਲੈਕਸ਼ਨ ਦੇ ਵਿੱਚ ਸਿਵਾਏ 2004 ਇਲੈਕਸ਼ਨ ਨੂੰ ਛੱਡ ਕੇ ਹਰ ਇਲੈਕਸ਼ਨ ਦੇ ਵਿੱਚ ਜਿਹੜੀਆਂ ਔਰਤਾਂ ਦਾ ਨੰਬਰ ਆ ਉਹ ਵਾਧਾ ਆ ਰਿਹਾ ਹੈਗਾ। ਜਿਵੇਂ 2014 ਦੇ ਵਿੱਚ 61 ਸੀ, 2009 ਦੇ ਵਿੱਚ 59 ਸੀ, ਹਰ ਇਲੈਕਸ਼ਨ ਦੇ ਵਿੱਚ ਜਿਹੜਾ ਹੈਗਾ ਔਰਤਾਂ ਦਾ ਨੰਬਰ ਆ ਜਿਹੜਾ ਉਹ ਵਾਧਾ ਆ ਰਿਹਾ ਹੈਗਾ। ਇਸ ਤੋਂ ਇਲਾਵਾ ਜਿਹੜਾ 2019 ਦਾ ਇਲੈਕਸ਼ਨ ਆ ਉਹ ਇੱਕ ਹੋਰ ਗੱਲੋਂ ਬੜਾ ਇੰਪੋਰਟੈਂਟ ਹੈ ਕਿ ਇਹਦੇ ਵਿੱਚ ਜਿਹੜਾ ਵੋਟਰ ਟਰਨ ਆਊਟ ਸੀਗਾ ਉਹਦੇ ਵਿੱਚ ਇਸ ਵਾਰ ਨਵਾਂ ਰਿਕਾਰਡ ਬਣਿਆ ਹੈਗਾ ਕਿ ਇਸ ਵਾਰ ਔਰਤਾਂ ਨੇ ਜਿਹੜੀ ਵੋਟ ਪਾਈ ਹੈਗੀ ਹੈ, ਠੀਕ ਹੈ, ਔਰਤਾਂ ਦੀ ਟੋਟਲ ਵੋਟਿੰਗ ਸੀਗੀ ਉਹਦੇ ਵਿੱਚ ਜਿਹੜਾ ਟਰਨ ਆਊਟ ਸੀਗਾ ਉਹ ਮਰਦਾਂ ਦੇ ਮੁਕਾਬਲੇ ਪਹਿਲੀ ਵਾਰ ਔਰਤਾਂ ਦਾ ਟਰਨ ਆਊਟ ਹੈ ਜਿਹੜਾ ਉਹ ਜ਼ਿਆਦਾ ਹੋਇਆ ਹੈਗਾ। ਜਿੱਥੇ ਬੰਦਿਆਂ ਦਾ ਮੇਲਸ ਦਾ ਜਿਹੜਾ ਟਰਨ ਆਊਟ ਆ ਉਹ 67% ਹੈ, ਉੱਥੇ ਔਰਤਾਂ ਦੇ ਜਿਹੜਾ ਟਰਨ ਆਊਟ ਆ ਉਹ 67.17 ਹੈ, ਮਤਲਬ 0.1 ਦੇ ਫਰਕ ਨਾਲ ਹੀ ਅੱਗੇ ਉਹਨਾਂ ਦਾ ਬਿਲਕੁਲ ਹਜੇ ਤੱਕ ਔਰਤਾਂ ਦਾ ਬੇਸ਼ੱਕ ਨੱਕ ਹੀ ਅੱਗੇ ਆਇਆ ਹੈਗਾ, ਪਰ ਫਿਰ ਵੀ ਇਹ ਸਾਡੀ 1952 ਤੋਂ ਲੈ ਕੇ 1951 ਤੋਂ ਲੈ ਕੇ ਇਹ ਹੁਣ ਤੱਕ ਦਾ ਜਿਹੜਾ ਹੈਗਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਜਿਹੜਾ ਵਿਮੈਨਸ ਦਾ ਜਿਹੜਾ ਟਰਨ ਆਊਟ ਹੈ ਉਹ ਜ਼ਿਆਦਾ ਹੋਇਆ। ਪਰ ਫਿਰ ਵੀ ਜਿਹੜੀ ਡਿਬੇਟ ਅੱਜ ਕੱਲ੍ਹ ਜਿਹੜੀ ਚੱਲ ਰਹੀ ਹੈਗੀ ਹੈ ਕਿ ਔਰਤਾਂ ਦੀਆਂ ਸੀਟਾਂ ਰਿਜ਼ਰਵ ਨਹੀਂ ਕੀਤੀਆਂ ਗਈਆਂ ਹੈਗੀਆਂ ਨੇ, ਸੀਟਾਂ ਰਿਜ਼ਰਵ ਨਹੀਂ ਕੀਤੀਆਂ ਗਈਆਂ ਹੈਗੀਆਂ। ਉਹਦੇ ਵਿੱਚ ਜਿਹੜਾ ਪਾਰਲੀਮੈਂਟ ਦੇ ਵਿੱਚ 11th ਪਾਰਲੀਮੈਂਟ ਦੇ ਵਿੱਚ 1997 ਦੇ ਵਿੱਚ ਇੱਕ ਬਿੱਲ ਵੀ ਆਇਆ ਸੀਗਾ ਕਿ ਪਾਰਲੀਮੈਂਟ ਦੇ ਵਿੱਚ ਜਿਹੜੀਆਂ ਸੀਟਾਂ ਨੇ, ਅਸੈਂਬਲੀ ਦੇ ਵਿੱਚ ਜਿਹੜੀਆਂ ਸੀਟਾਂ ਨੇ, ਉਹਦਾ 1/3 ਜਿਹੜੀਆਂ ਸੀਟਸ ਨੇ ਔਰਤਾਂ ਲਈ ਰਿਜ਼ਰਵ ਕਰ ਦਿੱਤੀਆਂ ਜਾਣ, ਔਰ ਲਗਭਗ ਜਿਹੜੀਆਂ ਸਾਰੀਆਂ ਮੇਨ ਪਾਰਟੀ ਸੀਗੀਆਂ ਉਹਨਾਂ ਨੇ ਆਪਦੇ ਮੈਨੀਫੈਸਟੋ ਦੇ ਵਿੱਚ ਵੀ ਇਸ ਨੂੰ ਰੱਖਿਆ ਸੀ, ਪਰ ਉਹ ਬਿੱਲ ਕਦੇ ਪਾਸ ਨਹੀਂ ਹੋ ਸਕਿਆ, ਹਜੇ ਤੱਕ ਸਟਿਲ ਪੈਂਡਿੰਗ ਬਿੱਲ ਹੈ। ਪਰ ਇਹਦੇ ਨਾਲ ਹੀ ਜਿਹੜਾ ਇੱਕ ਹੋਰ, ਜਦੋਂ ਅਸੀਂ ਇਹ ਦੇਖਦੇ ਹਾਂ ਵੀ ਇਹ ਪੈਂਡਿੰਗ ਹੀ ਕਿਉਂ ਪਿਆ ਹੈਗਾ, ਤਾਂ ਇਹਦੇ ਨਾਲ ਸਾਨੂੰ ਇੱਕ ਹੋਰ ਜਿਹੜਾ ਬਿੱਲ ਹੈਗਾ ਉਹ ਹੈ 1992 ਦੇ ਵਿੱਚ 73rd and 74th ਅਮੈਂਡਮੈਂਟ ਦਾ। ਉਹਦੇ ਵਿੱਚ ਇਹ ਬਿੱਲ ਆਇਆ ਸੀਗਾ ਕਿ ਔਰਤਾਂ ਨੂੰ 1/3 ਸੀਟਸ ਰਿਜ਼ਰਵ ਕਰ ਦਿੱਤੀਆਂ ਗਈਆਂ ਸੀ, ਔਰ ਉਸ ਤੋਂ ਬਾਅਦ ਉਹ ਪੰਚਾਇਤੀ ਗ੍ਰਾਸਰੂਟ ਲੈਵਲ ਦੇ ਉੱਤੇ ਇਹ ਚੱਲ ਵੀ ਰਿਹਾ ਹੈਗਾ, ਕਾਨੂੰਨ ਜੀ ਦੇ ਵਿੱਚ 1/3 ਜਿਹੜਾ ਹੈਗਾ ਚੱਲ ਰਿਹਾ, 1/3 ਜਿਹੜੀਆਂ ਔਰਤਾਂ ਨੇ ਉਹ ਪਾਰਟੀਸਪੇਟ ਕਰਦੀਆਂ ਨੇ, ਸੀਟਸ ਰਿਜ਼ਰਵ ਨੇ, ਸ਼ਡਿਊਲ ਕਾਸਟ ਔਰਤਾਂ ਲਈ ਵੱਖਰੀਆਂ ਅਤੇ ਜਨਰਲ ਕੈਟਾਗਰੀ ਦੀਆਂ ਔਰਤਾਂ ਲਈ ਵੱਖਰੀਆਂ ਸੀਟਸ ਜਿਹੜੀਆਂ ਰਿਜ਼ਰਵ ਨੇ। ਤਾਂ ਉਹਦੇ ਜਿਹੜੇ ਐਕਸਪੈਰੀਮੈਂਟਸ ਹੋਏ ਉਸ ਤੋਂ ਬਾਅਦ ਜਿਵੇਂ ਇਲੈਕਸ਼ਨ ਦੇ ਵਿੱਚ ਆਈਆਂ ਪੰਚਾਇਤ ਆਈਆਂ, ਔਰ ਉਸ ਦੇ ਉੱਤੇ ਬਹੁਤ ਵੱਡੇ ਪੱਧਰ ਤੱਕ ਜਿਹੜੀਆਂ 2011-12 ਤੱਕ
ਉਹਦੇ ਉੱਤੇ ਪੰਚਾਇਤਾਂ ਦੇ ਉੱਤੇ ਬਹੁਤ ਵੱਡੀ ਗਿਣਤੀ ਵਿੱਚ ਇਹ 'ਤੇ ਰਿਸਰਚ ਵੀ ਹੁੰਦੀ ਰਹੀ, ਖਾਸ ਕਰਕੇ ਔਰਤ ਰੀਪ੍ਰਜੈਂਟੇਟਿਵ ਦੇ ਰੋਲ ਨੂੰ ਲੈ ਕੇ। ਤਾਂ ਉਹਦੇ ਵਿੱਚ ਸਾਊਥ ਦੀਆਂ ਕੁਛ ਸਟੇਟਸ ਨੂੰ ਛੱਡ ਕੇ ਔਰ ਨੌਰਥ ਇੰਡੀਆ ਦੀਆਂ ਲਗਭਗ ਸਾਰੀਆਂ ਸਟੇਟਸ ਨੇ ਹੀ ਇਸ ਸੁਸਾਇਟੀ ਨੇ, ਨੌਰਥ ਇੰਡੀਆ ਦੀ ਸੁਸਾਇਟੀ ਨੇ ਇਸ ਚੇਂਜ ਨੂੰ ਕੋਈ ਬਹੁਤਾ ਗ੍ਰਾਸਰੂਟ ਲੈਵਲ ਦੇ ਉੱਤੇ ਕੋਈ ਬਹੁਤਾ ਵੈਲਕਮ ਚੇਂਜ ਨਹੀਂ ਆਖਿਆ ਗਿਆ। ਔਰਤਾਂ ਇਲੈਕਸ਼ਨ ਵੀ ਕੰਟੈਸਟ ਕਰ ਲੈਂਦੀਆਂ ਸੀ, ਔਰਤਾਂ ਇਲੈਕਸ਼ਨ ਜਿੱਤ ਵੀ ਲੈਂਦੀਆਂ ਸੀ, ਪਰ ਫਿਰ ਵੀ ਜਿਹੜਾ ਉਹਨਾਂ ਦਾ ਰੋਲ ਹੈ ਉਹ ਲਿਮਿਟਡ ਰਹਿੰਦਾ ਸੀ ਔਰ ਉਹ ਇੱਕ ਡਿਪੈਂਡੈਂਟ ਰੋਲ ਸੀਗਾ ਕਿ ਉਹ ਆਪਦੀ ਫੈਮਿਲੀ ਦੇ ਮੇਲ ਮੈਂਬਰ ਦੇ ਉੱਤੇ ਜ਼ਿਆਦਾ ਡਿਪੈਂਡੈਂਟ ਰਹੀਆਂ ਸੀ। ਈਵਨ ਸੁਸਾਇਟੀ ਵੀ ਹੈ ਜਿਹੜੀ ਉਹ ਔਰਤ ਸਰਪੰਚ ਦੇ ਪਤੀ ਨੂੰ ਹੀ ਸਰਪੰਚ ਸਾਹਿਬ ਕਹਿੰਦੀਆਂ ਸੀਗੀਆਂ ਅਤੇ ਪਤੀ ਦੀ ਜੇਬ 'ਚ ਹੀ ਸਟੈਂਪ ਹੁੰਦੀ ਸੀਗੀ ਔਰ ਪਤੀ ਹੀ ਆਪਦੀ ਵਾਈਫ ਦੇ ਸਾਈਨ ਕਰ ਦਿੰਦਾ ਸੀਗਾ। ਇਹ ਸਾਰਾ ਸਿਸਟਮ ਚੱਲਦਾ ਰਿਹਾ ਪਰ ਔਰ ਇਹਦੀ ਜਦੋਂ ਫੀਡਬੈਕ ਵੀ ਗਈ ਤਾਂ ਸੁਸਾਇਟੀ ਨੇ ਜਿਹੜਾ ਇਹਦੇ ਉੱਤੇ, ਮੇਰਾ ਵੀ ਇੱਕ ਸਰਵੇ ਸੀਗਾ ਤਾਂ ਪੰਜਾਬ ਦੇ ਵਿੱਚ ਜਦੋਂ ਅਸੀਂ ਸਰਵੇ ਕੀਤਾ ਸੀਗਾ ਤਾਂ ਮਾਲਵੇ ਨੇ ਅਤੇ ਮਾਝੇ ਨੇ ਇਹਨੂੰ ਕੋਈ ਬਹੁਤਾ ਵੈਲਕਮ ਨਹੀਂ ਕੀਤਾ ਸੀਗਾ। ਦੁਆਬੇ ਦੇ ਵਿੱਚ ਕਿਹਾ ਸੀਗਾ ਕਿ ਵੀ ਠੀਕ ਹੈ ਔਰਤਾਂ ਜੇਕਰ ਅੱਗੇ ਆਉਂਦੀਆਂ ਨੇ ਕੰਮ ਕਰਦੀਆਂ ਨੇ ਤਾਂ ਇਹਨਾਂ ਨੂੰ ਕੁਛ ਨਵਾਂ ਸਿੱਖਣ ਨੂੰ ਮਿਲਦਾ, ਪਰ ਮਾਝਾ ਜਿਹੜਾ ਸੀਗਾ ਉਹ ਟੋਟਲੀ ਇਹਦੀ ਐਂਟੀ ਸੀਗਾ ਕਿ ਔਰਤਾਂ ਦਾ ਕੋਈ ਰੋਲ ਨਹੀਂ ਹੈ ਪੰਚਾਇਤਾਂ ਦੇ ਵਿੱਚ, ਔਰਤਾਂ ਦਾ ਪੰਚਾਇਤਾਂ 'ਚ ਆਉਣਾ ਠੀਕ ਨਹੀਂ ਹੈ। ਤਾਂ ਸੁਸਾਇਟੀ ਸਪੇਸ ਨਹੀਂ ਦੇ ਰਹੀ ਸੀਗੀ, ਜਦ ਤੱਕ ਸੁਸਾਇਟੀ ਸਪੇਸ ਨਹੀਂ ਦਿੰਦੀ ਹੈਗੀ, ਕਿਉਂਕਿ ਮੈਂ ਤੁਹਾਨੂੰ ਦੱਸਾਂ ਕਿ 1951 ਤੋਂ ਲੈ ਕੇ ਜਨਰਲ ਜਿਹੜੀਆਂ ਸੀਟਸ ਨੇ ਔਰ ਈਵਨ ਐਸ ਸੀ ਸੀਟ ਦੇ ਉੱਤੇ ਐਸ ਸੀ ਵਿਮੈਨ ਆ, ਉਹਦੇ ਲਈ ਇਲੈਕਸ਼ਨ ਕੰਟੈਸਟ ਕਰਨ ਦਾ ਰਾਹ ਖੁੱਲ੍ਹਾ, ਬਟ ਔਰਤਾਂ ਕਦੇ ਇਲੈਕਸ਼ਨ ਕੰਟੈਕਸ ਦੇ ਵਿੱਚ ਉਸ ਤਰ੍ਹਾਂ ਅੱਗੇ ਨਹੀਂ ਆ ਰਹੀਆਂ, ਕਿਉਂਕਿ ਜਿੰਨੀਆਂ ਕੁ ਔਰਤਾਂ ਆ ਵੀ ਰਹੀਆਂ ਨੇ ਤਾਂ ਇਹ ਔਰਤਾਂ ਦਾ ਜਦੋਂ ਤੁਸੀਂ ਬੈਕਗ੍ਰਾਉਂਡ ਦੇਖੋਗੇ ਤਾਂ ਮੈਕਸੀਮਮ ਉਹ ਔਰਤਾਂ ਨੇ ਜੋ ਪੋਲੀਟੀਕਲ ਲੀਡਰ ਦੀ ਪਤਨੀ ਹੈ, ਬੇਟੀ ਹੈ, ਨੂੰਹ ਹੈ, ਭੈਣ ਹੈ। ਦੂਸਰੇ ਜੋ ਆਮ ਲੋਕਾਂ ਦੇ ਵਿੱਚ ਔਰਤਾਂ ਦਾ ਸਿਆਸਤ ਦੇ ਵਿੱਚ ਆਉਣ ਦਾ ਜਿਹੜਾ ਰੁਝਾਨ ਘੱਟ ਹੈ, ਉਹਦੇ ਪਿੱਛੇ ਕਾਰਨ ਮੈਂ ਫਿਰ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਉਹਦੇ ਪਿੱਛੇ ਕਾਰਨ ਦੋ ਨੇ ਕਿ ਇੱਕ ਤਾਂ ਕਾਰਨ ਇਹ ਹੈ ਕਿ ਹਜੇ ਤੱਕ ਸੁਸਾਇਟੀ ਦੇ ਵਿੱਚ ਪੋਲੀਟਿਕਸ ਨੂੰ, ਪੋਲੀਟਿਕਸ ਗੇਮ ਨੂੰ, ਪੋਲੀਟੀਕਲ ਗੇਮ ਨੂੰ ਕੋਈ ਬਹੁਤਾ ਚੰਗਾ ਨਹੀਂ ਸਮਝਿਆ ਜਾਂਦਾ ਹੈਗਾ ਅਤੇ ਔਰਤ ਹੈ ਜਿਹੜੀ ਉਹਨੂੰ ਬੜੀ ਪਾਕ ਪਵਿੱਤਰ ਅਤੇ ਇੱਜ਼ਤਦਾਰ ਨਜ਼ਰੀਏ ਦੇ ਨਾਲ, ਇੱਜ਼ਤਦਾਰ ਇੱਕ ਕੰਸੈਪਟ ਦੇ ਵਿੱਚ, ਫਰੇਮਵਰਕ ਦੇ ਵਿੱਚ ਰੱਖਿਆ ਜਾਂਦਾ ਹੈਗਾ। ਅਤੇ ਦੂਸਰਾ ਕਾਰਨ ਹੈਗਾ ਕਿ ਜਿਹੜੀਆਂ ਔਰਤਾਂ ਖੁਦ ਨੇ ਉਹ ਸੁਸਾਇਟੀ ਦਾ ਡਰ ਹੈ ਜਿਹੜਾ, ਉਹਨਾਂ ਨੂੰ ਕਾਨੂੰਨ ਤੌਰ 'ਤੇ ਔਰਤਾਂ ਦਾ ਹੀ ਪਾਰਟੀਸਪੇਸ਼ਨ 'ਤੇ ਕੋਈ ਰੋਕ ਨਹੀਂ ਹੈਗੀ, ਬਟ ਜਿਹੜਾ ਸੋਸ਼ਲ ਸੈਟਅਪ ਹੈ, ਸੋਸ਼ਲ ਸੈਟਅਪ ਦਾ ਜਿਹੜਾ ਡਰ ਹੈ, ਜਿਸ ਤਰ੍ਹਾਂ ਜੇ ਐਸ ਮਿਲ ਕਹਿੰਦਾ ਸੀਗਾ ਕਿ ਜਿਹੜੇ ਸਟੇਟ ਦੇ ਲਾਅ ਨੇ ਉਹ ਜ਼ਿਆਦਾ ਖਤਰਨਾਕ ਨਹੀਂ ਹੁੰਦੇ ਹੈਗੇ, ਜਿਹੜੇ ਸੋਸ਼ਲ ਲਾਅਸ ਨੇ ਉਹ ਜ਼ਿਆਦਾ ਖਤਰਨਾਕ ਹੁੰਦੇ ਨੇ, ਤਾਂ ਜੇ ਹਰਡਲ ਕ੍ਰੀਏਟ ਹੋ ਰਹੀ ਹੈ ਤਾਂ ਸੋਸ਼ਲ ਲਾਅਸ ਵੱਲੋਂ ਜ਼ਿਆਦਾ ਹਰਡਲ ਕ੍ਰੀਏਟ ਹੋ ਰਹੀ ਹੈ, ਕਿਉਂਕਿ ਸੁਸਾਇਟੀ ਨੇ ਇੱਕ ਫਰੇਮਵਰਕ ਬਣਾਇਆ ਹੋਇਆ ਜਿਹਦੇ ਵਿੱਚ ਪੋਲੀਟਿਕਸ ਇੱਕ ਬੈਡ ਗੇਮ ਹੈ, ਸੁਸਾਇਟੀ ਨੇ ਇੱਕ ਫਰੇਮਵਰਕ ਬਣਾਇਆ ਹੋਇਆ ਜਿਹਦੇ ਵਿੱਚ ਜੇ ਔਰਤ ਪੋਲੀਟਿਕਸ ਦੇ ਵਿੱਚ ਪਾਰਟੀਸਪੇਟ ਕਰਦੀ ਹੈਗੀ ਹੈ ਤਾਂ ਉਹ ਉਹਦੇ ਕਰੈਕਟਰ ਦੇ ਉੱਤੇ ਕਹਿਣ ਨੂੰ, ਲੰਚਨ ਲਾਉਣ ਨੂੰ ਸੁਸਾਇਟੀ ਨੂੰ ਬਹੁਤ ਕੁਛ ਮਿਲ ਜਾਂਦਾ ਹੈਗਾ। ਤਾਂ ਦੂਸਰਾ ਇਹਦੇ ਵਿੱਚ ਮੈਂ ਇੱਥੇ ਫੀਦਲ ਕਾਸਤਰੋ ਦਾ ਇੱਕ ਕੋਟੇਸ਼ਨ ਹੈ, ਮੈਂ ਉਹ ਜ਼ਰੂਰ ਕੋਟ ਕਰੂੰਗਾ ਕਿ ਜਿਸ ਤਰ੍ਹਾਂ ਮਾਓ ਨੇ ਕਿਹਾ ਸੀਗਾ ਕਿ ਜਿਹੜੀ ਸ਼ਕਤੀ ਹੈ, ਬਦਲਾਅ ਹੈ, ਰੈਵੋਲੂਸ਼ਨ ਹੈ, ਉਹ ਬੰਦੂਕ ਦੀ ਨਲੀ 'ਚੋਂ ਆਉਂਦੀ ਹੈਗੀ ਹੈ, ਤਾਂ ਫੀਦਲ ਕਾਸਤਰੋ ਨੇ ਉਹਦੇ ਨਾਲ ਅਸਹਿਮਤੀ ਕਰਕੇ 70s ਦੇ ਵਿੱਚ ਇਹ ਆਖਿਆ ਸੀਗਾ ਕਿ ਜਿਹੜੀ ਚੇਂਜ ਹੈ, ਰੈਵੋਲੂਸ਼ਨ ਹੈ, ਇਹ ਨਾ ਬੰਦੂਕ ਦੀ ਨਲੀ 'ਚੋਂ ਆਉਂਦੀ ਹੈਗੀ ਹੈ, ਨਾ ਇਹ ਪੋਲੀਟੀਕਲ ਸੈਟਅਪ 'ਚੋਂ ਆਉਂਦੀ ਹੈਗੀ ਹੈ, ਇਹ ਕਲਚਰ ਦੇ ਵਿੱਚੋਂ ਆਉਂਦੀ ਹੈ, ਇਹ ਆਈਡੀਆ ਦੇ ਵਿੱਚੋਂ ਆਉਂਦੀ ਹੈ, ਵਿਚਾਰਾਂ ਦੇ ਆਉਂਦੀ ਹੈ ਜਾਂ ਸੱਭਿਆਚਾਰ 'ਚੋਂ ਆਉਂਦੀ ਹੈਗੀ ਹੈ। ਜਦ ਤੱਕ ਸੁਸਾਇਟੀ ਸੱਭਿਆਚਾਰ ਇਸ ਤਰ੍ਹਾਂ ਦਾ ਨਹੀਂ ਪਨਪੇਗੀ, ਔਰ ਸੁਸਾਇਟੀ ਦੇ ਵਿੱਚ ਜਿਹੜਾ ਹੈਗਾ, ਜਿਵੇਂ ਮੈਕਸ ਵੈਬਰ ਕਹਿ ਰਿਹਾ ਕਿ ਸੁਸਾਇਟੀ ਦੀ ਚੇਂਜ ਦਾ ਵੀ ਆਪਣਾ ਇੱਕ ਪੇਸ ਹੁੰਦਾ ਹੈਗਾ, ਸੁਸਾਇਟੀ ਦੇ ਵਿੱਚ ਰਾਤੋਂ ਰਾਤ ਕੋਈ ਬਦਲਾਅ ਨਹੀਂ ਆਉਂਦਾ ਹੈਗਾ,
ਸੁਸਾਇਟੀ ਦੀ ਚੇਂਜ ਦਾ ਇੱਕ ਆਪਣਾ ਪੇਸ ਹੁੰਦਾ ਹੈਗਾ, ਤਾਂ ਉਸ ਪੇਸ ਦੇ ਤਹਿਤ ਹੀ ਇਹ ਬਦਲਾਵ ਆਊਗਾ। ਅਤੇ ਜਦੋਂ ਅਸੀਂ ਸਾਡੀ ਸੁਸਾਇਟੀ ਦੀ ਚੇਂਜ ਪੇਸ ਨੂੰ ਚੈੱਕ ਕਰਦੇ ਹਾਂ, ਦੇਖਦੇ ਹਾਂ, ਤਾਂ ਜਿਹੜੇ ਪਿਛਲੇ 10-15 ਵਰੇ ਨੇ ਉਹਦੇ ਵਿੱਚ ਸੁਸਾਇਟੀ ਦੇ ਵਿੱਚ ਜਿਹੜਾ ਖਾਸ ਕਰਕੇ ਔਰਤਾਂ ਦੀ ਭੂਮਿਕਾ ਨੂੰ ਲੈ ਕੇ ਜਿਹੜਾ ਐਟੀਟਿਊਡ ਦੇ ਵਿੱਚ ਜਿਹੜਾ ਬਦਲਾਵ ਹੈ ਉਹ ਵਿਜ਼ੀਬਲ ਹੈ, ਉਹ ਦਿਖਣ ਲੱਗ ਗਿਆ ਹੈਗਾ ਕਿ ਔਰਤਾਂ ਦੇ ਉੱਤੇ ਹੁਣ ਜ਼ਿਆਦਾ ਜ਼ਿੰਮੇਵਾਰੀ ਅਤੇ ਔਰਤਾਂ ਦੇ ਉੱਤੇ ਜਿਹੜਾ ਜ਼ਿਆਦਾ ਵਿਸ਼ਵਾਸ ਕੀਤਾ ਜਾ ਰਿਹਾ ਹੈਗਾ। ਔਰ ਹੁਣ ਤਾਂ ਸਗੋਂ ਇਹ ਡਿਮਾਂਡ ਵੀ ਬਣ ਗਈ ਹੈ ਕਿ ਔਰਤ ਹੈ ਜਿਹੜੀ ਉਹ ਘਰ ਦੇ ਚਲਾਉਣ ਦੇ ਵਿੱਚ, ਇਕਨੋਮਿਕ ਸਿਸਟਮ ਦੇ ਵਿੱਚ ਵੀ ਪਾਰਟੀਸਪੇਟ ਕਰੇਗੀ। ਔਰ ਜਿਵੇਂ ਹੀ ਔਰਤ ਦਾ ਸਟੈਪ ਇਕਨੋਮਿਕ ਸਿਸਟਮ ਦੇ ਵਿੱਚ ਆ ਜਾਏਗਾ, ਜਿਸ ਤਰ੍ਹਾਂ ਹੁਣ ਬੱਚੇ ਦਾ ਵਿਆਹ ਕਰਨਾ, ਮੁੰਡੇ ਦਾ ਵਿਆਹ ਕਰਨਾ ਹੈਗਾ, ਤਾਂ ਉਹ ਕੁੜੀ ਨੌਕਰੀ ਲੱਗੀ ਹੋਣੀ ਚਾਹੀਦੀ ਹੈ, ਕੁੜੀ ਬਾਹਰ ਗਈ ਹੋਣੀ ਚਾਹੀਦੀ ਹੈ, ਕੁੜੀ ਆਈਲੈਟਸ ਕਲੀਅਰ ਹੋਣੀ ਚਾਹੀਦੀ ਹੈਗੀ ਹੈ, ਤਾਂ ਇਹ ਸਾਰੀਆਂ। ਹੈਲੋ, ਮੈਂ ਬਸ ਸਮਅਪ ਹੀ ਕਰ ਰਿਹਾ ਜੀ, ਮੈਂ ਟਾਈਮ ਦੇਖ ਰਿਹਾ ਸੀਗਾ, 2:05 ਰਹਿ ਗਏ ਨੇ। ਅਤੇ ਇਹਦੇ ਸਾਰੇ ਦੇ ਵਿੱਚ ਜਿਹੜਾ ਔਰਤ ਦਾ ਰੋਲ ਜਿਹੜਾ ਵੱਧ ਰਿਹਾ, ਜਿਵੇਂ ਜਿਵੇਂ ਔਰਤ ਦਾ ਰੋਲ ਇਕਨੋਮਿਕ ਸਿਸਟਮ ਦੇ ਵਿੱਚ ਵਧੇਗਾ, ਤਾਂ ਸੋਸ਼ਲ ਸਿਸਟਮ ਹੈ ਜਿਹੜਾ ਉਸਨੂੰ ਆਪਣੇ ਆਪ ਹੀ ਸਪੇਸ ਦੇਵੇਗਾ। ਜਦੋਂ ਸੋਸ਼ਲ ਸਿਸਟਮ ਨੇ ਸਪੇਸ ਦਿੱਤੀ ਤਾਂ ਪੋਲੀਟੀਕਲ ਸਿਸਟਮ ਆਪਣੇ ਆਪ ਹੀ ਇਸ ਚੀਜ਼ ਨੂੰ, ਕਿਉਂਕਿ ਪੋਲੀਟੀਕਲ ਸਿਸਟਮ ਦਾ ਤਾਂ ਕੰਮ ਹੀ ਇਹ ਹੈ ਕਿ ਸੁਸਾਇਟੀ ਦੇ ਵਿੱਚ ਜੋ ਚੇਂਜ ਆਉਂਦੀ ਹੈਗੀ ਹੈ, ਜੋ ਸੁਸਾਇਟੀ ਦੇ ਵਿੱਚ ਡਿਮਾਂਡ ਆਉਂਦੀ ਹੈਗੀ ਹੈ, ਉਸਨੂੰ ਛੇਤੀ ਤੋਂ ਛੇਤੀ ਪਿੱਕ ਕਰਨਾ ਅਤੇ ਉਹਨੂੰ ਛੇਤੀ ਤੋਂ ਛੇਤੀ ਜਿਹੜਾ ਹੈਗਾ ਪ੍ਰੈਕਟੀਕਲੀ ਰੂਪ 'ਚ, ਵਿਵਹਾਰਕ ਰੂਪ ਦੇ ਵਿੱਚ ਲਾਗੂ ਹੋ ਸਕੇ। ਤਾਂ ਇਹ ਜਿਹੜਾ ਸਿਸਟਮ ਹੈਗਾ, ਇਹ ਪੇਸ ਜਿਹੜੀ ਹੈਗੀ ਹੈ ਘੱਟੋ ਘੱਟ ਪੰਜਾਬ ਦੇ ਵਿੱਚ ਦਿਖਾਈ ਜ਼ਰੂਰ ਦੇ ਰਹੀ ਹੈਗੀ ਹੈ। ਸੋ ਇਸ ਤੋਂ ਬਾਅਦ ਜੇ ਕਿਸੇ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਕੁਐਰੀ ਹੋਵੇ, ਕੁਐਸਚਨ ਹੋਵੇ, ਤਾਂ ਇਹ ਹਾਊਸ ਇਜ਼ ਓਪਨ ਨਾਓ ਫੋਰ ਡਿਸਕਸ਼ਨ। ਥੈਂਕ ਯੂ। ਥੈਂਕ ਯੂ ਸੋ ਮਚ ਸਰ। ਥੈਂਕ ਯੂ। ਹੁਣ ਮੈਂ ਅਸਿਸਟੈਂਟ ਡਾਇਰੈਕਟਰ ਸਰਦਾਰ ਦਿਲਵਰ ਸਿੰਘ ਜੀ ਨੂੰ ਕਹਾਂਗੀ ਕਿ ਉਹ ਇਸ ਵਿਸ਼ੇ ਉੱਤੇ ਆਪਣੇ ਕੁਝ ਵਿਚਾਰ ਪ੍ਰਗਟ ਕਰਨ। ਅਸਿਸਟੈਂਟ ਥੈਂਕ ਯੂ ਮੈਮ। ਬਹੁਤ ਹੀ ਸਤਿਕਾਰਯੋਗ ਵਾਈਸ ਚਾਂਸਲਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲੀ ਯੂਨੀਵਰਸਿਟੀ, ਅੱਜ ਦੇ ਮੁੱਖ ਵਕਤਾ ਡਾਕਟਰ ਗੁਰਪ੍ਰੀਤ ਸਿੰਘ ਬਰਾੜ ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਹੋਰ ਫੈਕਲਟੀ ਮੈਂਬਰ ਸਾਹਿਬਾਨ ਔਰ ਵੱਖ ਵੱਖ ਕਾਲਜਾਂ ਤੋਂ ਰਿਸਰਚ ਸਕਾਲਰ, ਯੂਨੀਵਰਸਿਟੀਜ਼ ਤੋਂ ਸਟੂਡੈਂਟਸ ਜਿਹੜੇ ਇਸ ਵੈਬੀਨਾਰ ਵਿੱਚ ਜੁੜੇ ਹੋਏ ਨੇ, ਬਹੁਤ ਸੋਹਣਾ, ਬਹੁਤ ਅੱਛਾ ਲੱਗ ਰਿਹਾ ਸੀ ਡਾਕਟਰ ਸਾਹਿਬ ਦੇ ਵਿਚਾਰ ਸੁਣ ਕੇ। ਔਰ ਮੈਨੂੰ ਲੱਗਦਾ ਕਿ ਇਹਨਾਂ ਨੇ ਬੜੇ ਸੰਖੇਪ ਦੇ ਵਿੱਚ ਸਾਨੂੰ ਸੋਸਾਇਟੀ ਦੀ ਪੋਲੀਟਿਕਸ ਐਂਡ ਸਿਚੁਏਸ਼ਨ ਆਫ ਵੂਮੈਨ ਜਾਂ ਪਲੇਸ ਆਫ ਵੂਮੈਨ ਇਨ ਸੋਸਾਇਟੀ ਔਰ ਪੋਲੀਟਿਕਸ, ਉਹ ਸਾਰਾ ਕੁਝ ਸਾਡੇ ਸਾਹਮਣੇ ਰੱਖਿਆ। ਸੋ ਡਾਕਟਰ ਸਾਹਿਬ, ਮੈਨੂੰ, ਮੈਂ ਤਾਂ ਪਹਿਲੀ ਵਾਰੀ ਮਤਲਬ ਇੰਨਾ ਗਿਆਨ ਭਰਪੂਰ ਔਰ ਵਿਦ ਰੈਫਰੈਂਸ ਐਵਰੀਥਿੰਗ ਜਿਹੜੀ ਹੈ ਤੁਸੀਂ ਡਾਟੇ ਦੇ ਨਾਲ ਕਲੀਅਰ ਕੀਤੀ ਹੈ, ਮੈਨੂੰ ਲੱਗਦਾ ਕਿ ਸਟੂਡੈਂਟਸ ਨੂੰ ਔਰ ਜਿਹੜੇ ਰਿਸਰਚ ਸਕਾਲਰ ਸਾਡੇ ਨਾਲ ਜੁੜੇ ਨੇ ਉਹਨਾਂ ਨੂੰ ਇਸ ਗੱਲ ਦਾ ਬਹੁਤ ਵੱਡਾ ਫਾਇਦਾ ਹੋਏਗਾ। ਮੈਨੂੰ ਹੁਕਮ ਹੋਇਆ ਕਿ ਕੁਝ ਵਿਚਾਰ ਆਪਣੇ ਰੱਖੇ ਜਾਣ, ਮੈਂ ਮਾਫੀ ਚਾਹਾਂਗਾ ਕਿਉਂਕਿ ਮੈਂ ਪੋਲੀਟੀਕਲ ਸਾਇੰਸ ਦਾ ਸਟੂਡੈਂਟ ਨਹੀਂ ਹਾਂ। ਮੇਰੇ ਟੀਚਰ ਮੈਨੂੰ ਪਲੱਸ ਟੂ 'ਚ ਪੜ੍ਹਾਉਂਦੇ ਸੀ, ਉਹਨਾਂ ਦੀ ਬੜੀ ਖਾਹਿਸ਼ ਸੀ ਕਿ ਦਿਲਵਰ ਤੋਂ ਐਮ ਏ ਪੋਲੀਟੀਕਲ ਸਾਇੰਸ ਜ਼ਰੂਰ ਕਰਨੀ ਹੈ, ਪਰ
ਕਿਸੇ ਕਾਰਨ ਕਰਕੇ ਮੇਰੇ ਤੋਂ ਰਹਿ ਗਈ। ਮੈਂ ਕੋਸ਼ਿਸ਼ ਕਰਾਂਗਾ ਜੇ ਦੁਬਾਰਾ ਕਿਤੇ ਸਮਾਂ ਮਿਲੇ ਤਾਂ। ਜਦੋਂ ਮੈਂ ਧਰਮ ਦੇ ਖੇਤਰ ਵਿੱਚ, ਕਿਉਂਕਿ ਮੈਂ ਸਟੂਡੈਂਟ ਹਾਂ ਰਿਲੀਜੀਅਸ ਸਟੱਡੀਜ਼ ਦਾ ਔਰ ਖਾਸ ਕਰਕੇ ਵਰਲਡ ਰਿਲੀਜੀਅਨਸ ਦਾ ਔਰ ਫਿਲਾਸਫੀ ਦਾ, ਤੇ ਜਦੋਂ ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਕਿ ਸੋਸਾਇਟੀ ਦਾ ਬਹੁਤ ਵੱਡਾ ਰੋਲ ਹੈ ਵੂਮੈਨ ਨੂੰ ਇਨਕਰੇਜ ਕਰਨ ਵਿੱਚ ਔਰ ਡਿਸਕਰੇਜ ਕਰਨ ਵਿੱਚ, ਤਾਂ ਮੈਨੂੰ ਲੱਗਦਾ ਕਿ ਜਿਹੜੀ ਸੋਸਾਇਟੀ ਦੇ ਵਿੱਚ ਇਨਕਰੇਜਨੈਸ ਦੀ ਇੱਕ ਰੇ ਜਾਗੀ ਹੈ, ਇੱਕ ਆਸ ਦੀ ਕਿਰਨ ਆਈ ਹੈ, ਤਾਂ ਉਹ ਗੁਰੂ ਨਾਨਕ ਸਾਹਿਬ ਦੇ ਆਉਣ ਦੇ ਨਾਲ ਸਾਡੇ ਸਾਹਮਣੇ ਪ੍ਰਗਟ ਹੁੰਦੀ ਹੈ। ਕਿਉਂਕਿ ਜਦੋਂ ਆਪਾਂ ਗੁਰੂ ਨਾਨਕ ਸਾਹਿਬ ਦਾ ਜੀਵਨ ਪੜ੍ਹਦੇ ਹਾਂ ਜਾਂ ਸਿੱਖ ਹਿਸਟਰੀ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਇੱਕ ਨਹੀਂ ਅਨੇਕਾਂ ਦ੍ਰਿਸ਼ਟਾਂਤ ਸਾਡੇ ਸਾਹਮਣੇ ਆਉਂਦੇ ਨੇ ਜਿੱਥੇ ਇਸਤਰੀ ਨੂੰ ਜਦੋਂ ਗੁਰੂ ਨਾਨਕ ਸਾਹਿਬ ਨੂੰ ਜਨੇਊ ਪਾਉਣ ਲੱਗੇ ਤਾਂ ਉਹਨਾਂ ਦਾ ਪਹਿਲਾ ਸਵਾਲ ਸੀ ਵੀ ਮੇਰੀ ਸਿਸਟਰ ਬੇਬੇ ਨਾਨਕੀ ਨੂੰ ਕਿਉਂ ਨਹੀਂ ਜਨੇਊ ਪਾਇਆ ਗਿਆ, ਤਾਂ ਉਹ ਕਹਿੰਦੇ ਜੀ ਵੀ ਇਸਤਰੀ ਨੂੰ ਅਧਿਕਾਰ ਨਹੀਂ ਹੈ ਕਿਉਂਕਿ ਉਹ ਮੁਕਤ ਨਹੀਂ ਹੋ ਸਕਦੀ। ਤਾਂ ਇਸ ਗੱਲੋਂ ਗੁਰੂ ਨਾਨਕ ਸਾਹਿਬ ਨੇ ਮਤਲਬ ਪਹਿਲਾ ਜਿਹੜਾ ਕਟਾਕਸ਼ ਸੀ ਇਹ ਕੀਤਾ ਕਿ ਜੇ ਇਸਤਰੀ ਨੂੰ ਅਧਿਕਾਰ ਨਹੀਂ, ਜਿਹੜੀ ਮੇਰੀ ਭੈਣ ਹੈ, ਇੱਕੋ ਮਾਤਾ ਦੇ ਗਰਭ ਤੋਂ ਅਸੀਂ ਜਨਮ ਲਿਆ ਹੈ, ਤਾਂ ਮੈਂ ਐਸਾ ਜਿਹੜਾ ਧਰਮ ਹੈ ਉਹ ਅਡੋਪਟ ਨਹੀਂ ਕਰਨਾ ਚਾਹੁੰਦਾ। ਔਰ ਜਦੋਂ ਗੱਲ ਆਉਂਦੀ ਹੈ ਮਾਤਾ ਖੀਵੀ ਜੀ ਦੀ, ਜਿਨ੍ਹਾਂ ਨੂੰ ਪਹਿਲੀ ਵਾਰ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਹੋਲੀ ਸੋਲੀ ਇੰਚਾਰਜ ਬਣਾਇਆ ਲੰਗਰ ਦਾ, ਜਿਵੇਂ ਆਪ ਜੀ ਕਹਿ ਰਹੇ ਸੀ ਨਾ ਵੀ ਜਦੋਂ ਇਕਨੋਮਿਕ ਸਿਸਟਮ ਇਸਤਰੀ ਦੇ ਹੱਥ ਵਿੱਚ ਆਏਗਾ, ਬੱਚੇ ਦਾ ਵਿਆਹ ਕਰਨਾ ਹੈ, ਕੁੜੀ ਦਾ ਵਿਆਹ ਕਰਨਾ ਹੈ ਜਾਂ ਘਰ ਨੂੰ ਸਵਾਰਨਾ ਹੈ, ਤਾਂ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਵੈਸੇ ਵੀ ਇਸਤਰੀ ਨੂੰ ਜ਼ਿੰਮੇਵਾਰੀ ਤਾਂ ਦਿੱਤੀ ਗਈ ਸੀ ਪਰ ਉਹਦੇ ਅਧਿਕਾਰ ਪੂਰੇ ਤੌਰ ਤੇ ਨਹੀਂ ਸਨ ਦਿੱਤੇ ਜਾਂਦੇ, ਉੱਤੋਂ ਖੋਹ ਲਏ ਜਾਂਦੇ ਸਨ। ਤਾਂ ਸਾਡੇ ਕੋਲ ਸਿੱਖ ਇਤਿਹਾਸ ਇੱਕ ਨਹੀਂ ਕਈ ਉਦਾਹਰਣ ਨੇ। ਬੀਬੀ ਭਾਨੀ ਜੀ ਦੀ ਗੱਲ ਆਉਂਦੀ ਹੈ, ਮਾਤਾ ਗੰਗਾ ਜੀ ਦੀ ਗੱਲ ਆਉਂਦੀ ਹੈ, ਮਾਤਾ ਗੁਜਰੀ ਸਾਹਿਬ ਜੀ ਦੀ ਗੱਲ ਆਉਂਦੀ ਹੈ, ਔਰ ਜਦੋਂ ਸਿੱਖ ਪੰਥ ਦੀ ਵਾਗ ਡੋਰ 40 ਸਾਲ ਨਿਰੰਤਰ ਮਾਤਾ ਸੁੰਦਰੀ ਜੀ ਦੇ ਹੱਥ ਵਿੱਚ ਰਹਿੰਦੀ ਹੈ, ਮਾਤਾ ਸਾਹਿਬ ਦੇਵਾ ਕੌਰ ਜੀ ਦੇ ਹੱਥ 'ਚ ਰਹਿੰਦੀ ਹੈ, ਔਰ ਮਾਈ ਭਾਗੋ ਜੀ ਦਾ ਕਿੱਡਾ ਵੱਡਾ ਰੋਲ ਇਸ ਸਿੱਖ ਇਤਿਹਾਸ ਦੇ ਵਿੱਚ ਔਰ ਇਸ ਸਮੁੱਚੀ ਸੁਸਾਇਟੀ ਨੂੰ ਉਹ ਇੱਕ ਚਾਨਣ ਬਣਾ ਰਿਹਾ ਉਹਦੇ ਵਾਸਤੇ। ਔਰ ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਵੀ ਜਿੱਥੇ ਪਰਦਾ ਪ੍ਰਥਾ ਦੀ ਐਡੀ ਵੱਡੀ ਜਿਹੜੀ ਇੱਕ ਹੋਰ ਪਰੰਪਰਾ ਚੱਲ ਰਹੀ ਸੀ ਉਹਨੂੰ ਵੀ ਤਹਿਸ ਨਹਿਸ ਕੀਤਾ, ਔਰ ਸਤੀ ਪ੍ਰਥਾ ਵੀ ਇਸਤਰੀ ਦਾ ਪਤੀ ਗੁਜ਼ਰ ਗਿਆ ਹੈ ਉਹ ਅਕਾਲ ਪੁਰਖ ਦੇ ਹੱਥ ਹੈ ਲੇਕਿਨ ਉਹਨੂੰ ਨਾਲ ਜਿਉਂਦੀ ਛੱਡ ਦਿੱਤਾ ਜਾਵੇ, ਤਾਂ ਉਹ ਸਤੀ ਪ੍ਰਥਾ ਵਰਗੀਆਂ ਔਰ ਬਾਲ ਵਿਵਾਹ ਵਰਗੀਆਂ ਜਿਹੜੀਆਂ ਔਰ ਜਿਹੜੀ ਕੋਈ ਬੱਚੀ ਵਿਚਾਰੀ ਬਚਪਨ ਵਿੱਚ ਜਿਹਦਾ ਵਿਆਹ ਕਰ ਦਿੱਤਾ ਜਾਂਦਾ ਸੀ ਔਰ ਜੇ ਜਵਾਨ ਹੋਣ ਤੋਂ ਪਹਿਲਾਂ ਹੀ ਉਹਦਾ ਪਤੀ ਗੁਜ਼ਰ ਗਿਆ ਤਾਂ ਉਹ ਮੁੜ ਕੇ ਵਿਧਵਾ ਹੋ ਗਈ ਤਾਂ ਵਿਧਵਾ ਵਿਵਾਹ ਨਹੀਂ ਸੀ ਕਰਾ ਸਕਦੀ। ਇਹੋ ਜਿਹੀਆਂ ਕੁਪ੍ਰਥਾਵਾਂ ਜਿਹੜੀਆਂ ਸਨ ਗੁਰੂ ਸਾਹਿਬ ਨੇ ਉਹਨਾਂ ਸਾਰੀਆਂ ਨੂੰ ਝੰਬ ਸੁੱਟਿਆ, ਬਾਲ ਵਿਵਾਹ ਦਾ ਵਿਰੋਧ ਕੀਤਾ, ਸਤੀ ਪ੍ਰਥਾ ਦਾ ਵਿਰੋਧ ਕੀਤਾ ਔਰ ਜੋ ਸਾਡੇ ਕੋਲ ਰਹਿਤਨਾਮਿਆਂ ਵਿੱਚ ਔਰ ਸਾਡੀ ਰਹਿਤ ਮਰਿਆਦਾ ਵਿੱਚ ਕੁੜੀ ਮਾਰ, ਜਿਵੇਂ ਡਾਕਟਰ ਸਾਹਿਬ ਗੱਲ ਕਰ ਰਹੇ ਸੀ ਵੀ ਕੁੜੀਆਂ ਦੀ ਸੰਖਿਆ 1911 ਵਿੱਚ ਕਿੰਨੀ ਸੀ ਔਰ 2011 ਦੇ ਵਿੱਚ ਕਿੰਨੀ ਹੋ ਗਈ, ਔਰ ਉਸ ਵੇਲੇ ਵੀ ਪਾਬੰਦੀ ਲਾਈ ਅੱਜ ਤੋਂ 300 ਸਵਾ 300 ਸਾਲ ਪਹਿਲਾਂ
ਕਿ ਜਿਹੜਾ ਕੋਈ ਮਤਲਬ ਜਿਹਨੇ ਖਾਲਸਾ ਬੰਨਿਆ ਔਰ ਸਿੱਖ ਪਰਿਵਾਰ ਦੇ ਵਿੱਚ ਰਹਿਣਾ ਹੈ, ਸਿੱਖ ਸਮਾਜ ਵਿੱਚ ਰਹਿਣਾ, ਉਹ ਕੁੜੀ ਨਹੀਂ ਮਾਰੇਗਾ। ਇਹ ਘੋਰ ਪਾਪ ਦੱਸਿਆ ਗਿਆ ਕਿਉਂਕਿ ਇੱਕ ਸਮਾਜਿਕ ਇਕਾਈ ਹੈ ਜਿਹੜੀ। ਔਰ ਜਿਵੇਂ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਇਸਤਰੀ ਦਾ ਸ਼ੋਸ਼ਣ ਵੀ ਕੀਤਾ ਗਿਆ, ਭਾਵੇਂ ਵੱਡੇ ਵੱਡੇ ਦੇਸ਼ਾਂ ਵਿੱਚ ਜਿਹੜੇ ਡਿਵੈਲਪਡ ਕੰਟਰੀਜ਼ ਨੇ ਜਿੱਥੇ ਵੱਡੀ ਪੱਧਰ ਉੱਤੇ ਚੋਣਾਂ ਜਿੱਤ ਕੇ ਇਸਤਰੀਆਂ ਗਈਆਂ ਔਰ ਉਹਨਾਂ ਨੂੰ ਐਕਸਪਲੋਇਟ ਕੀਤਾ ਗਿਆ, ਉੱਥੇ ਤੁਸੀਂ ਦੇਖੋ ਕਿ ਗੁਰਮਤਿ ਦੇ ਵਿੱਚ ਇਸਤਰੀ ਦਾ ਪਹਿਲਾਂ ਤਾਂ ਗੁਰੂ ਨਾਨਕ ਸਾਹਿਬ ਨੇ ਸੋ ਕਿਉਂ ਮੰਦਾ ਆਖੀਏ ਜਿੱਤ ਜੰਮੈ ਰਾ ਗਿਆਨ, ਐਡਾ ਵੱਡਾ ਸਥਾਨ ਪ੍ਰਾਪਤ ਹੋਇਆ ਇਸਤਰੀ ਨੂੰ ਜਿੱਥੇ ਆਖਿਆ ਜਾਂਦਾ ਸੀ ਢੋਲ ਕੁਵਾਰ ਸ਼ੂਦਰ ਔਰ ਨਾਰੀ, ਉੱਥੇ ਨਿੰਦਣ ਤੱਕ ਔਰ ਦਬਾ ਕੇ ਰੱਖਣ ਤੱਕ ਦੀ ਗੱਲ ਸੀ। ਤੇ ਗੁਰੂ ਸਾਹਿਬ ਨੇ ਡਾਕਟਰ ਸਾਹਿਬ ਨੇ ਗੱਲ ਕੀਤੀ, ਇਹਨੇ ਬਹੁਤ ਮੇਰੇ ਕੋਲ ਸ਼ਬਦ ਨਹੀਂ ਹੈ ਜਿਹਨਾਂ ਨਾਲ ਇਹਨਾਂ ਦਾ ਆਪਾਂ ਧੰਨਵਾਦ ਕਰ ਸਕੀਏ, ਔਰ ਇੱਕ ਇੱਕ ਇਹਨਾਂ ਦਾ ਜਿਹੜਾ ਵਾਕ ਸੀ, ਇਹਨਾਂ ਦਾ ਸੈਂਟੈਂਸ ਸੀ ਜਿਹੜਾ, ਉਹ ਨਵੀਆਂ ਪਰਤਾਂ ਖੋਲ ਰਿਹਾ ਸੀ ਕਿ ਸਾਡਾ ਖਾਸ ਕਰਕੇ ਪੰਜਾਬ ਦਾ ਇਹ ਰੁਝਾਨ ਸੀ ਕਿਉਂਕਿ ਪੰਜਾਬ ਜਿਹੜਾ ਹੈ ਇਹ ਸੂਰਬੀਰਾਂ ਦੀ ਧਰਤੀ ਹੈ। ਭਾਵੇਂ ਇੱਥੇ ਵੱਡੀ ਗੱਲ ਪੁੱਤਰ ਦੀ ਕੀਤੀ ਗਈ ਵੀ ਜਿਵੇਂ 7 ਪੁੱਤਰ ਹੁੰਦੇ ਤਾਂ ਉਹਨੂੰ ਕਰਮਾਂ ਵਾਲੀ ਭਾਗਾਂ ਵਾਲੀ ਆਖਿਆ ਜਾਂਦਾ, ਪਰ ਪੰਜਾਬੀਆਂ ਨੇ ਇਸਤਰੀ ਦਾ ਮਾਣ ਸਤਿਕਾਰ ਪੂਰਾ ਬਹਾਲ ਕਰਕੇ ਰੱਖਿਆ ਔਰ ਅੱਜ ਵੀ ਹੈ। ਅਸੀਂ ਦੂਜੀਆਂ ਸਟੇਟਾਂ ਨਾਲੋਂ, ਦੂਜੇ ਸਮਾਜ ਨਾਲੋਂ ਜੇ ਝਾਤ ਮਾਰੀਏ ਤਾਂ ਸਾਡੇ ਧੀ ਨੂੰ ਅੱਜ ਵੀ ਪੁੱਤਰ ਵਰਗਾ ਦਰਜਾ ਹੀ ਹੈ ਔਰ ਹੋਣਾ ਵੀ ਚਾਹੀਦਾ ਕਿਉਂਕਿ ਧੀ ਤੋਂ ਬਿਨਾਂ ਸਾਡਾ ਅੱਗੇ ਪਛਾਣ ਨਹੀਂ ਬਣਦੀ। ਤੇ ਜਦੋਂ ਇਹੋ ਜਿਹੀਆਂ ਸਾਡੇ ਕੋਲ ਇਤਿਹਾਸ ਵਿੱਚ ਉਦਾਹਰਨਾਂ ਨੇ ਔਰ ਸਾਡੇ ਜਿਹੜੇ ਨੌਜਵਾਨ ਜਿਹੜਾ ਸੁਣ ਰਹੇ ਨੇ ਸਾਰੇ ਇਸ ਵੈਬੀਨਾਰ ਨੂੰ, ਬੱਚੀਆਂ ਵੀ ਨੇ ਵਿੱਚ ਬੱਚੇ ਵੀ ਨੇ, ਤੇ ਅੱਜ ਜਿਹੜਾ ਮੌਕਾ ਡਾਕਟਰ ਸਾਹਿਬ ਆਇਆ ਹੈ ਕਿ ਜਿਹੜਾ ਮੈਨੂੰ ਤਾਂ ਲੱਗਦਾ ਕਿ ਇੱਕ ਸਵਰਨ ਯੋਗ ਹੀ ਹੈ ਵੀ ਜਿਹੜੀ ਬੱਚੀ ਦੇ ਆਈਲੈਟਸ ਚ 7 ਸਾਢੇ 7 ਬੈਂਡ ਆ ਜਾਂਦੇ ਨੇ ਔਰ ਉਹ ਤਾਂ ਮਤਲਬ ਇੱਕ ਤਰ੍ਹਾਂ ਦੀ ਛਾ ਜਾਂਦੀ ਹੈ ਔਰ ਉਹਦੇ ਵਾਸਤੇ ਵਾਕਈ ਰਿਸ਼ਤਿਆਂ ਦੀਆਂ ਵੀ ਲੈਣਾ ਲੱਗਦੀਆਂ ਨੇ ਔਰ ਬਿਨਾਂ ਦਹੇਜ ਤੋਂ ਔਰ ਸਾਰਾ ਖਰਚੇ ਤੋਂ। ਇਹ ਸਮਾਂ ਇੱਕ ਦਿੱਤਾ ਹੈ ਅਕਾਲ ਪੁਰਖ ਨੇ ਤੇ ਮੈਨੂੰ ਲੱਗਦਾ ਕਿ ਜਿਹੜਾ ਪੰਜਾਬੀ ਔਰ ਖਾਸ ਕਰਕੇ ਜਿਹੜਾ ਹਿਊਮਨ ਬੀਂਗ ਹੈ, ਜੇ ਉਹ ਆਪਣੀ, ਮੈਂ ਜੇ ਆਪਣੀ ਗੱਲ ਕਰਾਂ ਤਾਂ ਮੇਰੀ ਕਾਮਯਾਬੀ ਪਿੱਛੇ ਮੇਰੇ ਮਾਤਾ ਜੀ ਦਾ ਔਰ ਮੇਰੀ ਵਾਈਫ ਦਾ ਇਸ ਵੇਲੇ ਪੂਰਾ ਹੱਥ ਹੈ ਕਿਉਂਕਿ ਮੈਂ ਸਵੇਰੇ ਡਿਊਟੀ ਆ ਜਾਂਦਾ, ਸ਼ਾਮ ਨੂੰ ਘਰ ਜਾਂਦਾ, ਬੱਚਿਆਂ ਨੂੰ ਈਵਨ ਕਿ ਫੀਸ ਤੱਕ ਵੀ ਭਰਨੀ ਆ ਤਾਂ ਮੇਰੀ ਮਦਰ ਦੀ ਟੈਨਸ਼ਨ ਹੈ, ਮੈਨੂੰ ਕੋਈ ਪਤਾ ਨਹੀਂ ਹੈ। ਤਾਂ ਉਹ ਇੰਨਾ ਇਹ ਜਿਹੜਾ ਸਾਨੂੰ ਤਾਂ ਮਤਲਬ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਅਕਾਲ ਪੁਰਖ ਦਾ ਕਿ ਸਾਡੀ ਲਾਈਫ ਦੇ ਵਿੱਚ ਸਾਡੀ ਮਾਂ ਹੈ, ਸਾਡੀ ਭੈਣ ਹੈ, ਸਾਡੀ ਬੇਟੀ ਹੈ ਔਰ ਸਾਡੀ ਵਾਈਫ ਹੈ ਜਿਹੜੀ ਸਾਨੂੰ ਸਮਾਜ ਦੇ ਵਿੱਚ ਸਾਡਾ ਰੁਤਬਾ ਉੱਚਾ ਰੱਖਦੀ ਹੈ, ਪੋਲੀਟੀਕਲ ਸਟੈਂਡਰਡ ਦੇ ਵਿੱਚ ਸਾਡਾ ਰੁਤਬਾ ਉੱਚਾ ਰੱਖਦੀ ਹੈ ਔਰ ਆਪ ਜਿਹੜਾ ਕੰਟਰੀਬਿਊਟ ਕਰਕੇ। ਤੇ ਜਿਹੜੀਆਂ ਬੱਚੀਆਂ ਸੁਣ ਰਹੀਆਂ ਨੇ ਜਾਂ ਬੱਚੇ ਸੁਣ ਰਹੇ ਨੇ, ਮੈਂ ਡਾਕਟਰ ਸਾਹਿਬ ਦੇ ਇਸ ਵਿਖਿਆਨ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹਾਂਗਾ ਕਿ ਤੁਸੀਂ ਸਾਰੇ ਯੂਥ ਨੌਜਵਾਨ ਹੋ, ਬੱਚੀਆਂ ਵੀ ਜਵਾਨ ਨੇ, ਬੱਚੇ ਵੀ ਜਵਾਨ ਨੇ, ਤੇ ਸਾਰੇ ਆਪਾਂ ਇਸਤਰੀ ਦਾ ਸਤਿਕਾਰ ਕਰੀਏ ਔਰ ਖਾਸ ਕਰਕੇ ਹਿਊਮਨ ਬੀਇੰਗਸ ਜਿਹੜੇ ਆ, ਮਨੁੱਖ ਦਾ ਸਤਿਕਾਰ ਤਾਂ ਜਿਵੇਂ ਆਪਾਂ ਕਹਿੰਦੇ ਕਿ ਮਨੁੱਖ ਜਿਹੜੀ ਸਾਡੀ ਸੁਸਾਇਟੀ ਹੈ ਇਹ ਮੇਲ ਡੋਮੀਨੇਟਿਡ ਹੈ, ਤੇ ਪਰ ਇੱਥੇ ਖਾਸ ਕਰਕੇ ਪੰਜਾਬ ਵਿੱਚ ਔਰ ਗੁਰਸਿੱਖਾਂ ਦੇ ਘਰਾਂ ਵਿੱਚ ਜਾਂ ਸਿੱਖ ਧਰਮ ਦੇ ਵਿੱਚ ਇਸਤਰੀ ਨੂੰ ਵੀ ਬਰਾਬਰ ਦਾ ਅਧਿਕਾਰ ਦਿੱਤਾ ਗਿਆ। ਮੈਂ ਇੱਕ ਪੰਕਤੀ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂ, ਜਿਵੇਂ ਗੁਰੂ ਨਾਨਕ ਸਾਹਿਬ ਨੇ ਆਖਿਆ
ਹੀ ਸੋ ਕਿਉਂ ਮੰਦਾ ਆਖੀਏ ਜਿਤ ਜੰਮੈ ਰਾਜਾਨ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਹੋਰ ਗੱਲ ਪਹਿਲਾਂ ਮੈਂ ਕਰਦਿਆਂ, ਮੈਨੂੰ ਸਮੇਂ ਦੀ ਥੋੜ੍ਹੀ ਆਪ ਜੀ ਦੱਸ ਦੇਣਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਪੁੱਤਰੀ ਬੀਬੀ ਵੀਰੋ ਜੀ ਨੂੰ ਕਿੰਨੇ ਪਿਆਰ, ਕਿੰਨੇ ਚਾਅ, ਕਿੰਨੇ ਲਾੜ ਦੇ ਨਾਲ ਪਾਲਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਇਸਤਰੀ ਦੇ ਸਤਿਕਾਰ ਪ੍ਰਤੀ ਸੁਚੇਤ ਕਰਦਿਆਂ ਇਹ ਗੱਲ ਆਖੀ ਕਿ ਨਿੱਜ ਜਿਹੜੀ ਨਿੱਜ ਨਾਰੀ ਹੈ, ਨਿੱਜ ਨਾਰੀ ਕੈ ਸੰਗ ਨੇਹ ਤੁਮ ਨਿੱਤ ਵਢਈਓ, ਪਰ ਨਾਰੀ ਕੀ ਸੇਜ ਭੂਲ ਸੁਪਨਾ ਹੋਣਾ ਚਾਹੀਏ। ਔਰ ਭਾਈ ਗੁਰਦਾਸ ਜੀ ਨੇ ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣਾ, ਇਹ ਸਾਡਾ ਸਾਡਾ ਵਿਰਸਾ ਸਾਨੂੰ ਇਹ ਉਪਦੇਸ਼ ਦੇ ਰਿਹਾ। ਔਰ ਮੈਂ ਫਿਰ ਉਹੀ ਗੱਲ ਆਪਣੀ ਦੁਹਰਾਉਣੀ ਚਾਹਾਂਗਾ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵੱਲੋਂ ਅਜਿਹੇ ਸੈਮੀਨਾਰ ਹੁੰਦੇ ਨੇ, ਵੈਬੀਨਾਰ ਹੁੰਦੇ ਨੇ, ਔਰ ਜਿਵੇਂ ਅੱਜ ਡਾਕਟਰ ਸਾਹਿਬ ਨੇ ਸਾਰੀ ਵਿਚਾਰਧਾਰਾ ਹੀ ਇਸਤਰੀ ਦੇ ਸਤਿਕਾਰ ਦੀ, ਔਰ ਵੱਖ ਵੱਖ ਮੈਨੂੰ ਤਾਂ ਇੰਜ ਲੱਗ ਰਿਹਾ ਸੀ ਵੀ ਜਿਵੇਂ ਭਾਵੇਂ ਮਤਲਬ ਵੈਬੀਨਾਰ ਹੋ ਰਿਹਾ ਪਰ ਜਿਵੇਂ ਆਪਣੇ ਸਾਹਮਣੇ ਵਿਚਾਰਾਂ ਹੋ ਰਹੀਆਂ ਨੇ, ਹਰ ਚੀਜ਼ ਹਰ ਡਾਟਾ ਹਰ ਕਲੈਰਿਟੀ ਦੇ ਨਾਲ ਸਾਡੇ ਸਾਹਮਣੇ ਰੱਖਿਆ। ਤੇ ਉੱਥੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਵਿਚਾਰਧਾਰਾ ਦੇ ਅਨੁਸਾਰ ਆਪਣਾ ਜੀਵਨ ਜਿਹੜਾ ਹੈ ਉਹ ਜਿਉਂਦਿਆਂ ਹੋਇਆ ਇਸਤਰੀ ਦਾ ਸਤਿਕਾਰ, ਚਾਹੇ ਉਹ ਮਾਂ ਦੇ ਰੂਪ ਵਿੱਚ ਹੈ। ਅੱਜ ਸਾਡੇ ਘਾਟ ਆ ਰਹੀ ਹੈ ਡਾਕਟਰ ਸਾਹਿਬ ਕਿ ਅਸੀਂ ਆਪਣੇ ਪੇਰੈਂਟਸ ਤੋਂ ਦੂਰ ਜਾ ਰਹੇ ਹਾਂ ਆਪਣੀ ਮਰਜ਼ੀ ਕਰਨ ਕਰਕੇ, ਔਰ ਇਹ ਸਾਨੂੰ ਨਹੀਂ ਕਰਨੀ ਚਾਹੀਦੀ। ਮੈਂ ਬੱਚਿਆਂ ਨੂੰ ਬੇਨਤੀ ਕਰਾਂਗਾ, ਬੱਚੀਆਂ ਨੂੰ ਵੀ, ਔਰ ਕਿਉਂਕਿ ਬੱਚੀ ਜਿਹੜੀ ਹੈ ਉਹਨੇ ਜਦੋਂ ਅੱਜ ਉਹ ਆਪਣੇ ਪੇਕੇ ਘਰ ਵਿੱਚ, ਕੱਲ੍ਹ ਨੂੰ ਉਹਨੇ ਸਹੁਰੇ ਘਰ ਵਿੱਚ ਜਾਣਾ ਤੇ ਉਹ ਐਜੂਕੇਟਡ ਹੋਏਗੀ, ਉਹਨੂੰ ਸੁਸਾਇਟੀ ਦੀ ਕਦਰ ਹੋਏਗੀ, ਸੁਸਾਇਟੀ ਦੀਆਂ ਕੀਮਤਾਂ ਉਹਦੇ ਨਾਲ ਹੋਣਗੀਆਂ ਤੇ ਉਹ ਦੂਜੇ ਘਰ ਨੂੰ ਵੀ ਸਵਰਗ ਬਣਾ ਦੇਗੀ ਜਾ ਕੇ। ਸੋ ਸਾਨੂੰ ਚਾਹੀਦਾ ਕਿ ਅਸੀਂ ਅਜਿਹੇ ਵੈਬੀਨਾਰਸ ਤੋਂ, ਔਰ ਖਾਸ ਕਰਕੇ ਜਿਹੜੇ NSS ਦੇ ਵਲੰਟੀਅਰਸ ਨੇ, ਸਾਡੇ ਰੈਡ ਰਿਬਨ ਕਲੱਬਾਂ ਦੇ ਮੈਂਬਰਸ ਨੇ, ਯੂਥ ਕਲੱਬਾਂ ਦੇ ਮੈਂਬਰ ਨੇ, ਜਿਨ੍ਹਾਂ ਨੇ ਸਮਾਜ ਦੀ ਸੇਵਾ ਕਰਨੀ ਹੈ, ਉਹ ਇਹ ਸਬਕ ਲੈਣ ਕਿ ਅਸੀਂ ਆਪਣੀ ਮਾਤਾ ਦੀ, ਆਪਣੀ ਸਿਸਟਰ ਦੀ, ਔਰ ਆਪਣੇ ਲਾਈਫ ਪਾਰਟਨਰ ਦੀ, ਔਰ ਆਪਣੀ ਧੀ ਦੀ ਕਦਰ ਜਿਹੜੀ ਹੈ ਬਰਕਰਾਰ ਰੱਖਣੀ ਹੈ। ਉਹਨੂੰ ਨਿਰੰਤਰ ਜਿਹੜਾ ਦਰਜਾ ਅਸੀਂ ਮੇਲ ਕੈਟੇਗਰੀ ਨੂੰ ਦਿੰਦੇ ਹਾਂ, ਉਹੀ ਫੀਮੇਲ ਕੈਟੇਗਰੀ ਨੂੰ ਵੀ ਸਾਡੇ ਵੱਲੋਂ ਦਿੱਤਾ ਜਾਣਾ ਚਾਹੀਦਾ, ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਸਹੀ ਅਰਥਾਂ ਵਿੱਚ ਫੋਲੋ ਕਰ ਰਹੇ ਹਾਂ। ਸੋ ਡਾਕਟਰ ਗੁਰਪ੍ਰੀਤ ਸਿੰਘ ਜੀ ਹੋਣਾ ਦਾ ਬਹੁਤ ਧੰਨਵਾਦ, ਔਰ ਡਾਕਟਰ ਗੁਰਜਿੰਦਰ ਸਿੰਘ ਜੀ ਜਿਹੜੇ ਮੈਨੂੰ ਮੌਕਾ ਦੇ ਦਿੰਦੇ ਨੇ, ਮੈਡਮ ਹੋਰਾਂ ਨੇ ਅਨਾਊਂਸਮੈਂਟ ਕਰ ਦਿੱਤੀ ਮੇਰੇ ਨਾਂ ਦੀ, ਮੈਂ ਤੁਹਾਡਾ ਧੰਨਵਾਦ ਕਰਨਾ। ਔਰ ਵਾਈਸ ਚਾਂਸਲਰ ਸਾਹਿਬ ਦਾ ਜਿਹੜੇ ਬਹੁਤ ਇੱਕ ਹੜ ਲਿਆਂਦਾ ਪਿਆ ਇਹਨਾਂ ਨੇ, ਕਿ ਹਰ ਰੋਜ਼ ਹੀ ਲਗਭਗ 15 ਅਗਸਤ ਨੂੰ ਵੀ ਇੱਕ ਬਹੁਤ ਲੰਮਾ ਵੈਬੀਨਾਰ ਹੋਇਆ, ਔਰ ਅੱਜ ਫਿਰ ਇੱਕ ਵੈਬੀਨਾਰ ਹੈ, ਤੋ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਔਰ ਬੜੇ ਮਾਣ ਦੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਵੱਲੋਂ ਵਿਦਿਆਰਥੀਆਂ ਦੇ ਚੰਗੇ ਭਵਿੱਖ ਵਾਸਤੇ ਔਰ ਇਹੋ ਜਿਹੇ ਵਿਦਵਾਨਾਂ ਨੂੰ ਆਨਲਾਈਨ ਬੁਲਾ ਕੇ ਉਹਨਾਂ ਤੋਂ ਇਹ ਵਿਖਿਆਨ ਜਿਹੜੇ ਨੇ ਲਏ ਜਾ ਰਹੇ ਨੇ। ਸੋ ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਥੈਂਕ ਯੂ। Thank you so much, sir. At this moment, sir, I take this opportunity of sharing with you that I am not a political science student, but it was such a pleasure listening to you. And I never expected that I had listened the entire talk, but it was presented in such a nice way that we really enjoyed listening to you. Bahut hi spasht the, matlab in such a easy language, the facts pesh kite gaye, so we are really thankful to you that you were with us today.
I have a few questions jo participants ne pick up kitne ne, I would like you to answer them. We have one coming up from Sahil Kapila. He says he appreciates the talk, but at the same time, because he has some kind of doubt in his mind ki jo ambiguities hai legislation nu leke ya loopholes and law diyan jo ki aksar ladies walon kai baar misuse kitiyan jandiyan ne, jitse usde utte koi comment karna chahoge. If possible, put some light on the ambiguities in our legislation and how these loopholes in laws are being misused by women in our society. ਜਿਹੜਾ ਇਹ ਕੁਐਸਚਨ ਹੈ ਇਹਦੇ ਤੇ ਨਾ ਕੁਦਰਤੀ ਬਸ ਅਸੀਂ ਇੱਕ PhD ਵੀ ਮੇਰੇ ਨਾਲ ਇੱਕ ਵਿਦਿਆਰਥੀ ਕਰ ਰਿਹਾ ਸੀ ਇਹਦੇ ਉੱਤੇ ਕਰ ਰਹੇ ਹਾਂ 298 ਆਰਟੀਕਲ ਦੇ ਉੱਤੇ ਕਿ ਜੋ ਵਿਮੈਨ ਨੂੰ ਕਾਨੂੰਨ ਦੁਆਰਾ ਕੁਛ ਸਪੈਸ਼ਲ ਪ੍ਰਿਵਿਲੇਜਿਸ ਦਿੱਤੀਆਂ ਗਈਆਂ ਨੇ ਤੇ ਉਹਨਾਂ ਦਾ ਅਬਿਊਜ਼ ਜਿਹੜਾ ਮਿਸਯੂਜ਼ ਹੈ ਜਿਹੜਾ ਉਹ ਹੁੰਦਾ ਹੈਗਾ ਤਾਂ ਉਹਦੇ ਵਿੱਚ ਮੈਂ ਇਹ ਦੱਸਦਿਆਂ ਕਿ ਵੀ ਜਿਹੜਾ ਮੇਰਾ ਓਪੀਨੀਅਨ ਬਣਦਾ ਹੈਗਾ ਇਹਦੇ ਉੱਤੇ ਕਿ ਨੋ ਡਾਊਟ ਜਦੋਂ ਅਸੀਂ ਸੁਸਾਇਟੀ ਚੇਂਜ ਹੁੰਦੀ ਹੈਗੀ ਆ ਤਾਂ ਸੁਸਾਇਟੀ ਦੇ ਵਿੱਚ ਟਕਰਾਅ ਆਉਂਦੇ ਨੇ ਤਾਂ ਨਰੇਟਿਵਸ ਦੇ ਵਿੱਚ ਟਕਰਾਅ ਆਉਂਦੇ ਨੇ ਕਈ ਵਾਰ ਸਟੇਟ ਦੀ ਪੋਜੀਸ਼ਨ ਲੀਗਲ ਪੋਜੀਸ਼ਨ ਅਤੇ ਕਲਚਰ ਦੀ ਪੋਜੀਸ਼ਨ ਵੱਖਰੀ ਵੱਖਰੀ ਹੋਣ ਕਰਕੇ ਉੱਥੇ ਟਕਰਾਅ ਆ ਜਾਂਦੇ ਨੇ ਤਾਂ ਉਹਦੇ ਵਿੱਚ ਜਿਹੜਾ ਹੈਗਾ ਕਿ ਹਜੇ ਸਾਡਾ ਜਿਹੜਾ ਲੀਗਲ ਸਿਸਟਮ ਹੈ ਇਹਦੇ ਵਿੱਚ ਮੈਂ ਜਿਹੜਾ ਹਮੇਸ਼ਾ ਹੀ ਮਤਲਬ ਇਹ ਸਾਰੇ ਚੀਜ਼ ਦੇ ਵਿੱਚੋਂ ਅਸੀਂ ਉਹਨੂੰ ਕਦੇ ਕਿਸੇ ਕਨਸੈਪਸ਼ਨ 'ਚ ਨਹੀਂ ਰੱਖਦੇ ਹੈਗੇ ਕਿ ਪੋਲੀਟੀਕਲ ਸੈਟਅਪ ਨੇ ਕਾਨੂੰਨ ਬਣਾ ਲਏ ਨੇ ਉਹਨਾਂ ਦੀ ਇੰਟਰਪ੍ਰੀਟੇਸ਼ਨ ਕੋਰਟ ਕਰ ਰਹੀ ਹੈਗੀ ਹੈ ਅਤੇ ਔਰਤ ਹੈ ਜਿਹੜੀ ਉਹਨੂੰ ਬਹੁਤੀ ਵਾਰ ਮਿਸਯੂਜ਼ ਕਰਦੀ ਹੈ ਸੁਪਰੀਮ ਕੋਰਟ ਦੇ ਵੀ ਇਹਦੇ ਵਿੱਚ ਕਾਫੀ ਰੈਫਰੈਂਸ ਨੇ ਕਿ ਲਗਭਗ ਜਿਹੜੇ ਮੈਜੋਰਿਟੀ ਆਫ ਕੇਸਿਸ ਨੇ ਸੁਪਰੀਮ ਕੋਰਟ ਨੇ ਕਿਹਾ ਕਿ ਉਹਦੇ ਵਿੱਚ ਜਿਹੜੀ ਮਿਸਯੂਜ਼ ਦੀ ਸੰਭਾਵਨਾ ਉਹ ਵੱਧ ਰਹਿੰਦੀ ਹੈਗੀ ਹੈ ਪਰ ਇਹਦੇ ਵਿੱਚ ਮੈਂ ਜਿਹੜਾ ਸਾਡਾ ਉਹ ਰਿਸਰਚ ਜਿਹੜੀ ਚੱਲ ਰਹੀ ਹੈ ਹਜੇ ਕੰਪਲੀਟ ਨਹੀਂ ਹੋਈ ਹੈ ਅਤੇ ਉਹਦੇ ਵਿੱਚ ਅਸੀਂ ਇੱਕ ਡਿਸਟ੍ਰਿਕਟ ਹਜੇ ਕਵਰ ਕੀਤਾ ਹੈਗਾ ਤਾਂ ਉਹਦੇ ਵਿੱਚੋਂ ਜਿਹੜੀ ਇੱਕ ਡਿਸਟ੍ਰਿਕਟ ਦੇ ਵਿੱਚੋਂ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਉਹ ਇਹ ਆ ਰਹੀ ਹੈ ਕਿ ਪਹਿਲੀ ਗੱਲ ਤਾਂ ਮੈਂ ਦੱਸਦਾ ਕਿ ਔਰਤ ਨੂੰ ਨਹੀਂ ਪਤਾ ਕਿ ਉਹਨੇ ਕਿਵੇਂ ਮਿਸਯੂਜ਼ ਕਰਨਾ ਹੈਗਾ ਇੱਕ ਔਰਤ ਜਿਹਨੂੰ ਡਾਇਵੋਰਸ ਹੋ ਚੁੱਕਿਆ ਹੈਗਾ ਇੱਕ ਔਰਤ ਜਿਹਦੇ ਡੋਮੈਸਟਿਕ ਵਾਇਲੈਂਸ ਹੋ ਰਹੀ ਹੈਗੀ ਹੈ ਤਾਂ ਉਹ ਉਹਨੂੰ ਕਿੱਥੋਂ ਪਤਾ ਲੱਗਦਾ ਮਿਸਯੂਜ਼ ਉਹਦੇ ਵਿੱਚ ਜਦੋਂ ਅਸੀਂ ਦੇਖਿਆ ਹੈਗਾ ਕਿ ਜਿਹੜਾ ਸਾਡੇ ਇਹਦੇ ਵਿੱਚ ਐਡਵੋਕੇਟਸ ਨੇ ਜਿਹੜੇ ਇਸ ਫੀਲਡ ਦੇ ਵਿੱਚ ਜੇ ਇਹ ਕਮਰਸ਼ੀਅਲਾਈਜ਼ ਸਿਸਟਮ ਹੈ ਸਾਰਾ ਜਦੋਂ ਇੱਕ ਵਾਰ ਗੱਲ ਹੈ ਜਿਹੜੀ ਉਹ ਕੋਰਟ ਦੇ ਵਿੱਚ ਪਹੁੰਚ ਜਾਂਦੀ ਹੈ ਉਸ ਤੋਂ ਬਾਅਦ ਜਿਹੜੀ ਉਹਦੀਆਂ ਸਟੋਰੀਜ਼ ਹੁੰਦੀਆਂ ਨੇ ਉਸ ਤੋਂ ਬਾਅਦ ਜਿਹੜੀ ਹੁੰਦੇ ਨੇ ਉਹ ਸਾਰੀਆਂ ਪ੍ਰੋਫੈਸ਼ਨਲਸ ਦੁਆਰਾ ਘੜੀਆਂ ਜਾਂਦੀਆਂ ਅਸੀਂ ਇਹ ਸਟੋਰੀਜ਼ ਨੂੰ ਹੀ ਮਤਲਬ ਕੋਰਲੇਟ ਕੀਤਾ ਹੈਗਾ ਔਰ ਤੁਸੀਂ ਹੈਰਾਨ ਹੋਵੋਗੇ ਕਿ ਉਹਦੇ ਵਿੱਚ ਜਿਹੜਾ ਇੱਕ ਐਡਵੋਕੇਟ ਹੈ ਉਹਦੇ ਕੋਲ ਜਿਹੜੇ ਕੇਸ ਨੇ ਤਾਂ ਉਹਨਾਂ ਦੀਆਂ ਸਟੋਰੀਜ਼ ਆਲਮੋਸਟ ਸੇਮ ਬਣ ਰਹੀਆਂ ਨੇ ਸਾਰਿਆਂ ਦੀਆਂ ਤਾਂ ਅਸੀਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਇੱਕ ਘਰ ਦੇ ਵਿੱਚ ਲੜਾਈ ਦਾ ਬਾਹਰ ਆ ਜਾਂਦਾ ਹੈਗਾ ਕਿਉਂਕਿ ਉਹ ਕੇਸ ਔਰਤ ਦੇ ਨਾਮ 'ਤੇ ਚੱਲਣਾ ਤਾਂ ਉਹਦੇ ਵਿੱਚ ਇਨਵੋਲਵਮੈਂਟ ਹੈ ਜਿਹੜੀ ਉਹਦੇ 'ਚ ਪ੍ਰੋਫੈਸ਼ਨਲ ਵੀ ਆ ਜਾਂਦੇ ਨੇ ਉਹਦੇ ਵਿੱਚ ਫੈਮਿਲੀ ਮੈਂਬਰਸ ਵੀ ਆ ਜਾਂਦੇ ਨੇ ਅਤੇ ਫਿਰ ਅਸੀਂ ਉਸਨੂੰ ਇੱਕ ਜੰਗ ਦੀ ਤਰ੍ਹਾਂ ਲੈ ਲੈਂਦੇ ਨੇ ਉਹਦੇ ਔਰ ਉਹਦੇ ਇਕਨੋਮਿਕ ਐਂਗਲ ਵੀ ਬਣ ਜਾਂਦੇ ਨੇ ਤਾਂ ਉਦੋਂ ਫਿਰ ਉਸ ਤਰ੍ਹਾਂ ਨਾਲ ਇਹਨੂੰ ਕੀਤਾ ਜਾ ਰਿਹਾ ਇਹਦੇ 'ਚ ਸਮੱਸਿਆ ਜਿਹੜੀ ਮਿਸਯੂਜ਼ ਦੀ ਆਉਂਦੀ ਹੈ ਉਹ ਇਹ ਆਉਂਦੀ ਹੈ ਕਿ ਸੋਸ਼ਲ ਸਪੇਸ ਹਜੇ ਘੱਟ ਹੈ ਲੀਗਲ ਸਪੇਸ ਹਜੇ ਐਡਵਾਂਸ ਆ ਜਿਹੜੀ ਸੁਸਾਇਟੀ ਦੇ ਵਿੱਚ ਚੇਂਜ ਦੀ ਪੇਸ ਆ ਉਹ ਸਲੋ ਹੈ ਲੀਗਲ ਚੇਂਜ ਆ ਜਿਹੜੀ ਅਸੀਂ ਉਹ ਜਿਹੜੇ ਦੂਸਰੇ ਕਲਚਰ ਤੋਂ ਆਈਆਂ ਸੀਗੀਆਂ ਚੀਜ਼ਾਂ ਉਹਨਾਂ ਨੂੰ ਅਸੀਂ ਛੇਤੀ ਅਡੋਪਟ ਕਰ ਲਿਆ ਔਰ ਅਸੀਂ ਉਹਨਾਂ ਨੂੰ ਉਵੇਂ ਐਸਟੈਬਲਿਸ਼ ਕਰ ਲਿਆ ਤਾਂ ਉਹ ਵੀ ਜਿਹੜੀ ਪੇਸ ਦਾ ਜਿਹੜਾ ਫਾਸਲਾ ਹੈਗਾ ਉਹਦੇ ਕਰਕੇ ਸਾਨੂੰ ਕਈ ਵਾਰ ਲੱਗਦਾ ਹੈ ਕਿ ਇਹ ਮਿਸਯੂਜ਼ ਹੋ ਰਿਹਾ ਹੈਗਾ ਇਹ ਇਸ ਤਰ੍ਹਾਂ ਹੋ ਰਿਹਾ ਬਟ ਇਹਦੇ ਵਿੱਚ ਸਾਨੂੰ ਇਹ ਵੀ ਮੰਨਣਾ ਪਏਗਾ ਕਿ ਸਾਡੀਆਂ ਕੋਰਟਸ ਦੇ ਵਿੱਚ ਜਿਹੜਾ ਹੈਗਾ ਕਮਰਸ਼ੀਅਲ ਐਂਗਲ ਉਹ ਜ਼ਿਆਦਾ ਭਾਰੀ ਹੈ ਅਤੇ ਉਹਦੇ ਤਹਿਤ ਇਸ ਤਰ੍ਹਾਂ ਦੇ ਜਿਹੜੇ
ਨੋ ਡਾਊਟ ਇਸ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਨੇ, ਮਿਸਯੂਜ਼ ਹੋ ਰਹੀਆਂ ਨੇ, ਪਰ ਫਿਰ ਵੀ ਇਹਨਾਂ ਦਾ ਜਿਹੜਾ ਡਰ ਹੈਗਾ, ਇਹਨਾਂ ਕਾਨੂੰਨਾਂ ਦਾ ਡਰ ਆ, ਉਹ ਬਣਿਆ ਹੋਇਆ ਹੈਗਾ। ਅਤੇ ਇਹਦੇ ਖਿਲਾਫ ਸਗੋਂ ਜਦੋਂ ਅਸੀਂ ਫੀਲਡ 'ਚ ਗਏ ਤਾਂ ਇੱਕ ਮੈਨ ਐਸੋਸੀਏਸ਼ਨ ਵੀ ਬਣੀ ਹੋਈ ਆ ਇਹ ਮਿਸਯੂਜ਼ ਦੇ ਖਿਲਾਫ, ਤਾਂ ਜਿਨ੍ਹਾਂ ਨੇ ਇਸ ਦੇ ਉੱਤੇ ਕੰਮ ਕਰ ਰਹੇ ਨੇ। ਬਟ ਹਜੇ ਜਿਵੇਂ ਮੈਂ ਦੱਸਿਆ ਹੈਗਾ ਕਿ ਅਸੀਂ ਚੇਂਜ ਵਾਲੇ ਪ੍ਰੋਸੈਸ ਦੇ ਵਿੱਚ ਹਾਂ, ਥੋੜ੍ਹੀ ਦੇਰ ਇਹਦੇ ਵਿੱਚ ਜਦੋਂ ਅਸੀਂ ਇਸ ਚੇਂਜ ਵਾਲੇ ਪ੍ਰੋਸੈਸ ਨੂੰ ਓਵਰ ਕਰ ਜਾਂਗੇ ਤਾਂ ਇਹਦੇ ਪ੍ਰੋ ਐਂਡ ਕੌਨਸ ਨੂੰ ਦੇਖ ਕੇ ਇੱਕ ਮੋਰ ਰੈਸ਼ਨਲ ਜਿਹੜੇ ਕਾਨੂੰਨ ਨੇ ਸਾਡੇ ਸਾਹਮਣੇ ਆ ਜਾਣਗੇ। ਔਰ ਇਹ ਜਿਹੜਾ ਈਵੈਂਟ ਹੋ ਰਹੇ ਨੇ, ਇਹ ਹਿੱਸਾ ਹੈ, ਜਦੋਂ ਵੀ ਕੋਈ ਚੇਂਜ ਆਉਂਦੀ ਹੈਗੀ ਹੈ ਤਾਂ ਉਹਦੇ ਚੰਗੇ ਮਾੜੇ ਪੱਖ ਆਉਂਦੇ ਹੀ ਆਉਂਦੇ ਨੇ, ਅਤੇ ਉਹਨਾਂ ਦਾ ਸੁਸਾਇਟੀ ਨੂੰ ਸਾਹਮਣਾ ਕਰਨਾ ਪੈਂਦਾ, ਅਤੇ ਸੁਸਾਇਟੀ ਉਹਦਾ ਹੱਲ ਵੀ ਫਿਰ ਸੁਝਾ ਲੈਂਦੀ। ਜਿਵੇਂ ਮੈਂ ਲੈਕਚਰ 'ਚ ਵੀ ਗੱਲ ਕੀਤੀ ਸੀਗੀ ਕਿ ਸੁਸਾਇਟੀ ਦੀ ਚੇਂਜ ਆ ਜਿਹੜੀ ਉਹਨੂੰ ਵਕਤ ਲੈਂਦੀ ਲੈਂਦੀ ਹੈ, ਕਿਉਂਕਿ ਸੁਸਾਇਟੀ ਦੀ ਚੇਂਜ ਆਟੋ ਚੇਂਜ ਹੁੰਦੀ ਹੈਗੀ, ਆਟੋ ਮੋਡ 'ਤੇ ਲੱਗੀ ਚੇਂਜ ਹੁੰਦੀ ਹੈਗੀ ਹੈ, ਤਾਂ ਉਹ ਆਪਣੇ ਆਪ ਜਿਹੜੀ ਸਪੇਸ ਕ੍ਰੀਏਟ ਕਰੂਗੀ, ਅਤੇ ਇਹਦੇ ਜ਼ਰੂਰ ਰੈਸ਼ਨਲ ਜਿਹੜੇ ਲਾਜ਼ ਨੇ ਔਰ ਰੈਸ਼ਨਲ ਪ੍ਰੋਸੈਸ ਨੇ ਉਹ ਅਸਟੈਬਲਿਸ਼ ਹੋਣਗੇ। ਹਾਂਜੀ, ਹੋਰ ਕੋਈ? ਮੇਰੇ ਮਨ ਦੇ ਵਿੱਚ ਕੁਐਰੀ ਸੀ, ਮੇਰੀ ਪਰਸਨਲ ਸੀ ਵੀ ਲਾਈਕ ਜਿਵੇਂ ਸਪੋਜ਼ ਯੂ ਵਰ ਟਾਕਿੰਗ ਆਫ ਕਿ ਆਪਾਂ ਨੂੰ ਸੀਟਸ ਕੁਝ ਪੋਲੀਟੀਕਲ ਲੈਵਲ ਤੇ ਰਿਜ਼ਰਵ ਕਰਨੀ ਚਾਹੀਦੀਆਂ ਫੋਰ ਵੂਮਨ, ਲਾਈਕ ਦੇਰ ਆਰ ਸਮ ਕਾਈਂਡ ਆਫ ਥੌਟਸ ਔਨ ਦਿਸ ਕਿ ਕੁਝ ਟੂ ਮਾਈ ਥਰਡ ਜਾਂ ਵਨ ਥਰਡ ਸੀਟ ਰਿਜ਼ਰਵ ਕਰੀਏ ਆਪਾਂ, ਜੇ ਆਪਾਂ ਅਦਰਵਾਈਜ਼ ਦੇਖੀਏ। ਐਟ ਦ ਸੇਮ ਟਾਈਮ ਆਪਾਂ ਇਹ ਵੀ ਡਿਸਕਸ ਕੀਤਾ ਕਿ ਪੋਲੀਟੀਕਲ ਪੰਚਾਇਤੀ ਰਾਜ ਵਿੱਚ ਜਿੱਥੇ ਸਰਪੰਚ ਚਾਹੇ ਫੀਮੇਲ ਹੋਵੇ ਉਹਦਾ ਹਸਬੈਂਡ ਹੀ ਮੋਸਟ ਆਫ ਦ ਟਾਈਮ ਸਰਪੰਚੀ ਦਾ ਕੰਮ ਕਰਦਾ, ਤੇ ਆਈਡੈਂਟੀਫਾਈ ਵੀ ਉਵੇਂ ਹੀ ਕੀਤਾ ਜਾਂਦਾ। ਉਹਦੇ ਵਿੱਚ ਕੁਛ ਐਸਾ ਮਤਲਬ ਐਕਟੀਵੇਟ ਕਰਕੇ ਤਾਂ ਸ਼ਾਇਦ ਇਹ ਲਾਅ ਜ਼ਿਆਦਾ ਫਰੂਟਫੁੱਲ ਨਹੀਂ ਹੋ ਪਾਏਗਾ, ਕਿਉਂਕਿ ਜੇ ਆਪਾਂ ਹੁਣ ਰਿਜ਼ਰਵ ਕਰ ਵੀ ਦੇਵਾਂਗੇ ਤਾਂ ਮੇ ਬੀ ਉਹਨਾਂ ਦੇ ਹਸਬੈਂਡ ਹੀ ਸਾਰੇ ਪੋਲੀਟੀਕਲ ਰੋਲ ਪਲੇ ਕਰਨ, ਐਂਡ ਆਫ ਦ ਡੇ ਵਾਪਸ ਫੇਲ ਨਾ ਹੋਵੇ। ਐਜੂਕੇਸ਼ਨ ਮੇਰੇ ਕੋਲ ਥੋੜੀ ਕਲੀਅਰ ਨਹੀਂ ਆ ਰਹੀ ਹੈ। ਅੱਛਾ, ਆਵਾਜ਼ ਨਹੀਂ ਆ ਰਹੀ ਸੀ। ਹਾਂ, ਹੁਣ ਆ ਰਹੀ ਹੈ ਸਰ? ਹੈਲੋ, ਹਾਂਜੀ, ਮੈਂ ਇਹਦੇ ਬਾਰੇ ਅਸਲ ਦੇ ਵਿੱਚ ਜਿਹੜਾ ਹੈ ਮੇਰੇ ਇੱਧਰ ਨੈਟਵਰਕ ਦੀ ਵੀ ਪ੍ਰੋਬਲਮ ਆ ਰਹੀ ਹੈ, ਸ਼ਾਇਦ ਸਾਡਾ ਸਿਸਟਮ ਇੱਧਰ ਡਾਊਨ ਹੋਇਆ, ਬਟ ਜਿਸ ਗੱਲ ਦੇ ਜਵਾਬ ਦਿੱਤਾ ਸੀਗਾ ਲੀਗਲ ਸਿਸਟਮ ਨਾਲੋਂ ਪੋਲੀਟੀਕਲ ਇਹਦੀਆਂ ਉਹਦੇ ਨਾਲੋਂ ਸਾਨੂੰ ਸੈਟ ਜਾਂ ਸੋਸ਼ਲ ਸੈਟ ਦੇ ਵਿੱਚ ਸਪੇਸ ਕ੍ਰੀਏਟ ਦੀ ਵਿਮੈਨ ਦੀ ਉਦੋਂ ਤੱਕ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਇਸ ਤਰ੍ਹਾਂ ਦੀਆਂ ਸਮੱਸਿਆ ਜਿਹੜੀ ਆਉਂਦੀ ਰਹੇਗੀ। ਸੋਸ਼ਲ ਐਕਸੈਪਟੇਬਿਲਿਟੀ ਵਿਮੈਨ ਦੀ ਪੋਲੀਟਿਕਸ ਦੇ ਵਿੱਚ ਅਸੀਂ ਪ੍ਰਵਾਨ ਨਹੀਂ ਕਰਦੇ ਹੈ, ਉਦੋਂ ਤੱਕ ਬੰਨੀਆਂ ਪ੍ਰੋਬਲਮਸ ਨੇ ਬਣੀਆਂ ਰਹਿਣੀਆਂ। ਥੈਂਕ ਯੂ ਸਰ, ਓਵਰ ਟੂ ਰਮਨ ਮੈਮ ਨਾਓ ਫॉर ਦੀ ਫਰਦਰ ਪ੍ਰੋਸੀਡਿੰਗਸ ਆਫ ਦੀ ਸੈਸ਼ਨ। ਓਕੇ, ਥੈਂਕ ਯੂ ਮੈਮ, ਥੈਂਕ ਯੂ ਸਰ। ਠੀਕ ਹੈ, ਹੁਣ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਪੋਲੀਟੀਕਲ ਸਾਇੰਸ ਵਿਭਾਗ ਵੱਲੋਂ ਅੱਜ ਦੀ ਸਪੀਕਰ ਡਾਕਟਰ ਗੁਰਪ੍ਰੀਤ ਸਿੰਘ ਜੀ ਬਰਾੜ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਇੱਕ ਬੁਲਾਵੇ ਉੱਤੇ ਸਾਡੇ ਨਾਲ ਅਤੇ ਸਾਡੇ ਵਿਦਿਆਰਥੀਆਂ ਨਾਲ ਬੜੇ ਹੀ ਸੁਚੱਜੇ ਰੂਪ ਵਿੱਚ ਆਪਣੇ ਵਿਚਾਰਾਂ ਨੂੰ ਸਾਂਝਾ ਕੀਤਾ। ਸਰ ਨੇ ਬੜੇ ਹੀ ਵਧੀਆ ਢੰਗ ਵਿੱਚ ਫੈਕਟਸ ਐਂਡ ਫਾਈਂਡਿੰਗਸ ਨੂੰ ਸਾਡੇ ਸਾਹਮਣੇ ਰੱਖਿਆ। ਬਿਲਕੁਲ ਇਹ ਸਹੀ ਗੱਲ ਹੈ ਕਿ ਸਿਸਟਮ ਕਦੇ ਵੀ ਸਾਡੀਆਂ ਸਾਰੀਆਂ ਮੰਗਾਂ ਨੂੰ ਪੂਰਾ ਨਹੀਂ ਕਰ ਸਕਦਾ। ਸਿਸਟਮ ਵਿੱਚ ਸਿਰਫ ਉਹੀ ਮੰਗਾਂ ਜਿਹੜੀਆਂ ਇਨਪੁਟਸ ਦੇ ਵਿੱਚ ਰੂਪ ਦੇ ਵਿੱਚ ਪ੍ਰਵਾਨ ਚੜ੍ਹਦੀਆਂ ਨੇ ਜਿਹੜੀਆਂ ਕਿ ਸੁਸਾਇਟੀ ਐਟ ਲਾਰਜ ਦੇ ਬੈਨੀਫਿਟ ਵਿੱਚ ਹੁੰਦੀਆਂ ਨੇ। ਸੋ ਇਨਪੁਟਸ ਜਿਹੜੀਆਂ ਨੇ ਉਹ ਨਾਲ ਦੀ ਨਾਲ ਆਲਵੇਜ਼ ਡਿਮਾਂਡਸ ਨੂੰ ਰਿਪ੍ਰਜੈਂਟ ਕਰਦੀਆਂ ਨੇ, ਐਂਡ ਜਿਹੜੀਆਂ
ਡਿਮਾਂਡਸ ਨੇ ਇਹ ਟਾਈਪ ਨਾਲ ਲੋਕਾਂ ਦੀ ਪਬਲਿਕ ਓਪੀਨੀਅਨ ਦਾ ਹੀ ਰੂਪ ਹੁੰਦੀਆਂ ਨੇ। ਸੋ ਪਬਲਿਕ ਓਪੀਨੀਅਨ ਜਿਹੜਾ ਉਹ ਅਹਿਮ ਰੋਲ ਅਦਾ ਕਰਦਾ ਹੈ, ਕਿਉਂਕਿ ਕੋਈ ਵੀ ਪੋਲੀਟੀਕਲ ਪਾਰਟੀ ਹੈ ਇਹਨਾਂ ਪਬਲਿਕ ਓਪੀਨੀਅਨ ਨੂੰ ਉਹ ਨਜ਼ਰ ਅੰਦਾਜ਼ ਨਹੀਂ ਕਰ ਸਕਦੇ ਹੈਗੇ। ਜਿਵੇਂ ਸਰ ਨੇ ਕਿਹਾ ਕਿ ਸੋਸ਼ਲ ਚੇਂਜ ਲਈ ਨਾਲ ਨਾਲ ਜ਼ਰੂਰੀ ਹੈ ਵੀ ਪੋਲੀਟੀਕਲ ਚੇਂਜ ਆਵੇ, ਸੋ ਨਾਲ ਦੀ ਨਾਲ ਇੱਥੇ ਵੀ ਜ਼ਰੂਰੀ ਹੈ ਵੀ ਪੋਲੀਟੀਕਲ ਚੇਂਜ ਦੇ ਨਾਲ ਨਾਲ ਸੋਸ਼ਲ ਸੈਟਅਪ ਜਿਹੜਾ ਉਹਦੇ ਵਿੱਚ ਚੇਂਜਸ ਆਉਣੀਆਂ ਬਹੁਤ ਜ਼ਰੂਰੀ ਨੇ। ਬਿਕੋਜ਼ ਜਿਵੇਂ ਜਿਵੇਂ ਔਰਤਾਂ ਦੀ ਜਿਹੜੀ ਪਾਰਟੀਸਪੇਸ਼ਨ ਵਧੂਗੀ ਤਾਂ ਉਹਦੇ ਨਾਲ ਔਰਤਾਂ ਜਿਹੜੀਆਂ ਨੇ ਆਪਣੇ ਨੀਡਸ ਨੂੰ ਵਧੀਆ ਢੰਗ ਦੇ ਨਾਲ ਰਿਪ੍ਰਜੈਂਟ ਕਰ ਸਕਦੀਆਂ ਨੇ। ਬਟ ਇੱਥੇ ਆਈ ਥਿੰਕ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਸਮਾਜ ਦੇ ਵਿੱਚ ਅੱਜ ਦੇ ਜੇ ਟਾਈਮ ਦੀ ਦੇਖੀਏ ਤਾਂ ਲੋਕਾਂ ਦੀ ਮੈਂਟੈਲਿਟੀ ਨੂੰ ਚੇਂਜ ਕਰਨ ਦੀ। ਬਿਕੋਜ਼ ਜਦੋਂ ਤੱਕ ਜਿਹੜਾ ਆਪਣਾ ਸੋਸ਼ੋ ਕਲਚਰਲ ਜਿਹੜਾ ਸੈਟਅਪ ਹੈ ਇਹਦੇ ਵਿੱਚ ਚੇਂਜਿਸ ਨਹੀਂ ਆਉਂਦੇ ਸੋ ਮੈਂ ਡਾਕਟਰ ਗੁਰਪ੍ਰੀਤ ਸਿੰਘ ਜੀ ਬਰਾੜ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬਹੁਤ ਹੀ ਸੁਚੱਜੇ ਰੂਪ ਵਿੱਚ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਹੁਣ ਮੈਂ ਅਗਲੇ ਸੈਸ਼ਨ ਲਈ ਹਰਨੀਤ ਮੈਮ ਨੂੰ ਕਾਲ ਕਰਦੀ ਹਾਂ। ਓਵਰ ਟੂ ਯੂ ਮੈਮ। ma'am I hope participants ne feedback form fill karte honge, we have submitted the link for the feedback and we are thankful to the department of political science and the nss wing for giving us this opportunity, and at the same time we are extremely thankful to Gurpreet sir because I've never heard such a pleasant lecture from anyone in my entire life, so this was very nice listening to you sir. So thank you for being with us and we extend our heartiest thanks to all the participants who have joined us across NSS and even from various colleges of Punjab. So thank you for being with us and look forward to your participation in our next event. So hope to see you soon. Thank you. Okay ji, thank you ma'am for your cooperation. Thank you all for being part of this webinar.